दोस्तों मित्तर सैन मीट पंजाबी साहित्य चार दहाके तो भी वधेरे समय तो कार्यशील ने पंजाबी साहित्य जग की टोली में हुण तक 6 नावल 3 कहानी संग्रह पा चुके हैं। नावल सुधारकर नूं साहित्य अकादमी पुरस्कार मिल चुका है। पेशे वजों वकील मित्तर सैन मीत के नावलों के वकील होने कारण खास करके कह सकते हैं कि कचहरियां थाणियां दा जिहड़ा जथारत है वह गलत रूप के दिखाई दिंदा वा। कुल मिला के असी आख सकते हैं कि हकूमत का भ्रिष्ट किरदार उन्होंने ने गलत रूप के समोया है। अज आप मित्तर सैन मीत करांगे गलबात। ठीक साहब, सब तो पहले तो बहुत बहुत स्वागत तुहाडा सूही सवेर के सज्जणां के सन्मुख तुसीं हो रहे हो। सब तो पहला सवाल यही करिए कि वकील ते साहित्यकार देखने तो यह लगता कि जिवें दो बिल्कुल विरोधाभासी जिहड़े हैगे ने एक तरह के पैशन, लेकिन तुहानू इहदे किवें रास आए? एक आम पिंड का मुंडा मित्तर सैन गोयल तो मित्तर सैन मीत किवें बनदा? इहदे की है कि मुढ़ले तौर पर या पदायशी तौर पर मैं लेखक हाँ। वकालत का जिहड़ा प्रवेश है बहुत बाद दे विच आया। 1962-63 के लगभग मेरे पिता जी पटवारी से वह बरनाले असी शिफ्ट कर गए। जिहड़ा बरनाला है इसनों असी साहित्यकारां दा मक्का ना दिता होया, और उस समय विच भी उत्थे बहुत वड्डे वड्डे प्रसिद्ध साहित्यकार राम सरूप मुखी, ओम प्रकाश कासो, इंद्र सिंह खमोश, प्रीतम सिंह राही, किन्ने नाम ने जिहड़े मैं लवां वो पूरी तरह सरगर्म सी। और स्कूलों के भी ये लोग जिहड़े बतौर अध्यापक काम कर रहे सी, तां मैं जदों अपना पढ़ाई शुरू की बरनाले के स्कूल के प्राइमरी स्कूल फिर हाई स्कूल उदों इन्हां अध्यापकों के संपर्क च आया, तो मेरे विच भी जिहड़ी साहित्यक मस सी उस टाइम तो भी लग गई। और मेरे को खुशी की गल है या फखर की भी गल है भी बाल संदेश जो प्रीत लड़ी वाले का रसाला सी उन्हां दिनां दे विच पूरे सिखर ते सी, उहदे विच मेरी पहली कहानी बाल संदेश दे विच 1967 दे विच छपी सी। और स्कूल दे विच उस गल की बड़ी चर्चा हुई सी, तो मैं एक साहित्यकार पहला और वकालत का जिहड़ा काम सी वो मेरा बाद दे विच शुरू होया। 1973 दे विच मैं LL विच एडमिशन ली, 76 दे विच ला पास किया, तो फिर 79 मैं सरकारी वकील बनया। तो ये कहिए भी पहला लेख सी, वकील बाद च बनया, तो दोनों का जिहड़ा समेल है इन्हें मैनू एक दूजे दे विच तरक्की करन दे विच ही मदद की। जिहड़ा फौजदारी नया प्रबंध है उन्होंने तुम गल्प रूप के चित्रण का किमें मन बनाया? वैसे जे मैं गलत ना होवां तां शायद भारतीय भाषावां दे विचों तुसी पहले नावलकार हो जा फिर पहली जिहड़ी रचना तुहाडी इस तरह की मिलती है जिहड़ा कि न्याय प्रबंध नूं अपने फिक्शन के रूप के जिहड़ा चित्रदी है जी। थोड़ा जिहा मैं इस गल ते बैकग्राउंड च आ जावां। 1972 दे विच मैं BA पास की, उस तो पहला जिहड़ी नक्सलाइट मूवमेंट सी वो पूरे सिखर ते सी। और बरनाले दे विच मैं पढ़िया लिखिया उस एरिए दे विच इस मूवमेंट का काफ़ी जोर सी। गुरशरण भाजी उन्हां दिनां दे विच नाटकां राही और साहित राही इस मूवमेंट नूं पखा रहे सी। सरदल जो मैगजीन है उन्हां दिनां च मास्क निकलदा सी, तां मैं भी अपनियां जिहड़ियां कहानियां वो मास्क सरदल च भेजियां और वह छपियां। होर भी इस मूवमेंट नाल संबंधित जो रसाले सियाड़ वगैरह उन्हां च मेरियां कहानियां छपदियां रहियां। तो मेरा जिहड़ा विचारधारक आधार है जां न्यों है वो इस विचारधारा राही रखी गई। और इस विचारधारा नूं अगे लिजांदे होए जदों मैं LLB करके सरकारी वकील की नौकरी च आया, तो मैं ये देखिया भी जिहड़ा फौजदारी न्याय प्रबंध है जां कोई भी न्याय प्रबंध है वो हुंदा तां लोकां दे हक्कां दी राखी कर लई है, पर असल दे विच जो यथार्थक स्थिति सी वो लोकां दे शोषण लई वरत्या जा रहा है। और जो ला जां कानून है उस नूं स्टेट जां सत्ताधारी लोग जां जिहड़े साधन संपन्न लोग ने वह अपने हितां दी राखी लई एक साधन या टूल दे तौर ते वरत रहे है। ते जदों मैं यथार्थक स्थिति यह अनुभव की और जिवें मैं दस्सिया भी अपनी उस बैकग्राउंड च भी मैनूं पहलां ही पता सी भी शोषण दे कारण की ने, और जदों उन्हां नूं प्रैक्टिकल रूप च देखिया तां मैं इह मन बनाया भी फौजदारी न्याय प्रबंध राही जिहड़ा समाज है उहदे विच जो सत्ता
ਕਿਵੇਂ ਹੈਵੀ ਹੈ ਔਰ ਕਿਵੇਂ ਆਮ ਬੰਦੇ ਦੇ ਅਧਿਕਾਰਾਂ ਦਾ ਸ਼ੋਸ਼ਣ ਹੋ ਰਿਹਾ, ਉਹ ਚੀਜ਼ ਨੂੰ ਪੇਸ਼ ਕਰਨ ਲਈ ਮੈਂ ਅਸੀਂ ਜਿਹੜਾ ਵਿਸ਼ਾ ਚੁਣਿਆ ਔਰ ਉਹਨੂੰ ਕਾਮਯਾਬੀ ਨਾਲ ਪੇਸ਼ ਵੀ ਕੀਤਾ। ਖਾਸ ਕਰਕੇ ਕਾਫ਼ੀ ਵੱਡਾ ਵਿਸ਼ਾ ਹੈ, ਵਸੀਹ ਹੈ, ਸ਼ਾਇਦ ਇਸੇ ਕਰਕੇ 4-5 ਨਾਵਲਾਂ ਦੇ ਵਿੱਚ ਸਮੋਇਆ ਗਿਆ। ਸ਼ਾਇਦ ਹੋ ਸਕਦਾ ਕਿ ਤੁਸੀਂ ਇਹ ਪਤਾ ਨਹੀਂ ਕਿੰਨੀ ਗੱਲ ਮੰਨੋ ਕਿ ਨਹੀਂ, ਕਿ ਇਹਨੂੰ ਪੂਰੀ ਤਰ੍ਹਾਂ ਸਮੋਲਿਆ ਜਾਂ ਨਹੀਂ, ਯਥਾਰਥ ਪੱਖ ਕਿੰਨਾ ਕੁ ਜਿਹੜਾ ਅਜੇ ਰਹਿ ਗਿਆ ਵਾ। ਪਰ ਮੇਰਾ ਸਵਾਲ ਹੈ ਕਿ ਇਹਦੇ ਲਈ ਕਾਫ਼ੀ ਕੁਛ ਪੜ੍ਹਨਾ ਵੀ ਪਿਆ ਹੋਏਗਾ, ਕਾਫ਼ੀ ਖੋਜ ਕਰਨੀ ਪਈ ਹੋਏਗੀ, ਉਹਦੇ ਬਾਰੇ ਦੱਸੋ ਕਿ ਇਸ ਤੋਂ ਪਹਿਲਾਂ ਤੁਸੀਂ ਕੀ ਕੁਛ ਪੜ੍ਹਿਆ ਸੀ ਅਤੇ ਬਾਅਦ ਵਿੱਚ ਕੀ ਕੁਛ ਤੁਹਾਨੂੰ ਜਿਹੜਾ ਪ੍ਰੈਕਟੀਕਲ ਤੌਰ ਉੱਤੇ ਵੀ ਤੁਸੀਂ ਦੇਖਿਆ ਅਤੇ ਬਾਅਦ ਵਿੱਚ ਪੜ੍ਹਨਾ ਤੁਹਾਨੂੰ ਪਿਆ? ਇਹ ਹੈ ਵੀ ਜਦੋਂ LLB ਕਰਦੇ ਸੀ ਤਾਂ ਉਹਦੇ ਵਿੱਚ ਫੌਜਦਾਰੀ ਜੋ ਕਾਨੂੰਨ ਹੈ ਜਾਂ ਕ੍ਰਿਮੀਨੋਲੋਜੀ ਹੈ ਜੋ ਫੌਜਦਾਰੀ ਵਿਗਿਆਨ ਹੈ, ਜੁਰਮ ਵਿਗਿਆਨ ਹੈ, ਉਹਦੇ ਪੇਪਰਾਂ ਦੇ ਤੌਰ ਦੇ ਉੱਤੇ ਥਿਊਰੀ ਦੇ ਤੌਰ 'ਤੇ ਪੜ੍ਹਿਆ ਗਿਆ। ਅਤੇ ਜਦੋਂ ਜਿਹੜਾ ਸਰਕਾਰੀ ਵਕੀਲ ਹੈ ਉਹ ਇੱਕ ਪੁਲਿਸ ਦਾ ਔਰ ਨਿਆਂਪਾਲਿਕਾ ਦਾ ਇੱਕ ਜਿਹੜਾ ਕੜੀ ਹੁੰਦਾ ਦੋਨਾਂ ਦੇ ਕੰਮਾਂ ਕਾਰਾਂ ਦੇ ਵਿੱਚ ਇੱਕ ਸੁਰਤਾ ਲਿਆਉਣ ਲਈ, ਤਾਂ ਜਦੋਂ ਪ੍ਰੈਕਟੀਕਲੀ ਆਏ ਫੀਲਡ ਦੇ ਵਿੱਚ ਆਏ ਤਾਂ ਦੇਖਿਆ ਵੀ ਜਿਹੜਾ ਪੁਲਿਸ ਹੈ ਜਾਂ ਨਿਆਂਪਾਲਿਕਾ ਹੈ ਜਾਂ ਸੁਧਾਰ ਘਰ ਨੇ, ਜੇਲ੍ਹ ਪ੍ਰਬੰਧ ਹੈ, ਇਹ ਤਿੰਨੇ ਕੜੀਆਂ ਨੇ ਜਿਹੜੀਆਂ ਫੌਜਦਾਰੀ ਨਿਆਂ ਪ੍ਰਬੰਧ ਦਾ ਹਿੱਸਾ ਨੇ ਚਲਾਉਂਦੀਆਂ। ਤਾਂ ਮੈਂ ਦੇਖਿਆ ਵੀ ਜੋ ਥਰੈਟੀਕਲ ਹੋਣਾ ਚਾਹੀਦਾ ਇਹ ਸਿਸਟਮ ਜਿਹੜਾ ਤਿੰਨੇ ਕੜੀਆਂ ਦੇ ਉਲਟ ਕੰਮ ਕਰ ਰਹੀਆਂ ਨੇ। ਪੁਲਿਸ ਨੂੰ ਲਾਅ ਐਂਡ ਆਰਡਰ ਮੇਨਟੇਨ ਕਰਨਾ ਚਾਹੀਦਾ, ਨਹੀਂ ਕਰ ਰਹੀ, ਸਬੂਤ ਇਕੱਠੇ ਕਰਨੇ ਚਾਹੀਦੇ ਆ, ਦੋਸ਼ੀ ਫੜਨੇ ਚਾਹੀਦੇ, ਨਹੀਂ ਫੜਦੇ। ਇੱਦਾਂ ਹੀ ਨਿਆਂਪਾਲਿਕਾ ਜਿਹੜੀ ਉਹ ਆਪਣੇ ਜਿਹੜੇ ਅਧਿਕਾਰ ਖੇਤਰ ਦੇ ਉਲਟ ਕੰਮ ਕਰਦੀ ਹੈ। ਤਾਂ ਜਦੋਂ ਇਹ ਸਾਰਾ ਮੇਰੇ ਧਿਆਨ ਦੇ ਵਿੱਚ ਆਇਆ ਤਾਂ ਮੈਂ ਇੱਕ ਵੱਡਾ ਪ੍ਰੋਜੈਕਟ ਬਣਾਇਆ ਵੀ ਪੂਰੇ ਫੌਜਦਾਰੀ ਨਿਆਂ ਪ੍ਰਬੰਧ ਨੂੰ ਯਥਾਰਥਕ ਰੂਪ ਦੇ ਵਿੱਚ ਪੇਸ਼ ਕਰਨਾ। ਇਸ ਪੇਸ਼ਕਾਰੀ ਲਈ ਪਹਿਲਾਂ ਮੈਨੂੰ ਜਿੰਨੇ ਦੇ ਸਿਧਾਂਤਕ ਪੱਖ ਸੀਗੇ ਉਹ ਪੜ੍ਹਨੇ ਪਏ, ਕੁਛ ਮੈਂ ਪੜ੍ਹੇ ਸੀ LLB ਦੇ ਤੌਰ ਦੇ ਕਰਦੇ ਹੋਏ ਪਰ ਉਹ ਪੂਰੇ ਨਹੀਂ ਸੀ। ਜਦੋਂ ਇੱਕ ਪ੍ਰੋਜੈਕਟ ਦੇ ਤੌਰ 'ਤੇ ਜਾਂ ਇੱਕ ਯਥਾਰਥਕ ਸਥਿਤੀ ਨੂੰ ਪੇਸ਼ ਕਰਨ ਲਈ ਜ਼ਰੂਰਤ ਸੀ ਤਾਂ ਮੈਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਥਿਊਰੀਆਂ ਸੀ ਉਸ ਨਿਆਂ ਪ੍ਰਬੰਧ ਦੀਆਂ ਉਹ ਪੜ੍ਹੀਆਂ, ਇਹਨਾਂ ਨਾਲ ਸੰਬੰਧਿਤ ਪੁਸਤਕਾਂ ਪੜ੍ਹੀਆਂ ਜਿਵੇਂ ਮੈਰੀ ਟੈਲਰ ਦੀ ਹੈ 10 ਸਾਲ ਭਾਰਤੀ ਜੇਲ੍ਹਾਂ ਦੇ ਵਿੱਚ, ਜਾਂ ਮੋਹਨ ਭਾਸਕਰ ਦੀ ਮੇਰਾ ਪਾਕਿਸਤਾਨੀ, ਇੱਦਾਂ ਦੀ ਕੋਈ ਬੁੱਕ ਹੈ, ਉਹਨਾਂ ਦੇ ਨਾਂ ਭੁੱਲ ਗਿਆ ਮੈਂ, ਉਸ ਤਰ੍ਹਾਂ ਦੀਆਂ ਜਿਹੜੀਆਂ, ਹਾਂ ਮੈਂ ਜਦੋਂ ਸਾਹਿਬ ਪਾਕਿਸਤਾਨ ਜਸੂਸ, ਇਸ ਤਰ੍ਹਾਂ ਦੀਆਂ ਜਿਹੜੀਆਂ, ਜਾਂ ਇੱਕ ਨਾਵਲ ਹੈਗਾ ਜਿਹੜਾ ਅਨਲ, ਹਾਂ ਪਰਬ ਤੋਂ ਭਾਰੀ ਮੌਤ, ਇਸ ਤਰ੍ਹਾਂ ਦਾ ਜਿੰਨਾ ਵੀ ਉਸ ਟਾਈਮ ਲਿਟਰੇਚਰ ਵੀ ਔਰ ਥਰੈਟੀਕਲ ਵੀ ਉਹ ਮੈਂ ਅਧਿਐਨ ਕੀਤਾ। ਤਾਂ ਉਸ ਤੋਂ ਬਾਅਦ ਸਾਰੇ ਜਿਹੜੇ ਸੀ ਆਪਣੇ ਯਥਾਰਥਕ ਦੇ ਤਜਰਬਾ ਉਹਨੂੰ ਉਹਦੇ ਵਿੱਚ ਰਲਾ ਕੇ ਤਾਂ ਮੈਂ ਇਹ ਜਿਹੜਾ ਪ੍ਰੋਜੈਕਟ ਦੇ ਤੌਰ 'ਤੇ ਲਿਖਣਾ ਸ਼ੁਰੂ ਕੀਤਾ। ਪਹਿਲਾ ਨਾਵਲ ਤਫਤੀਸ਼ ਆਇਆ, ਫਿਰ ਦੂਜਾ ਇਸੇ ਪ੍ਰੋਜੈਕਟ 'ਚ ਕੜੀ 'ਚ ਆਇਆ ਕਟਹਿਰਾ, ਫਿਰ ਸੁਧਾਰ ਘਰ, ਅਤੇ ਚੌਥੀ ਜਿਹੜੀ ਦੀ ਕੜੀ ਹੈ ਉਹ ਕੌਰਵ ਸਭਾ ਨਾਵਲ ਹੈ। ਇਹ ਪੂਰੇ ਚਾਰੇ ਨਾਵਲ ਫੌਜਦਾਰੀ ਨਿਆਂ ਪ੍ਰਬੰਧ ਨੂੰ ਬਰੀਕੀਆਂ ਦੇ ਵਿੱਚ ਪੇਸ਼ ਕਰਦੇ। ਜਦੋਂ ਇਸ ਤਰ੍ਹਾਂ ਦੇ ਵੱਡੇ ਪ੍ਰੋਜੈਕਟ 'ਤੇ ਤੁਸੀਂ ਲਿਖਣਾ ਸ਼ੁਰੂ ਕੀਤਾ ਤਾਂ ਮੁਸ਼ਕਲਾਂ ਵੀ ਆਈਆਂ ਹੋਣਗੀਆਂ, ਕਿਉਂਕਿ ਸਟੇਟ 'ਤੇ ਤੁਸੀਂ ਭ੍ਰਿਸ਼ਟ ਕਿਰਦਾਰ ਨੂੰ ਰੂਪਮਾਨ ਕਰਦੇ ਹੋ ਤਾਂ ਤੁਹਾਨੂੰ ਕਈ ਤਰ੍ਹਾਂ ਦੇ ਮਤਲਬ ਸਮੱਸਿਆਵਾਂ ਵਿੱਚੋਂ ਗੁਜ਼ਰਨਾ ਪਿਆ ਹੋਏਗਾ। ਹਾਂ ਇਹ ਤਾਂ ਹੈ ਹੀ। ਹੁਣ ਜਿਹੜਾ ਨਾਵਲ ਤਫਤੀਸ਼ ਹੈ ਇਹ 1990 ਦੇ ਵਿੱਚ ਛਪਿਆ ਸੀ ਔਰ ਤੁਸੀਂ ਦੇਖ ਜੇ ਜਾਣਦੇ ਹੀ ਆਪਾਂ 1990 ਦੇ ਵਿੱਚ ਪੰਜਾਬ ਪੂਰੀ ਤਰ੍ਹਾਂ ਭੱਖ ਰਿਹਾ ਸੀ। ਉਸ ਟਾਈਮ ਦੇ ਵਿੱਚ ਕਿਸੇ ਦਾ ਕੋਈ ਪਤਾ ਨਹੀਂ ਸੀ ਵੀ ਘੰਟੇ ਬਾਅਦ ਕੋਈ ਬੰਦਾ ਜਿਉਂਦਾ ਰਹਿੰਦਾ ਕਿ ਨਹੀਂ। ਔਰ ਉਸ ਟਾਈਮ ਇੱਕ ਪਾਸੇ ਪੁਲਿਸ ਸੀ ਜਿਹਦੇ ਕੋਲ ਪੂਰੇ ਅਧਿਕਾਰ ਸੀ, ਕਿਸੇ ਨੂੰ ਕੁਝ ਵੀ ਕਹਿ ਕੇ ਗੋਲੀ ਮਾਰ ਸਕਦੀ ਸੀ, ਅਤੇ ਦੂਸਰੇ ਪਾਸੇ ਜਿਹੜਾ ਮੇਰੇ ਵਰਗਾ ਬਾਲ ਕਟਾ ਸੀ, ਮੈਂ ਕੋਈ ਹਿੰਦੂ ਸ਼ਬਦ ਨਹੀਂ ਵਰਤਦਾ ਆਪਣੇ ਲਈ, ਉਸ 'ਤੇ ਵੀ ਉੱਤੇ ਵੀ ਕਿਸੇ ਨੇ ਬਿਨਾਂ ਪੁੱਛੇ ਕੋਈ ਬੰਦਾ ਗੋਲੀ ਚਲਾ ਸਕਦਾ ਸੀ ਅਤੇ ਮਾਰਿਆ ਜਾ ਸਕਦਾ ਸੀ। ਪਰ ਉਹਨਾਂ ਦਿਨਾਂ ਦੇ ਵਿੱਚ ਮੈਂ ਜਿਹੜਾ ਤਫਤੀਸ਼ ਨਾਵਲ ਹੈ ਉਹ ਲਿਖਿਆ ਜੋ ਤਕਰੀਬਨ 350 ਪੇਜ ਦਾ ਔਰ ਜਿਹਦੇ ਵਿੱਚ ਪੁਲਿਸ ਦਾ ਜੋ ਕਿਰਦਾਰ ਹੈ ਇੱਕ ਸਿਪਾਹੀ ਤੋਂ ਲੈ ਕੇ ਇੱਕ ਮੁੱਖ ਮੰਤਰੀ ਤੱਕ ਦਾ, ਉਸ ਦਾ ਯਥਾਰਥਕ ਔਰ ਕ੍ਰਿਟੀਕਲ ਅਨੈਲਿਸਿਸ ਕੀਤਾ ਔਰ ਉਹਨਾਂ ਦੀਆਂ ਜੋ ਕਮਜ਼ੋਰੀਆਂ ਨੇ ਉਹੀ ਜ਼ਿਆਦਾ ਮੈਂ ਪੇਸ਼ ਕੀਤੀਆਂ ਔਰ ਉਸ ਦਾ ਮੈਨੂੰ ਰਿਜ਼ਲਟ ਵੀ ਭੁਗਤਣਾ ਪਿਆ। ਅਪ੍ਰੈਲ ਜਨਵਰੀ ਦੇ ਵਿੱਚ ਤਫਤੀਸ਼ ਨਾਵਲ ਛਪਿਆ 90 'ਚ, ਅਪ੍ਰੈਲ 19 ਨੂੰ 90 ਦੇ ਵਿੱਚ ਬਰਨਾਲੇ ਬਹੁਤ ਵੱਡੀ ਗੋਸ਼ਟੀ ਹੋਈ ਔਰ ਉੱਥੋਂ ਇਸ ਨਾਵਲ ਦੀ ਚਰਚਾ ਵੀ ਸ਼ੁਰੂ ਹੋਈ। ਚਰਚਾ ਸ਼ੁਰੂ ਹੁੰਦਿਆਂ ਹੀ 2-3 ਮਈ 1990 ਨੂੰ ਮੈਨੂੰ ਜਗਰਾਓਂ ਸੀ ਉਸ ਟਾਈਮ, ਉੱਥੋਂ ਬਦਲ ਕੇ ਅਜਨਾਲੇ ਵੱਲ ਨੂੰ ਤੋਰਿਆ ਗਿਆ ਔਰ ਸਿੱਧਾ ਇੱਕ ਉਦੇਸ਼ ਸੀਗਾ ਕਿ ਉੱਥੇ ਆਪ ਹੀ ਕਿਸੇ ਨਾ ਕਿਸੇ ਜਿਹੜਾ ਹੈ ਟਾਰਗੇਟ ਬਣ ਜੂ। 1.5 ਸਾਲ ਮੈਨੂੰ ਸੰਘਰਸ਼ ਕਰਨਾ ਪਿਆ ਉਸ ਬਦਲੀ ਨੂੰ ਰੁਕਵਾਉਣ ਲਈ। ਔਰ ਫਿਰ ਇੱਕ ਗੱਲ ਹੋਰ ਐਡ ਕਰ ਦਈਏ, ਕਦੇ ਅੱਜ ਤੱਕ ਨਹੀਂ ਆਈ ਤਾਂ ਮੈਂ ਕਾਫੀ ਯਤਨਾਂ ਦੇ ਬਾਅਦ ਉੱਧਰੋਂ ਬਦਲੀ ਰੁਕਵਾਈ ਤਾਂ ਮੇਰੀ ਕਿਲ੍ਹੇ ਦੇ ਵਿੱਚ
ਪੁਲਿਸ ਟ੍ਰੇਨਿੰਗ ਕਾਲਜ ਫਲੌਰ ਹੈ ਉੱਥੇ ਜਾਣ ਬੁੱਝ ਕੇ ਬਦਲੀ ਕੀਤੀ ਔਰ ਉੱਥੇ ਪੁਲਿਸ ਹੀ ਹੈ ਜਿਹੜੀ ਸਾਰਾ ਦਿਨ ਉੱਥੇ ਪੁਲਿਸ ਦੀ ਟ੍ਰੇਨਿੰਗ ਹੁੰਦੀ ਹੈ ਪੁਲਿਸ ਹੀ ਉੱਥੇ ਟ੍ਰੇਨਿੰਗ ਦਿੰਦੀ ਹੈ ਅਤੇ ਉੱਥੇ ਵੀ ਗੱਲ ਇਹ ਫੈਲਾਈ ਗਈ ਜਿੰਨਾ ਚਿਰ ਮੈਂ ਉੱਥੇ ਪੋਸਟਿੰਗ ਰਿਹਾ ਸਾਲ ਡੇਢ ਸਾਲ ਵੀ ਉਹ ਵਕੀਲ ਹੈ ਸਰਕਾਰੀ ਵਕੀਲ ਹੈ ਜਿਹੜਾ ਪੁਲਿਸ ਦੇ ਖਿਲਾਫ ਲਿਖਿਆ ਤਾਂ ਉੱਥੇ ਵੀ ਮੈਨੂੰ ਪਲ ਪਲ ਦੇ ਉੱਤੇ ਪੁਲਿਸ ਵੱਲੋਂ ਜਿਹੜਾ ਸੀਗਾ ਉਹ ਟਾਂਟ ਕੀਤਾ ਜਾਂਦਾ ਸੀ ਹੋਰ ਵੀ ਬਹੁਤ ਕੁਛ ਨੇ ਜਿਹੜੀਆਂ ਇਹੋ ਜਿਹੀਆਂ ਗੱਲਾਂ ਆਈਆਂ ਪਰ ਮੈਂ ਪਰਵਾਹ ਨਹੀਂ ਕੀਤੀ ਕਿਉਂਕਿ ਮੈਂ ਇੱਕ ਉਦੇਸ਼ ਦੀ ਪ੍ਰਾਪਤੀ ਲਈ ਲੱਗਿਆ ਹੋਇਆ ਸੀ ਔਰ ਮੈਨੂੰ ਪਤਾ ਸੀ ਚੇਤਨ ਸੀ ਮੈਂ ਵੀ ਸਮੱਸਿਆਵਾਂ ਆਉਣਗੀਆਂ ਆਈਆਂ ਔਰ ਮੈਂ ਉਹਨੂੰ ਦਲੇਰੀ ਨਾਲ ਫੇਸ ਕਰਦਾ ਰਿਹਾ ਲਾਮ ਤਫਤੀਸ਼ ਕਟਹਿਰਾ ਇਹ ਤਿੰਨ ਨਾਵਲ ਸ਼ਾਇਦ ਮੈਨੂੰ ਲੱਗਦਾ ਕਿ ਕਾਫੀ ਸਮਾਂ ਹੋ ਗਿਆ ਆਇਆਂ ਨੂੰ ਪੰਜਾਬੀ ਜਗਤ ਨੇ ਸ਼ਾਇਦ ਉਹਨੇ ਨਾ ਪੜ੍ਹੇ ਹੋਣ ਜਿੰਨੇ ਸੁਧਾਰ ਘਰ ਅਤੇ ਕੌਰਵ ਸਭਾ ਪੜ੍ਹੇ ਨੇ ਅਤੇ ਜਾਂ ਮੈਂ ਗਲਤ ਵੀ ਹੋ ਸਕਦਾ ਇਹਨਾਂ ਦੀ ਜਿਹੜੀ ਕੀ ਹੈਗੀ ਹੈ ਪਿੱਠ ਭੂਮੀ ਇਹਦੇ ਬਾਰੇ ਸਾਡੇ ਸਰੋਤਿਆਂ ਨੂੰ ਜਾਂ ਵਾਲਿਆਂ ਨੂੰ ਦੱਸ ਸਕਦੇ ਹਾਂ ਜਿਹੜਾ ਫੌਜਦਾਰੀ ਨਿਆਂ ਪ੍ਰਬੰਧ ਹੈ ਮੈਂ ਜਿਵੇਂ ਕਿਹਾ ਉਹਦੇ ਤਿੰਨ ਹਿੱਸਿਆਂ 'ਚ ਕੰਮ ਕਰਦਾ ਪਹਿਲਾ ਇਹਦਾ ਹੈਗਾ ਪੁਲਿਸ ਹੈ ਦੂਸਰਾ ਨਿਆਂਪਾਲਿਕਾ ਹੈ ਔਰ ਤੀਸਰਾ ਜੇਲ੍ਹ ਸਿਸਟਮ ਹੈ ਸੁਧਾਰ ਘਰ ਸਿਸਟਮ ਇਹਦੇ 'ਚ ਕੀ ਹੈ ਵੀ ਪੁਲਿਸ ਦੀ ਜਿਹੜੀ ਡਿਊਟੀ ਆ ਉਹ ਇਹ ਹੈ ਵੀ ਸ਼ਾਂਤੀ ਰਹੇ ਸਮਾਜ ਦੇ ਵਿੱਚ ਕੋਈ ਜੁਰਮ ਹੋਵੇ ਹੀ ਨਾ ਜਿਹਨੂੰ ਆਪਾਂ ਲਾਅ ਐਂਡ ਆਰਡਰ ਪ੍ਰੋਬਲਮ ਕਹਿੰਦੇ ਹਾਂ ਪਹਿਲੀ ਡਿਊਟੀ ਪੁਲਿਸ ਦੀ ਇਹ ਹੈ ਵੀ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਵੀ ਜੁਰਮ ਹੋਵੇ ਨਾ ਪਰ ਜੋ ਸਿਧਾਂਤਕਾਰ ਨੇ ਉਹ ਮੰਨਦੇ ਨੇ ਪ੍ਰੈਕਟੀਕਲੀ ਵੀ ਠੀਕ ਹੈ ਵੀ ਜੁਰਮ ਤਾਂ ਹੋਣੇ ਹੀ ਨੇ ਚਾਹੇ ਰਾਮ ਰਾਜ ਹੋਵੇ ਚਾਹੇ ਕਮਿਊਨਿਸਟ ਰਾਜ ਹੋਵੇ ਚਾਹੇ ਕੋਈ ਹੋਰ ਰਾਜ ਹੋਵੇ ਜੁਰਮ ਹੋਣਗੇ ਤਾਂ ਮੁਲਜ਼ਮਾਂ ਨੂੰ ਫੜਨਾ ਸਹੀ ਮੁਲਜ਼ਮਾਂ ਦੀ ਸ਼ਨਾਖਤ ਕਰਨਾ ਫਿਰ ਉਹਨਾਂ ਦੇ ਖਿਲਾਫ ਸਹੀ ਸਬੂਤ ਇਕੱਠੇ ਕਰਕੇ ਅਦਾਲਤ ਦੇ ਵਿੱਚ ਪੇਸ਼ ਕਰਨਾ ਇਹ ਪੁਲਿਸ ਦਾ ਪਹਿਲਾ ਕੰਮ ਹੈ ਔਰ ਇਹ ਸਾਰੀ ਜਿਹੜੀ ਤਫਤੀਸ਼ ਦੀ ਏਜੰਸੀ ਆ ਉਹ ਕਰਦੀ ਹੈ ਔਰ ਇਹ ਨਾਵਲ ਜਿਹੜਾ ਹੈ ਮੇਰਾ ਪਹਿਲਾ ਤਫਤੀਸ਼ ਦੇ ਵਿੱਚ ਮੈਂ ਇਹ ਸਾਰਾ ਕਿਰਦਾਰ ਪੁਲਿਸ ਦਾ ਇੱਕ ਸਿਪਾਹੀ ਤੋਂ ਲੈ ਕੇ ਇੱਕ ਮੁੱਖ ਮੰਤਰੀ ਤੱਕ ਦੇ ਜਿੰਨੇ ਕਰੈਕਟਰ ਪੁਲਿਸ ਦੇ ਸਿਸਟਮ ਦੇ ਪ੍ਰਬੰਧ ਦੇ ਹਿੱਸੇ ਨੇ ਉਹਨਾਂ ਨੂੰ ਪੇਸ਼ ਕੀਤਾ ਇੱਕ ਗੱਲ ਮੈਂ ਸਪਸ਼ਟ ਕਰਾਂ ਵੀ ਮੈਂ ਉਹਨੂੰ ਕੋਈ ਨਿੰਦਿਆ ਨਹੀਂ ਇਹ ਨਾਵਲ ਇਸੇ ਲਈ ਪਾਪੂਲਰ ਰਹੇ ਇਸੇ ਲਈ ਮੈਂ ਉਦੋਂ ਗੋਲੀ ਦਾ ਸ਼ਿਕਾਰ ਸ਼ਾਇਦ ਨਹੀਂ ਹੋਇਆ ਪੁਲਿਸ ਡਿਪਾਰਟਮੈਂਟ ਵੱਲੋਂ ਕਿਉਂਕਿ ਮੈਂ ਕਿਸੇ ਦੇ ਇੰਡੀਵਿਜੁਅਲ ਦੇ ਉੱਤੇ ਉਂਗਲੀ ਨਹੀਂ ਉਠਾਈ ਮੈਂ ਟੋਟਲ ਪੁਲਿਸ ਸਿਸਟਮ ਦੀਆਂ ਖਾਮੀਆਂ ਨੂੰ ਉਜਾਗਰ ਕੀਤਾ ਔਰ ਬਲਕਿ ਮੈਂ ਕਹਿਣ 'ਚ ਮੈਨੂੰ ਫਖਰ ਵੀ ਹੈ ਵੀ ਜਿਹੜੇ ਸੀਨੀਅਰ IPS ਅਫਸਰਾਂ ਨੇ ਨਾਵਲ ਪੜ੍ਹੇ ਔਰ ਉਹਨਾਂ ਨੇ ਐਪਰੀਸ਼ੀਏਟ ਕੀਤਾ ਵੀ ਯਾਰ ਤੂੰ ਸਹੀ ਲਿਖਿਆ ਅਸੀਂ ਤਾਂ ਕੁਛ ਵੀ ਨਹੀਂ ਕਰ ਰਹੇ ਅਸੀਂ ਚਾਹੁੰਦੇ ਹੋਏ ਵੀ ਕੁਛ ਨਹੀਂ ਕਰਦੇ ਤੂੰ ਇੱਕ ਵਧੀਆ ਗੱਲ ਕੀਤੀ ਹੈ ਸਾਡੀਆਂ ਮਜਬੂਰੀਆਂ ਨੇ ਉਹ ਪੇਸ਼ ਕੀਤੀਆਂ ਨੇ ਇਸੇ ਲਈ ਇਹ ਜਿਹੜਾ ਨਾਵਲ ਸੀਗਾ ਇਹ ਪਾਪੂਲਰ ਹੋਇਆ ਅੱਜ ਵੀ 1990 ਛਪਿਆ 26 ਸਾਲ ਹੋ ਗਏ 26 ਹੀ ਸਾਲ ਤੋਂ ਇਹ ਨਾਵਲ ਕਦੇ ਨਾ ਕਦੇ ਅੱਜ ਵੀ ਕਿਸੇ ਨਾ ਕਿਸੇ ਯੂਨੀਵਰਸਿਟੀ ਦੇ ਸਿਲੇਬਸ ਦਾ ਹਿੱਸਾ ਹੈ 90 ਦੇ ਵਿੱਚ ਹੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ MA 'ਚ ਪਾਰਟ ਸੀਗਾ ਇਹ ਫਿਰ ਅੱਜ ਵੀ ਇਹ BA ਪੰਜਾਬ ਯੂਨੀਵਰਸਿਟੀ ਦੇ ਸਿਲੇਬਸ ਦਾ ਹਿੱਸਾ ਹੈ ਅਤੇ ਬਹੁਤ ਪਾਪੂਲਰ ਰਿਹਾ 14-15 ਇਹਦੇ ਐਡੀਸ਼ਨ ਹੁਣ ਤੱਕ ਛਪ ਚੁੱਕੇ ਨੇ ਔਰ ਲਿਖਿਆ ਵੀ ਜਾ ਰਿਹਾ ਪੜ੍ਹਿਆ ਵੀ ਜਾ ਰਿਹਾ ਦੂਸਰਾ ਦੋਵੇਂ ਸਿਸਟਮ ਦੀ ਨਿਆਂ ਪ੍ਰਬੰਧ ਦੀ ਹੈ ਫੌਜਦਾਰੀ ਦੀ ਉਹ ਹੈ ਅਦਾਲਤਾਂ ਤਾਂ ਅਦਾਲਤਾਂ ਦਾ ਕੰਮ ਇਹੀ ਹੈ ਵੀ ਉਹ ਜਿਹੜੇ ਮੁਲਜ਼ਮ ਅਦਾਲਤ ਦੇ ਵਿੱਚ ਪੇਸ਼ ਕੀਤੇ ਜਾਂਦੇ ਨੇ ਦੋਸ਼ ਲਗਾ ਕੇ ਵੀ ਆਹ ਜੁਰਮ ਕੀਤੇ ਨੇ ਉਹਨਾਂ ਦੋਸ਼ਾਂ ਦੀ ਨਿਰਪੱਖਤਾ ਨਾਲ ਪੜਤਾਲ ਕਰਨੀ ਅਤੇ ਫਿਰ ਇਹ ਦੇਖਣਾ ਵੀ ਕੀ ਦੋਸ਼ੀ ਦੇ ਵਿਰੁੱਧ ਸਬੂਤ ਸਾਬਤ ਹੁੰਦੇ ਨੇ ਜੇ ਹੁੰਦੇ ਨੇ ਤਾਂ ਕਿੱਡੇ ਕੁ ਜੁਰਮ ਦੇ ਹੁੰਦੇ ਨੇ ਕਿੰਨੀ ਕੁ ਸਜ਼ਾ ਦਾ ਉਹ ਹੱਕਦਾਰ ਹੈ ਜਾਂ ਬਰੀ ਹੋਣ ਦਾ ਹੱਕਦਾਰ ਹੈ ਇਹ ਕੰਮ ਅਦਾਲਤ ਹੈ ਤਾਂ ਅਦਾਲਤ ਦੇ ਦੋ ਕੰਮ ਹੋ ਗਏ ਜੇ ਨਿਰਦੋਸ਼ ਹੈ ਤਾਂ ਬਰੀ ਕਰਨਾ ਜੇ ਦੋਸ਼ੀ ਹੈ ਤਾਂ ਸਜ਼ਾ ਕਰਨਾ ਬਣਦੀ ਸਜ਼ਾ ਕਰਨਾ ਪਰ ਨਿਆਂਪਾਲਿਕਾ ਵੀ ਜਿਹੜੀ ਹੈਗੀ ਹੈ ਉਹਦੇ ਵੀ ਸਿਸਟਮ ਹੈ ਜਿਹੜਾ ਪ੍ਰਣਾਲੀ ਹੈ ਨਿਆਂ ਪ੍ਰਬੰਧ ਕਾਨੂੰਨ ਉਹ ਇੰਨਾ ਘੱਸ ਘੱਟ ਗਿਆ ਵੀ ਉਹ ਸਾਰਾ ਕੁਛ ਭੁੱਲ ਕੇ ਰੂਲਾਂ ਦੀ ਅਸੀਂ ਲਾਗੂ ਕਰਦੇ ਹਾਂ ਰਿਜ਼ਲਟ ਵੱਲ ਅਸੀਂ ਧਿਆਨ ਨਹੀਂ ਦਿੰਦੇ ਛੋਟੀਆਂ ਛੋਟੀਆਂ ਗੱਲੀਆਂ ਲੈ ਕੇ ਮੁਲਜ਼ਮਾਂ ਨੂੰ ਜਿਹੜਾ ਹੈਗਾ ਸਜ਼ਾ ਹੋ ਜਾਂਦੇ ਨੇ ਜਾਂ ਬਰੀ ਹੋ ਜਾਂਦੇ ਨੇ ਸੱਚ ਬਿਲਕੁਲ ਨਹੀਂ ਨਿਤਾਰਿਆ ਜਾਂਦਾ ਇਹ ਗੱਲ ਸੀ ਜਿਹੜੀ ਮੈਂ ਆਪਣੇ ਦੂਜੇ ਨਾਵਲ ਇਸੇ ਕੜੀ ਦਾ ਜੋ ਹਿੱਸਾ ਕਟਹਿਰੇ ਦੇ ਵਿੱਚ ਪੇਸ਼ ਕੀਤੀ ਅਤੇ ਜਿਹੜੇ ਲੋਕ ਸਜ਼ਾ ਹੋ ਜਾਂਦੇ ਆ ਉਹਨਾਂ ਨੂੰ ਫਿਰ ਸੁਧਾਰਨ ਦੇ ਲਈ ਜੇਲ੍ਹ ਘਰ ਜਾਂ ਜੇਲ੍ਹ ਸਿਸਟਮ ਜਿਹੜਾ ਹੈਗਾ ਉਹ ਬਣਿਆ ਉਹਨੂੰ ਅਸੀਂ ਸੁਧਾਰ ਘਰਾਂ ਦਾ ਨਾਂ ਕਹਿ ਲਓ ਉਹ ਦਿੱਤਾ ਹੁਣ ਜੇਲ੍ਹ ਸੁਧਾਰ ਜਿਹੜਾ ਪ੍ਰਬੰਧ ਹੈ ਉਹਦਾ ਵੀ ਦੋ ਤਰ੍ਹਾਂ ਦੀਆਂ ਡਿਊਟੀਆਂ ਪਹਿਲਾਂ ਇਹ ਸ਼ਨਾਖਤ ਕਰਨਾ ਵੀ ਦੋਸ਼ੀ ਹੈ ਜਿਹੜਾ ਉਹ ਉਹਨੇ ਕਿਉਂ ਕਾਰਨ ਕੀ ਆ ਉਹਦਾ ਉਹਨੇ ਜੁਰਮ ਕਿਉਂ ਕੀਤੇ ਨੇ ਔਰ ਉਹਨਾਂ ਨੂੰ ਸਟੱਡੀ ਕਰਕੇ ਉਹਦੇ ਕਾਰਨਾਂ ਨੂੰ ਅਗਰ ਸੁਧਾਰਨਯੋਗ ਹੋਣ ਤਾਂ ਉਹਨਾਂ ਦਾ ਸੁਧਾਰ ਕਰਨਾ ਉਹਨੂੰ ਚੰਗੇ ਸ਼ਹਿਰੀ ਬਣਾਉਣਾ ਪਰ ਨਾਲ ਹੀ ਇੱਕ ਕ੍ਰਾਈਮ ਥਿਊਰੀ ਇਹ ਕਹਿੰਦੀ ਹੈ ਵੀ 10% ਲੋਕ ਆ ਜਿਹੜੇ ਉਹ ਪੱਕੇ ਮੁਲਜ਼ਮ ਪ੍ਰੋਫੈਸ਼ਨਲ ਜਿਹਨੂੰ ਕਹਿੰਦੇ ਆਪਾਂ ਹਾਰਡਨ ਕ੍ਰਿਮੀਨਲ ਬਣ ਜਾਂਦੇ ਆ
ਉਹਨਾਂ 'ਤੇ ਜੇਲ੍ਹ ਦਾ ਮਾਰ ਦਾ ਕਾਨੂੰਨ ਦਾ ਬਹੁਤਾ ਅਸਰ ਨਹੀਂ ਹੁੰਦਾ, ਉਹ ਵਾਰ ਵਾਰ ਜੇਲ੍ਹ ਦੇ ਵਿੱਚ ਆਉਣਾ ਉਹਨਾਂ ਲਈ ਇੱਕ ਮੂਲੀ ਗੱਲ ਹੁੰਦੀ ਹੈ। ਤਾਂ ਅਜਿਹੇ ਕੈਦੀਆਂ ਨੂੰ ਪੱਕੇ ਤੌਰ ਦੇ ਉੱਤੇ ਜੇਲ੍ਹਾਂ ਦੇ ਵਿੱਚ ਬੰਦ ਕਰਨਾ ਤਾਂ ਜੋ ਸਮਾਜ ਦੇ ਵਿੱਚ ਜਾ ਕੇ ਉਹ ਗੜਬੜ ਨਾ ਕਰਨ। ਤਾਂ ਇਨ ਬਰੀਫ ਸੁਧਾਰ ਕਰਨੇ ਜਿਹੜੇ ਜਾਂ ਜੇਲ੍ਹ ਸਿਸਟਮ ਹੈ ਉਹਦੀ ਡਿਊਟੀ ਦੋ ਤਰ੍ਹਾਂ ਦੀ ਹੈ, ਜਿਹੜੇ ਕੈਦੀ ਸੁਧਰਨ ਯੋਗ ਨੇ ਉਹਨਾਂ ਨੂੰ ਸੁਧਾਰਨਾ, ਔਰ ਜੋ ਪੱਕੇ ਹੋ ਗਏ ਨੇ ਉਹਨਾਂ ਨੂੰ ਕੈਦ ਦੇ ਵਿੱਚ ਬੰਦ ਰੱਖਣਾ ਤਾਂ ਜੋ ਸਮਾਜ ਆ ਜਿਹੜਾ ਉਹ ਸੁੱਖ ਸ਼ਾਂਤੀ ਨਾਲ ਰਹੇ। ਪਰ ਸੁਧਾਰ ਘਰ ਦੀ ਨੇ ਜਿਹੜੇ ਉਹ ਵਿਗਿਆੜ ਘਰ ਜਾਂ ਵਿਗਾੜ ਘਰ ਬਣ ਚੁੱਕੇ ਨੇ। ਇਹ ਜਿਹੜੀ ਪੱਖ ਹੈ ਇਹ ਮੈਂ ਫਿਰ ਇਸੇ ਨਾਵਲ ਦੇ ਜਿਹੜੀ ਤੀਸਰੀ ਕੜੀ ਹੈ ਸੁਧਾਰ ਘਰ ਦੇ ਵਿੱਚ ਪੇਸ਼ ਕੀਤਾ। ਇੱਕ ਗੱਲ ਮੈਂ ਇੱਥੇ ਸਪਸ਼ਟ ਹੀ ਕਰ ਦੇਵਾਂ ਵੀ ਜਿਹੜੇ ਵੱਡੇ ਨਾਵਲ ਗਿਣੇ ਗਏ ਨੇ ਜਾਂ ਇਹਦੇ ਨਾਵਲਾਂ ਦੀ ਜੋ ਜ਼ਿਆਦਾ ਚਰਚਾ ਹੋਈ ਹੈ ਉਹ ਇਹ ਹੈ, ਔਰ ਮੈਂ ਜਾਣਬੁੱਝ ਕੇ ਇਹ ਗੱਲ ਪੇਸ਼ ਕੀਤੀ ਹੈ ਆਪਣੇ ਨਾਵਲਾਂ ਦੇ ਵਿੱਚ, ਜਿਨ੍ਹਾਂ ਨੂੰ ਅਸੀਂ ਪ੍ਰੋਫੈਸ਼ਨਲ ਮੁਲਜ਼ਮ ਕਹਿੰਦੇ ਹਾਂ, ਪੇਸ਼ਾਵਰ ਮੁਲਜ਼ਮ ਕਹਿੰਦੇ ਹਾਂ, ਜਿਹੜੇ ਸਮਾਜ ਦੇ ਬਹੁਤ ਹੀ ਦਲਿਤ ਵਰਗ ਜਾਂ ਜਿਹਨੂੰ ਕ੍ਰਾਈਮ ਕ੍ਰਿਮੀਨਲ ਟ੍ਰਾਈਬ ਜੇ ਅਸੀਂ ਕਹਿਤਾ, ਸਾਹਸੀ ਬਾਜੀਗਰ ਗੱਡੀਆਂ ਵਾਲੇ, ਉਹਨਾਂ 'ਚੋਂ ਜੋ ਆਉਂਦੇ ਆ ਉਹ ਵੀ 10% ਨੇ ਜਿਹੜੇ ਉਹ ਵਧੀਆ ਜ਼ਿੰਦਗੀ ਜਿਉਣ ਦੇ ਇੱਛੁਕ ਨੇ, ਉਹ ਕਦੇ ਵੀ ਕ੍ਰਾਈਮ ਪੇਸ਼ਾ ਬਣਨਾ ਨਹੀਂ ਚਾਹੁੰਦੇ, ਛੱਡਦੇ ਨੇ, ਯਤਨ ਕਰਦੇ ਆ, ਪਰ ਸਾਡਾ ਸਮਾਜ ਸਾਡੀ ਸੱਤਾ ਉਹਨਾਂ ਨੂੰ ਵਧੀਆ ਨਾਗਰਿਕ ਬਣ ਨਹੀਂ ਦਿੰਦੀ। ਜਦੋਂ ਵੀ ਉਹ ਯਤਨ ਕਰਦੇ ਆ ਉਹਨਾਂ ਨੂੰ ਮੁੜ ਕੇ ਘੜੀਸ ਕੇ ਜਿਹੜਾ ਹੈਗਾ ਉਹ ਕ੍ਰਾਈਮ ਦੇ ਵਿੱਚ ਪੇਸ਼ ਕੀਤਾ ਜਾਂਦਾ। ਤਾਂ ਮੇਰੇ ਨਾਵਲਾਂ ਦੇ ਵਿੱਚ ਮੈਂ ਇਹਨਾਂ 10% ਲੋਕਾਂ ਦੀ ਵਕਾਲਤ ਕੀਤੀ ਹੈ, ਚੇਤਨ ਤੌਰ 'ਤੇ ਵਕਾਲਤ ਕੀਤੀ ਹੈ, ਔਰ ਇਹ ਸਿੱਧ ਕੀਤਾ ਵੀ ਉਹ ਲੋਕ ਚੰਗੇ ਨਾਗਰਿਕ ਬਣਨਾ ਚਾਹੁੰਦੇ ਆ, ਇੱਜ਼ਤ ਦੀ ਜ਼ਿੰਦਗੀ ਬਣਨਾ ਜਿਉਣਾ ਚਾਹੁੰਦੇ ਆ, ਪਰ ਸਾਡੀ ਸੱਤਾ ਸਾਡਾ ਸਮਾਜ ਉਹਨਾਂ ਨੂੰ ਇਹ ਮੌਕਾ ਨਹੀਂ ਦੇ ਰਿਹਾ। ਇਸੇ ਕਰਕੇ ਜਿਹੜੇ ਲੋਕ ਹਿੰਦੀ ਦੇ ਵਿੱਚ ਖਾਸ ਕਰ ਇਸ ਚੀਜ਼ ਨੂੰ ਸਮਝ ਕੇ ਉਹਨਾਂ ਲੋਕਾਂ ਨੇ ਜ਼ਿਆਦਾ ਇਹਨਾਂ ਨਾਵਲਾਂ ਦੀ ਐਪਰੀਸ਼ੀਏਟ ਕੀਤਾ, ਔਰ ਇਹ ਇਸ ਨਾਵਲਾਂ ਦੀ ਖੂਬੀ ਵੀ ਹੈ। ਜਿਹੜਾ ਕੌਰਵ ਸਭਾ ਨਾਵਲ ਹੈ ਜੀ, ਕੌਰਵ ਸਭਾ ਦੇ ਵਿੱਚ ਤੁਹਾਡਾ ਇੱਛਿਤ ਯਥਾਰਥ ਕੀ ਹੈ, ਕਿ ਇਹ ਜਿਹੜਾ ਇੱਛਿਤ ਯਥਾਰਥ ਹੈ ਸੱਚਮੁੱਚ ਨਾਵਲ ਦੇ ਚੌਕਠੇ ਵਿੱਚ ਪੂਰੀ ਤਰ੍ਹਾਂ ਫਿੱਟ ਹੋ ਚੁੱਕਿਆ ਕਿ ਹੋਇਆ ਕਿ ਨਹੀਂ? ਜਿਹੜਾ ਇੱਕ ਗੱਲ ਪਹਿਲਾਂ ਇੱਛਿਤ ਯਥਾਰਥ ਤੋਂ ਪਹਿਲਾਂ ਵੀ ਜਿਹੜਾ ਇਹ ਪ੍ਰੋਜੈਕਟ ਸੀ ਮੇਰਾ ਫੌਜਦਾਰੀ ਨਿਆਂ ਪ੍ਰਬੰਧ ਨੂੰ ਪੇਸ਼ ਕਰਨ ਦਾ, ਉਹਦੇ ਵਿੱਚ ਇੱਕੋ ਕਹਾਣੀ ਨੂੰ ਲੈ ਕੇ ਮੈਂ ਪਹਿਲਾਂ ਤਫਤੀਸ਼ ਕਟਹਿਰਾ ਦੇ ਸੁਧਾਰ ਕਰ ਪੇਸ਼ ਕੀਤੀ। ਇਸ ਦੇ ਵਿੱਚ ਇਸ ਨਾਵਲਾਂ ਦੇ ਵਿੱਚ ਇਹ ਹੈ ਵੀ ਸੱਤਾ ਜਿਹੜੀ ਹੈ ਜਾਂ ਸਿਸਟਮ ਹੈ ਜਾਂ ਕਾਨੂੰਨ ਆ ਜਿਹੜਾ ਉਹ ਆਪਣੇ ਸਵਾਰਥਾਂ ਦੀ ਪੂਰਤੀ ਲਈ ਕਿਵੇਂ ਨਿਰਦੋਸ਼ ਵਿਅਕਤੀਆਂ ਨੂੰ ਵੀ ਦੋਸ਼ੀ ਬਣਾ ਦਿੰਦਾ। ਇਹਦੇ ਵਿੱਚ ਪਾਲਾ ਮੀਤਾ ਜੋ ਮੇਨ ਤਿੰਨਾਂ ਕਹਾਣੀਆਂ ਦੇ ਪਾਤਰ ਨੇ ਉਹ ਨਿਰਦੋਸ਼ ਹੁੰਦੇ ਹੋਏ ਵੀ ਸੱਤਾ ਦੇ ਪ੍ਰੈਸ਼ਰ ਕਾਰਨ ਪੁਲਿਸ ਉਹਨਾਂ ਦੇ ਉੱਤੇ ਝੂਠੇ ਸਬੂਤ ਖੜ੍ਹੇ ਕਰਕੇ ਉਹਨਾਂ ਨੂੰ ਸਜ਼ਾ ਕਰਾਉਂਦੀ ਹੈ, ਔਰ ਉਹ 9 ਸਾਲ ਸਜ਼ਾ ਕੱਟਦੇ। ਇਹ ਇੱਕ ਪੱਖ ਸੀ ਸਿਸਟਮ ਦੀ ਕਮਜ਼ੋਰੀ ਦਾ ਵੀ ਨਿਰਦੋਸ਼ ਵੀ ਸਜ਼ਾ ਹੋ ਜਾਂਦੇ। ਤਾਂ ਦੂਸਰਾ ਪੱਖ ਵੀ ਹੈ ਸਿਸਟਮ ਦਾ ਵੀ ਜਿਹੜੇ ਸਹੀ ਦੋਸ਼ੀ ਨੇ ਉਹ ਬੜੇ ਆਰਾਮ ਨਾਲ ਬਰੀ ਹੋ ਜਾਂਦੇ ਆ ਆਪਣੇ ਸਾਧਨਾਂ ਦੀ ਪੈਸੇ ਦੀ ਵਰਤੋਂ ਕਰਕੇ। ਤਾਂ ਕਿਉਂਕਿ ਇੱਕੋ ਕੜੀ ਦੇ ਵਿੱਚ ਮੈਂ ਨਾਵਲਾਂ ਨੂੰ ਲਿਜਾਂਦਾ ਹੈ ਦੂਜੇ ਪੱਖ ਨੂੰ, ਤਾਂ ਉਹ ਪੂਰੀ ਤਰ੍ਹਾਂ ਨਾਲ ਪੇਸ਼ਕਾਰੀ ਨਹੀਂ ਹੋਣੀ ਸੀ। ਤਾਂ ਚੌਥੀ ਕੜੀ ਦੇ ਤੌਰ 'ਤੇ ਜਿਹੜਾ ਕੌਰਵ ਸਭਾ ਨਾਵਲ ਆ ਮੈਂ ਲਿਖਿਆ ਜਿਹਦੇ ਵਿੱਚ ਜੋ ਅਸਲੀ ਮੁਲਜ਼ਮ ਨੇ ਉਹ ਬਰੀ ਹੁੰਦੇ ਨੇ, ਔਰ ਉਹ ਬਰੀ ਹੋਣ ਲਈ ਕਿਹੜੇ ਕਿਹੜੇ ਸਾਧਨ ਵਰਤਦੇ ਨੇ ਉਹ ਸਾਰਾ ਜਿਹੜਾ ਸਿਸਟਮ ਦਾ ਦੂਸਰਾ ਪੱਖ ਹੈ ਉਹ ਕੌਰਵ ਸਭਾ ਦੇ ਵਿੱਚ ਮੈਂ ਪੇਸ਼ ਕੀਤਾ। ਔਰ ਉਹਦੇ ਵਿੱਚ ਇੱਕ ਜਿਹੜੀ ਇੱਥੇ ਇੱਛੇ ਦੇ ਯਥਾਰਥ ਦੀ ਗੱਲ ਹੈ ਉਹ ਇਹ ਹੈ ਵੀ ਜਿਹੜਾ ਸਾਡਾ ਫੌਜਦਾਰੀ ਨਿਆਂ ਪ੍ਰਬੰਧ ਹੈ ਜੇ ਨਵੀਂ ਗੱਲ ਮੈਂ ਪੇਸ਼ ਕੀਤੀ ਵੀ ਉਹ ਸਾਰਾ ਧਿਆਨ ਆ ਜਿਹੜਾ ਉਹ ਦੋਸ਼ੀਆਂ ਨੂੰ ਬੈਨੀਫਿਟ ਦੇਣ ਦੇ ਉੱਤੇ ਲੱਗ ਗਿਆ, ਔਰ ਅਸੀਂ ਸਾਰਾ ਦਿਨ ਦੋਸ਼ੀ ਹੀ ਦੋਸ਼ੀ ਦੋਸ਼ੀ ਹੀ ਦੋਸ਼ੀ ਪੁਕਾਰੀ ਜਾਂਦੇ ਹਾਂ, ਉਹਨਾਂ ਨੂੰ ਹੀ ਰਿਆਤਾਂ 'ਤੇ ਰਿਆਤਾਂ ਦੇਈ ਜਾਂਦੇ ਹਾਂ। ਜਿਹੜੀ ਪੀੜਤ ਧਿਰ ਹੈ ਉਸ ਨੂੰ ਅਸੀਂ ਸਿਸਟਮ ਨੇ ਬਿਲਕੁਲ ਭੁਲਾਤਾ ਹੈ, ਔਰ ਮੈਂ 35 ਸਾਲ ਦੇ ਆਪਣੇ ਸਰਕਾਰੀ ਵਕੀਲ ਦੇ ਤਜਰਬੇ ਦੇ ਤੌਰ 'ਤੇ, ਔਰ ਜਿਹੜਾ ਸਰਕਾਰੀ ਵਕੀਲ ਹੈ ਕਿਉਂਕਿ ਪੀੜਤ ਧਿਰ ਦੇ ਪੱਖ ਨੂੰ ਹੀ ਪੇਸ਼ ਕਰਦਾ ਅਦਾਲਤ ਦੇ ਵਿੱਚ, ਇਹ ਮਹਿਸੂਸ ਕੀਤਾ ਵੀ ਹੁਣ ਜੋ ਲੋੜ ਹੈ ਸਮੇਂ ਦੀ ਉਹ ਪੀ ਮੁਲਜ਼ਮ ਨੂੰ ਉੱਨੀ ਤਰਜੀਹ ਦੇਣ ਨਾਲੋਂ ਪੀੜਤ ਧਿਰ ਦਿਉਂ ਵੀ ਜਿਹੜੀ ਤਰਜੀਹ ਹੈ ਉਹਦੇ ਵੀ ਦੁੱਖ ਦਰਦ ਨੂੰ ਸਮਝਣਾ ਚਾਹੀਦਾ ਕਾਨੂੰਨ ਨੂੰ। ਤਾਂ ਉਸ ਗੱਲ ਨੂੰ ਪੇਸ਼ ਕਰਨ ਲਈ ਮੈਂ ਇੱਕ ਨਵਾਂ ਪੱਖ ਨਵਾਂ ਸਿਧਾਂਤ ਜਿਹਨੂੰ ਵਿਕਟੋਮੋਲੋਜੀ ਕਹਿੰਦੇ ਹਾਂ ਉਹ ਪੇਸ਼ ਕੀਤਾ ਹੈ ਕੌਰਵ ਸਭਾ ਨਾਵਲ ਦੇ ਵਿੱਚ ਵੀ ਵਿਕਟਮ ਵੀ ਹੈ ਇੱਕ, ਜੇ ਰੇਪ ਹੋ ਗਿਆ ਤਾਂ ਰੇਪ ਦੀ ਜਿਹੜੀ ਵਿਕਟਮ ਹੈ ਉਹਦੇ ਵੀ ਕੋਈ ਅਧਿਕਾਰ ਨੇ, ਉਹਨੇ ਵੀ ਰੀਹੈਬਿਲੀਟੇਟ ਹੋਣਾ। ਰੇਪ ਕਰਨ ਵਾਲੇ ਮੁਲਜ਼ਮ ਦੀ ਰੀਹੈਬਿਲੀਟੇਸ਼ਨ ਇਕੱਲੀ ਸਮੱਸਿਆ ਨਹੀਂ ਹੈ, ਉਸ ਕੁੜੀ ਦੀ ਵੀ ਸਮੱਸਿਆ ਹੈ, ਉਸ ਨੂੰ ਵੀ ਅਸੀਂ ਰੀਹੈਬਿਲੀਟੇਟ ਕਰਨਾ। ਜੇ ਕਿਸੇ ਦੇ ਸੱਟਾਂ ਲੱਗ ਗਈਆਂ ਤਾਂ ਸੱਟਾਂ ਮਾਰਨ ਵਾਲੇ ਦਾ ਇਕੱਲਾ ਫਿਕਰ ਨਹੀਂ ਹੈ ਸਾਨੂੰ, ਜਿਹਨੇ ਸੱਟਾਂ ਵੱਜ ਗਈਆਂ ਜਿਹੜਾ ਘਰੇ ਬੈਠਾ ਆਪਣਾ ਕਮਜ਼ੋਰ ਸਾਧਨਹੀਨ ਹੋਇਆ ਉਹਦੇ ਪੱਖ ਦਾ ਵੀ ਧਿਆਨ ਰੱਖਣਾ। ਅਤੇ ਇਸ ਤਰ੍ਹਾਂ ਦਾ ਇੱਕ ਨਵਾਂ ਕੰਸੈਪਟ ਵੀ ਮੈਂ ਜਿਹੜਾ ਹੈਗਾ ਕੌਰਵ ਸਭਾ ਰਾਹੀਂ
ਪੇਸ਼ ਕੀਤਾ। ਸੁਧਾਰਕਰ ਦੇ ਉੱਤੇ ਆਉਂਦੇ ਹਾਂ ਆਪਾਂ ਜੀ, ਸੁਧਾਰਕਰ ਦੀ ਜਦੋਂ ਗੱਲ ਕਰਦੇ ਹਾਂ ਇੱਕ ਉਹਦੇ ਵਿੱਚ ਕਿੰਨੇ ਸਾਰੇ ਕੈਦੀਆਂ ਦਾ ਜ਼ਿਕਰ ਆਉਂਦਾ, ਕਿੰਨੀਆਂ ਸਾਰੀਆਂ ਉਹਦੀਆਂ ਕੈਟਾਗਰੀ ਤੁਸੀਂ ਬਣਾਈਆਂ ਹੋਈਆਂ ਨੇ, ਇਹ ਸਾਰੀਆਂ ਕੈਟਾਗਰੀ ਊਈਂ ਤਾਂ ਨਹੀਂ ਬਣਦੀਆਂ, ਮਤਲਬ ਉਸ ਬੰਦੇ ਨੂੰ ਕਾਫ਼ੀ ਮਿਹਨਤ ਕਰਨੀ ਪਈ ਹੋਊਗੀ, ਇੱਕ ਸਿੰਘਾਂ ਦੀ ਬੈਰਕ ਹੋ ਗਈ, ਇੱਕ ਲੁੰਪਨਾ ਦੀ ਬੈਰਕ ਹੋ ਗਈ, ਮੈਨੂੰ ਨਾਵਲ ਪੜ੍ਹੇ ਨੂੰ 6-7 ਸਾਲ ਹੋ ਗਏ ਸ਼ਾਇਦ, ਜਿਹੜੇ ਜ਼ਿਹਨ ਦੇ ਵਿੱਚ ਆ ਗਿਆ ਬਾਦਸ਼ਾਹ ਦੀ ਬੈਰਕ ਹੋ ਗਈ, ਉਹ ਮੰਗਦਿਆਂ ਦੀ ਬੈਰਕ ਸੀ ਮੈਨੂੰ ਲੱਗਦਾ, ਤਾਂ ਇਹ ਸਾਰੀਆਂ ਜਿਹੜੀਆਂ ਉਹਨਾਂ ਨੂੰ ਕਲਾਸ ਐਂਗਲ ਤੋਂ ਕਿਵੇਂ ਦੇਖਿਆ, ਮਤਲਬ ਇਹਨਾਂ ਅਪਰਾਧੀਆਂ ਦੇ ਪਿਛੋਕੜ ਨੂੰ ਕਿਵੇਂ ਦੇਖਿਆ, ਇਹਦੇ ਲਈ ਕਾਫ਼ੀ ਮਿਹਨਤ ਕਰਨੀ ਪਈ। ਹਾਂਜੀ, ਉਹੀ ਜਿਹੜਾ ਹੈ ਨਾ, ਜਿਵੇਂ ਆਪਾਂ ਪਹਿਲਾਂ ਵੀ ਗੱਲ ਚੱਲਦੀ ਵੀ ਆਮ ਆ ਵੀ ਕਈ ਵਾਰ ਆਪਾਂ ਕਹਿੰਦੇ ਹਾਂ ਵੀ ਸਾਹਿਤ ਆ ਜਿਹੜਾ ਉਹ ਆਏ ਸਾਲ ਵੀ ਇੱਕ ਨਾਵਲ ਲਿਖਿਆ ਜਾ ਸਕਦਾ, ਦੋ ਸਾਲਾਂ 'ਚ ਵੀ ਕਈ ਮਿੱਤਰ ਪਿਆਰੇ ਲਿਖ ਦਿੰਦੇ ਆ, ਪਰ ਮੈਂ ਸਮਝਦਾ 6 ਮਹੀਨੇ 'ਚ ਵੀ ਲਿਖ ਦਿੰਦੇ ਆ, ਕਈਆਂ ਨੇ ਰੱਖਿਆ ਹੋਇਆ ਵੀ ਮੈਂ 25 ਨਾਵਲ ਲਿਖਣੇ ਆ, ਆਪਣੇ ਆਪਣੇ ਵਿਚਾਰ ਨੇ, ਪਰ ਮੈਂ ਸਮਝਦਾ ਮੇਰਾ ਜਿਹੜਾ ਵਿਚਾਰ ਹੈ ਵੀ ਉਹ ਜਿਹੜਾ ਤੁਹਾਡਾ ਸਾਹਿਤ ਹੈ ਇੱਕ ਖੀਰ ਵਾਂਗ ਹੁੰਦਾ, ਜਿੰਨਾ ਉਹਨੂੰ ਕਾਢ ਲਓਗੇ ਔਰ ਜਿੰਨਾ ਉਹਦੇ ਵਿੱਚ ਮੇਵੇ ਵਗੈਰਾ ਪਾ ਲਓਗੇ ਉੰਨੀ ਉਹ ਜ਼ਿਆਦਾ ਸਵਾਦ ਲੱਗਦੀ ਹੈ, ਕਈ ਵਾਰ ਇੱਕ ਚਮਚਾ ਖੀਰ ਦਾ ਸਾਰੀ ਉਮਰ ਦਾ ਸਵਾਦ ਦੇ ਜਾਂਦਾ ਅਤੇ ਰੋਜ਼ ਰੋਜ਼ ਖੀਰ ਖਾਣ ਨਾਲ, ਤਾਂ ਮੈਂ ਇਸ ਸਿਧਾਂਤ 'ਤੇ ਕੰਮ ਕਰਦਾ ਔਰ ਮੇਰਾ ਇਹ ਵਿਚਾਰ ਹੈ ਵੀ ਵਧੀਆ ਜਿਹੜੀ ਰਚਨਾ ਉਹ ਹੋਵੇ ਔਰ ਘੱਟ ਹੀ ਹੋਵੇ ਚਾਹੇ, ਔਰ ਸਿਰਫ ਦੋ ਨਾਵਲ ਅੱਗ ਦੇ ਬੀਜ ਅਤੇ ਕਾਫਲਾ ਦਾ ਵਿਦਿਆਰਥੀ ਜੀਵਨ ਦੇ ਹੈ 1972 ਤੱਕ ਦੇ ਛਪ ਗਏ ਸੀ, ਲਿਖੇ ਗਏ ਸੀ, ਇਹ ਜੋ 4 ਨਾਵਲ ਹੈ ਇਹ ਅਸਲੀ ਪ੍ਰਾਪਤੀ ਮੇਰੀ ਇਹ ਨੇ, ਜਿਹੜੇ 90 ਤੋਂ ਲੈ ਕੇ ਹੁਣ 26 ਸਾਲ ਹੋ ਗਏ ਛਪਿਆਂ ਨੂੰ, 4 ਨਾਵਲ ਛਪਿਆ 26 ਸਾਲਾਂ 'ਚ, ਔਰ ਮੈਂ ਇਸ ਸਮੇਂ ਦੇ ਵਿੱਚ ਕੋਈ ਕਹਾਣੀ ਵਗੈਰਾ ਵੀ ਨਹੀਂ ਲਿਖੀ, ਤਾਂ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਜਦੋਂ ਵੀ ਕੋਈ ਲਿਖਣਾ ਤਾਂ ਮੈਂ ਤਾਂ ਵਿਚਾਰ ਹੈ ਵੀ ਉਹਨੂੰ ਪੂਰੀ ਡੈਪਥ ਨਾਲ, ਉਹਦਾ ਕੋਈ ਐਂਗਲ ਆ ਜਿਹੜਾ ਉਹ ਬਚਣਾ ਨਹੀਂ ਚਾਹੀਦਾ ਲਿਖਦੇ, ਤਾਂ ਇਸ ਨਾਵਲਾਂ ਦੇ ਵਿੱਚ ਸਮੱਸਿਆਵਾਂ ਤਾਂ ਕੀ, ਮੈਂ ਇੱਕ ਇੱਕ ਗੱਲ ਆ ਜਿਹੜੀ ਉਹ ਸਿਧਾਂਤ, ਪਹਿਲਾਂ ਮੈਂ ਪ੍ਰੋਜੈਕਟ ਸੀ ਮੇਰਾ ਵੀ ਮੈਂ ਪੇਸ਼ ਕੀ ਕਰਨਾ, ਜਿਵੇਂ ਚੈਖਵ ਦੀ ਲਾਈਨ ਮੈਂ ਪਹਿਲਾਂ ਲਿਖੀ ਹੈ ਤਫਤੀਸ਼ ਦੇ ਵਿੱਚ ਵੀ ਮੈਂ ਵਾਰ ਵਾਰ ਦੱਸਣਾ ਵੀ ਇਹ ਜਿਹੜਾ ਸਿਸਟਮ ਹੈ ਇਹ ਮਾੜਾ ਰਹਿਣ ਯੋਗ ਨਹੀਂ ਹੈ, ਇਹਨੂੰ ਸੁ ਬਦਲਣਾ, ਤਾਂ ਇਹ ਪ੍ਰੋਜੈਕਟ ਲੈ ਕੇ ਮੈਂ ਨਾਵਲ ਲਿਖੇ ਹੈ, ਤਾਂ ਮੈਂ ਪਹਿਲੇ ਦਿਨ ਹੀ ਇਹ ਯੋਜਨਾ ਬਣਾਈ ਵੀ ਪੇਸ਼ ਕੀ ਕਰਨਾ, ਤਾਂ ਇਹ ਜਿਹੜਾ ਜਿਵੇਂ ਮੈਂ ਦੱਸਿਆ ਪਹਿਲਾਂ ਵੀ ਭਾਅ ਜੀ ਗੁਰਸ਼ਰਨ ਸਿੰਘ ਦੀ ਛਤਰ ਛਾਇਆ, ਜਮਾਤੀ ਜੋ ਸੰਘਰਸ਼ ਹੈ ਜਾਂ ਜਮਾਤੀ ਜੋ ਵਰਣਨ ਹੈ, ਜਮਾਤੀ ਜੋ ਵੰਡ ਹੈ, ਉਹਦਾ ਪਹਿਲਾਂ ਹੀ ਗਿਆਨ ਹੋਇਆ, ਥੋੜ੍ਹਾ ਬਹੁਤ ਹੋਰ ਪੜ੍ਹਿਆ, ਤਾਂ ਉਸੇ ਚੀਜ਼ ਨੂੰ ਜਿਹੜੇ ਵੈਰਕਾਂ ਨੇ ਉਹ ਸੀ ਮੈਂ ਜਿਹੜੀਆਂ ਜਮਾਤੀ ਹੈਗੀਆਂ ਕਿਰਦਾਰ ਨੇ ਉਹਨਾਂ ਨੂੰ ਪੇਸ਼ ਕੀਤਾ ਇੱਕ ਆਰਟ ਪੱਖੋਂ, ਹੁਣ ਜਿਹੜਾ ਬਾਦਸ਼ਾਹ ਦੀ ਵੈਰਕ ਇੱਕ ਵਿਅੰਗ ਵੀ ਹੈ, ਅਸੀਂ ਕਹਿੰਦੇ ਬਾਦਸ਼ਾਹ ਹੈ ਸਾਡੇ ਵਿਚਾਰੇ ਉਹ ਮੰਗਤੇ ਲੋਕ ਔਰ ਉਹਨਾਂ ਨੂੰ ਕੋਈ ਜੀਵਨ ਨਹੀਂ ਪਤਾ ਵੀ ਬਾਹਰ ਕੀ ਹੈ ਅੰਦਰ ਕੀ ਹੈ, ਉਹਨਾਂ 'ਚ ਵੀ ਜੇਲ੍ਹ 'ਚ ਵੀ ਉਹਨਾਂ ਨਾਲ ਕੀ ਗੰਦਗੀ ਹੈ, ਕਿਵੇਂ ਉਹਨਾਂ ਨੂੰ ਰੱਖਿਆ ਜਾਂਦਾ, ਕਿਵੇਂ ਉਹਨਾਂ ਨਾਲ ਪੱਖਪਾਤ ਕੀਤਾ ਜਾਂਦਾ, ਇਹ ਉਹ ਹੈ, ਔਰ ਜਿੰਨੀਆਂ ਬੈਰਕਾਂ ਉਹ ਸਾਰੀਆਂ ਇੱਕ ਜਮਾਤ ਨੂੰ ਲੈ ਕੇ ਪੇਸ਼ ਕਰਦੀਆਂ ਨੇ, ਜੇ ਪੰਛੀਆਂ ਦੀ ਬੈਰਕ ਹੈ ਉਹਦੇ ਵਿੱਚ ਜੋ ਸਾਡੇ ਪ੍ਰੋਫੈਸ਼ਨਲ ਜਿਹੜੇ ਮੁਲਜ਼ਮ ਨੇ, ਕੋਈ ਜੇਬ ਕਤਰਾ, ਕੋਈ ਸਮਗਲਰ ਹੈ ਛੋਟਾ ਮੋਟਾ, ਕੋਈ ਭੱਠੀ ਲਾ ਕੇ ਸ਼ਰਾਬ ਕੱਢਦਾ ਉਹ ਨੇ, ਜੇ ਸਿੰਘਾਂ ਦੀ ਬੈਰਕ ਹੈ ਉਹਦੇ ਵਿੱਚ ਜੋ ਸਾਡੇ ਟੈਰੋਰਿਸਟ ਨੇ ਜਾਂ ਮਿਲੀਟੈਂਟ ਜੋ ਗਰੁੱਪ ਨੇ ਸਾਡੇ ਸਾਰੇ ਇੱਕ ਨਹੀਂ, ਉਹ ਸਾਰੇ ਉਹਦੇ 'ਚ ਉਹ ਕਿੱਦਾਂ ਉਹਨਾਂ ਨੂੰ ਪੁਲਿਸ ਡਰਦੀ ਵੀ ਹੈ, ਜੇਲ੍ਹ ਅਧਿਕਾਰੀ ਡਰਦੇ ਵੀ ਨੇ, ਕਿਵੇਂ ਉਹਨਾਂ ਨੂੰ ਸਹੂਲਤਾਂ ਨੇ, ਕਿਵੇਂ ਉਹ ਅੰਦਰ ਕੰਮ ਕਰਦੇ ਨੇ, ਇੱਕ ਉਹਨਾਂ ਦੀ ਜਮਾਤੀ ਪੇਸ਼ਕਾਰੀ ਕੀਤੀ ਹੈ, ਇੱਕ ਜਿਹੜੀ ਕੋਠੀ ਹੈ ਉਹਦੇ ਵਿੱਚ ਜੋ ਹਾਈ ਲੈਵਲ ਦੀ ਪੋਲੀਟੀਕਲ ਕਲਾਸ ਹੈ ਉਹ ਕਿਵੇਂ ਮੌਜ ਕਰਦੀ ਹੈ, ਕਿਵੇਂ ਉੱਥੇ ਉਹਨਾਂ ਨੂੰ ਸਹੂਲਤਾਂ ਪ੍ਰਾਪਤ ਨੇ, ਜੇਲ੍ਹ ਉਹਨਾਂ ਲਈ ਹੈ ਹੀ ਨਹੀਂ, ਇਸ ਤਰ੍ਹਾਂ ਜਿੰਨੀਆਂ ਵੀ ਬੈਰਕਾਂ ਨੇ ਉਹ ਇੱਕ ਹਰ ਬੈਰਕ ਹੈ ਜਿਹੜੀ ਖਾਸ ਤਰ੍ਹਾਂ ਦੇ ਜੁਰਮ ਨੂੰ ਔਰ ਜੁਰਮ ਕਰਨ ਵਾਲੀ ਜਮਾਤ ਨੂੰ ਔਰ ਸਮਾਜ ਦੇ ਵਿੱਚ ਸਥਾਪਿਤ ਜਮਾਤ ਹੈ ਜਿਹੜੀ ਉਸ ਨੂੰ ਪੇਸ਼ ਕਰਦੀ ਹੈ, ਔਰ ਇਹ ਕੈਲਕੂਲੇਟਡ ਜਿਹੜੀ ਇੱਕ ਸੀ ਮੇਰੀ ਸਿਧਾਂਤ ਨੂੰ ਪੇਸ਼ ਕਰਨ ਲਈ ਕੀਤਾ ਔਰ ਬੜੀ ਸੋਚੀ ਸਮਝੀ ਔਰ ਯੋਜਨਾਬੱਧ ਢੰਗ ਨਾਲ ਮੈਂ ਉਹ ਬੈਰਕਾਂ ਪੇਸ਼ ਕੀਤੀ। ਇਹ ਨਾਵਲ ਕਾਨੂੰਨ ਨਾਲ ਸੰਬੰਧਿਤ ਨੇ, ਫੌਜਦਾਰੀ ਦੀਆਂ ਪ੍ਰਬੰਧ ਨਾਲ ਸੰਬੰਧਿਤ ਨੇ, ਪੰਜਾਬੀ ਦੇ ਵਿੱਚ ਇੱਕ ਤਾਂ ਵੈਸੇ ਇਸ ਵਿਸ਼ੇ ਨੂੰ ਚਿਤਰਨਾ ਬੜਾ ਮੁਸ਼ਕਲ ਹੈ, ਦੂਜਾ ਫਿਰ ਇਹ ਜਿਹੜੇ ਕਾਨੂੰਨ ਦੇ ਸ਼ਬਦ ਹੈ ਉਹ ਉਹਨਾਂ ਨੂੰ ਵੀ ਕਾਫ਼ੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੋਏਗਾ ਜਦੋਂ ਪੰਜਾਬੀ ਦੇ ਵਿੱਚ ਇਹਨੂੰ ਗਲਪ ਦੇ ਵਿੱਚ ਤੁਸੀਂ ਕੀਤਾ ਵਾ, ਇਹ ਸਾਰੇ ਇਸ ਮਸਲੇ ਨਾਲ ਕਿਵੇਂ ਨਜਿੱਠਿਆ? ਦੇਖੋ ਇਹ ਬੜੀ ਵੱਡੀ ਸਮੱਸਿਆ ਸੀ, ਜਿਹੜਾ ਸਾਡਾ ਸਿਸਟਮ ਹੈ ਇਹ ਸਾਰਾ ਫੌਜਦਾਰੀ ਇਹ ਸਾਰਾ ਅੰਗਰੇਜ਼ਾਂ ਦਾ ਬਣਾਇਆ ਹੋਇਆ ਔਰ ਇੰਗਲਿਸ਼ ਦੇ ਵਿੱਚ ਹੈ ਔਰ ਹੁਣ ਵੀ ਅੰਗਰੇਜ਼ਾਂ ਜਿਹੜੀ ਅੰਗਰੇਜ਼ੀ ਹੈ ਉਹ ਅਦਾਲਤਾਂ ਦੀ ਭਾਸ਼ਾ ਹੈ, ਖਾਸ ਕਰ ਸੁਪਰੀਮ ਕੋਰਟ ਹਾਈ ਕੋਰਟ ਦੇ ਵਿੱਚ ਤਾਂ ਅੰਗਰੇਜ਼ੀ ਤੋਂ ਬਿਨਾਂ ਗੱਲ ਹੋ ਹੀ ਨਹੀਂ ਸਕਦੀ, ਤਾਂ ਮਤਲਬ ਇਹ ਹੈ ਵੀ ਜਿੰਨੀ ਟਰਮੀਨੋਲੋਜੀ ਹੈ ਕਾਨੂੰਨ ਦੀ ਉਹ ਸਾਰੀ ਅੰਗਰੇਜ਼ੀ 'ਚ, ਇੱਕ ਪਾਸੇ ਇਹ ਸਮੱਸਿਆ ਸੀ ਸਾਰੇ ਸ਼ਬਦ ਆ ਜਿਹੜੇ ਉਹ ਅੰਗਰੇਜ਼ੀ 'ਚ, ਪਰ ਦੂਜੇ ਪਾਸੇ ਕਿਉਂਕਿ ਮੈਂ ਪੇਂਡੂ ਲੈਵਲ ਤੋਂ ਉੱਠਿਆ ਮੈਂ ਔਰ ਬੜੇ ਲੋਅ ਲੈਵਲ ਦੇ ਉੱਤੇ ਪੰਜਾਬੀ ਦੀ ਜਾਣਕਾਰੀ ਹੈ,
ਤਾਂ ਮੇਰੇ ਕੋਲ ਕਿਉਂਕਿ ਜਿਹੜਾ ਨਿਆਂ ਪ੍ਰਬੰਧ ਹੈ ਇਹ ਲੋਕਾਂ 'ਚੋਂ ਬਣਿਆ ਹੋਇਆ ਅਸਲ 'ਚ ਲੋਕ ਹੀ ਬੈਠ ਕੇ ਪਿੰਡਾਂ 'ਚ ਘਰਾਂ 'ਚ ਪਰਿਵਾਰਕ ਤੌਰ 'ਤੇ ਪਰਿਵਾਰ ਦਾ ਹੈੱਡ ਫੈਸਲੇ ਕਰਦਾ ਪਿੰਡ ਦੇ ਵਿੱਚ ਚੌਧਰੀ ਕਰਦਾ ਅੱਗੇ ਪੰਚਾਇਤਾਂ ਸੀਆਂ ਖਪ ਖਾਪ ਹੋ ਗਈਆਂ ਇੱਦਾਂ ਦੀਆਂ ਸੰਸਥਾਵਾਂ ਜਿਹੜੀਆਂ ਇਨਸਾਫ ਦਿੰਦੀਆਂ ਤਾਂ ਇਹਨਾਂ ਇਨਸਾਫ ਨਾਲ ਸੰਬੰਧਿਤ ਜਿਹੜੇ ਸ਼ਬਦ ਹੈ ਉਹ ਸਾਡੀ ਆਮ ਭਾਸ਼ਾ 'ਚ ਵੀ ਪ੍ਰਚਲਿਤ ਸੀ ਤਾਂ ਮੈਨੂੰ ਬਹੁਤ ਮਿਹਨਤ ਇਹ ਕਰਨੀ ਪਈ ਵੀ ਅੰਗਰੇਜ਼ੀ ਦੇ ਸ਼ਬਦਾਂ ਦਾ ਲੋਕ ਭਾਸ਼ਾ ਦੇ ਵਿੱਚ ਜਿਹੜਾ ਸ਼ਬਦ ਪ੍ਰੋਪਰ ਹੈ ਉਹ ਇਕੱਲਾ ਮੈਂ ਚੁਣਿਆ ਔਰ ਉਹ ਮੈਂ ਆਪਣੇ ਨਾਵਲਾਂ ਦੇ ਵਿੱਚ ਲਿਆ ਕੇ ਵਰਤੇ ਜਿਵੇਂ ਹੁਣ ਇੱਕੋ ਹੀ ਗੱਲ ਮੈਂ ਇੱਕ ਅਨੁਵਾਦਕ ਨੇ ਮੇਰੇ ਨਾਵਲ ਜਦੋਂ ਅਨੁਵਾਦ ਕਰਨ ਲੱਗੇ ਤਾਂ ਜਿਹੜੀ ਚੱਕੀ ਸ਼ਬਦ ਹੈ ਜੇਲ੍ਹਾਂ ਦੇ ਵਿੱਚ ਸ਼ਾਮ ਵਰਤਿਆ ਜਾਂਦਾ ਉਹਦੇ ਚੱਕੀ ਦਾ ਮਤਲਬ ਤਾਂ ਹੈਗਾ ਇੱਕ ਸੈੱਲ ਜਿਹਦੇ ਵਿੱਚ ਛੋਟਾ ਜਿਹਾ ਇੱਕ ਕਮਰਾ ਹੁੰਦਾ ਜਿਹਦੇ ਵਿੱਚ ਕੈਦੀ ਨੂੰ ਬੰਦ ਕੀਤਾ ਜਾਂਦਾ ਸਜ਼ਾ ਤੌਰ 'ਤੇ ਉਸ ਮਿੱਤਰ ਪਿਆਰੇ ਨੇ ਚੱਕੀ ਨੂੰ ਜਿਹੜਾ ਹੈਗੀ ਆਪਣੀ ਆਟੇ ਵਾਲੀ ਚੱਕੀ ਬਣਾ ਤਾ ਉਹਨੇ ਫਲੋਰ ਮਿੱਲ ਉਹਦਾ ਅਨੁਵਾਦ ਕਰਤਾ ਤਾਂ ਇੱਦਾਂ ਦੇ ਜਿਹੜੀ ਸੀ ਮੈਂ ਉਲਟਾ ਉਹਨੂੰ ਫਿਰ ਮੈਂ ਕਿਹਾ ਵੀ ਤਾਂ ਅੰਗਰੇਜ਼ੀ ਤੋਂ ਤਾਂ ਮੈਂ ਪੰਜਾਬੀ 'ਚ ਮਸਾਂ ਸ਼ਬਦ ਲਿਖੇ ਆ ਤੁਸੀਂ ਹੁਣ ਇਹਨਾਂ ਨੂੰ ਪੰਜਾਬੀ ਤੋਂ ਅੰਗਰੇਜ਼ੀ ਕਰਨ ਲੱਗੇ ਨੇ ਮੁੜ ਕੇ ਫਿਰ ਉਹ ਵਿਗਾੜਤਾ ਤਾਂ ਮੈਂ ਇੱਦਾਂ ਜਿਵੇਂ ਜਮਾਨਤ ਹੈ ਐਂਟੀਸਪੇਟਰੀ ਬੇਲ ਸ਼ਬਦ ਹੈ ਇਹਦਾ ਅਨੁਵਾਦ ਲੱਭਿਆ ਅਗਾਊ ਜਮਾਨਤ ਆਇਆ ਡਿਕਸ਼ਨਰੀ 'ਚ ਮੈਨੂੰ ਲੱਗਿਆ ਵੀ ਅਗਾਊ ਤਾਂ ਫਿਰ ਉਹਨੇ ਭਾਰੂ ਸ਼ਬਦ ਹੈ ਤਾਂ ਪੇਸ਼ਗੀ ਜਮਾਨਤ ਹੈ ਜਿਹੜੀ ਉਹ ਮੈਨੂੰ ਲੱਗਿਆ ਵੀ ਆਮ ਲੋਕਾਂ ਨੂੰ ਸਮਝ ਆਉਂਦਾ ਚਾਹੇ ਪੰਜਾਬੀ 'ਚ ਨਹੀਂ ਉਰਦੂ ਦਾ ਸ਼ਾਇਦ ਸ਼ਬਦ ਹੋਵੇ ਪਰ ਪੰਜਾਬੀ ਲੋਕਾਂ ਨੂੰ ਪੇਸ਼ਗੀ ਜਮਾਨਤ ਸਮਝ ਆਉਂਦੀ ਹੈ ਤਾਂ ਇੱਦਾਂ ਇੱਕ ਅੱਖਰ ਦੇ ਉੱਤੇ ਮੈਂ ਕੰਮ ਕੀਤਾ ਮਿਹਨਤ ਕੀਤੀ ਹੈ ਔਰ ਤਾਂ ਇਹ ਲੋਕਾਂ ਨੂੰ ਜਿਹੜਾ ਹੈਗਾ ਸਮਝ ਆਉਂਦਾ ਰਫ ਐਂਡ ਟਫ ਕਿਹਾ ਜਾਂਦਾ ਸ਼ਬਦ ਲਾ ਨੂੰ ਉਹਨੂੰ ਮੈਂ ਸੌਖੀ ਪੰਜਾਬੀ 'ਚ ਕਰਨ ਲਈ ਕਾਫੀ ਭਾਸ਼ਾ ਦੇ ਐਂਗਲ ਤੋਂ ਮਿਹਨਤ ਕੀਤੀ ਹੈ ਯੋਜਨਾ ਅਤੇ ਸਹਿਜ ਪ੍ਰਗਟਾਵੇ ਦਾ ਇਹਨਾਂ ਦੇ ਵਿੱਚ ਕੀ ਸਥਾਨ ਰਹਿੰਦਾ ਤੁਹਾਡੇ ਨਾਲ ਮੈਂ ਤਾਂ ਇਸ ਵਿਚਾਰਦਾ ਵੀ ਸਾਹਿਤ ਹੈ ਜਿਹੜਾ ਕੋਈ ਪ੍ਰਯੋਜਨ ਲੈ ਕੇ ਚੱਲਦਾ ਉਹਦਾ ਵੀ ਉਦੇਸ਼ ਹੁੰਦਾ ਪਰ ਮੇਰਾ ਤਾਂ ਖਾਸ ਕਰ ਇਹ ਰਿਹਾ ਵੀ ਮੈਂ ਨਾ ਸ਼ੌਕ ਵਜੋਂ ਲਿਖਿਆ ਨਾ ਲਿਖਣਾ ਮੇਰਾ ਤਾਂ ਕਿ ਉਦੇਸ਼ ਹੈ ਵੀ ਜੋ ਕ੍ਰਿਮੀਨਲ ਜਸਟਿਸ ਸਿਸਟਮ ਹੈ ਉਹਦੀਆਂ ਬਰੀਕੀਆਂ ਨੂੰ ਪੇਸ਼ ਕਰਨਾ ਔਰ ਉਦੋਂ ਵੱਡਾ ਉਦੇਸ਼ ਹੈ ਉਸ ਦਾ ਜਿਹੜਾ ਲੋਕ ਦੋਖੀ ਕਿਰਦਾਰ ਆ ਉਸ ਨੂੰ ਪੇਸ਼ ਕਰਨਾ ਤਾਂ ਇਸ ਉਦੇਸ਼ ਨੂੰ ਲੈ ਕੇ ਮੈਂ ਸਾਰਾ ਆਪਣਾ ਤਾਣਾ ਬਾਣਾ ਜਿਹੜਾ ਉਹੀ ਉੱਦਾਂ ਹੀ ਬੁਣਿਆ ਉੱਦਾਂ ਹੀ ਘਟਨਾਵਾਂ ਚੁਣੀਆਂ ਔਰ ਉੱਦਾਂ ਹੀ ਪੇਸ਼ ਕੀਤੀਆਂ ਨੇ ਇਸ ਲਈ ਮੈਂ ਤਾਂ ਸਮਝਦਾ ਵੀ ਜਿਹੜਾ ਸਾਹਿਤ ਹੈ ਉਹ ਯੋਜਨਾਬੱਧ ਹੋਣਾ ਚਾਹੀਦਾ ਹੈ ਉਹ ਆਪਣੇ ਆਪ ਪੈਦਾ ਨਹੀਂ ਹੁੰਦਾ ਨਾ ਕਰਨਾ ਚਾਹੀਦਾ ਇੱਕ ਇੰਟਰਵਿਊ ਦੇ ਵਿੱਚ ਤੁਸੀਂ ਮੈਨੂੰ ਕਿਹਾ ਸੀ ਕਾਫੀ ਚਿਰ ਹੋ ਗਿਆ ਕਿ ਜਦੋਂ ਮੈਂ ਤੁਹਾਡੇ ਕੋਲੋਂ ਸਵਾਲ ਪੁੱਛਿਆ ਸੀ ਤੁਹਾਡੇ ਕੋਲੋਂ ਕਿ ਹੁਣ ਤੁਹਾਡੇ ਤੁਸੀਂ ਇਸ ਵਿਸ਼ੇ ਦੇ ਤਹਿ ਤੱਕ ਜਾ ਚੁੱਕੇ ਹੋ ਸਾਰਾ ਕੁਛ ਫਰੋਲ ਚੁੱਕੇ ਹੋ ਹੁਣ ਅੱਗੇ ਕੀ ਕਰਨਾ ਤਾਂ ਤੁਸੀਂ ਇਸ਼ਾਰਾ ਜਿਹਾ ਕੀਤਾ ਸੀਗਾ ਕਿ ਜਿਹੜਾ ਭ੍ਰਿਸ਼ਟਾਚਾਰ ਹੈ ਜਾਂ ਉੱਚ ਹਲਕਿਆਂ ਦੇ ਵਿੱਚ ਫੈਲੀ ਹੋਈ ਕਰਪਸ਼ਨ ਹੈ ਉਹ ਤੁਹਾਡੇ ਅਗਲੇ ਨਾਵਲ ਦਾ ਥੀਮ ਹੋਊਗੀ ਹੁਣ ਉਹ ਕਿੱਥੇ ਖੜਾ ਨਾਵਲ ਇਸ ਟਾਈਮ ਮੈਂ ਦੋ ਪ੍ਰੋਜੈਕਟ ਕਹਿ ਲਓ ਜਾਂ ਨਾਵਲਾਂ 'ਤੇ ਕੰਮ ਕਰ ਰਿਹਾ ਇੱਕ ਤਾਂ ਇਹੀ ਹੈ ਵੀ ਇਹ ਜਿਹੜਾ ਆਪਣੇ ਨਾਵਲ ਪਹਿਲੇ ਤਫਤੀਸ਼ ਵਗੈਰਾ ਉਹਦੀ ਜਿਹੜੀ ਅਗਲੀ ਹਾਈਟ ਹੈ ਉਹਦੇ ਵਿੱਚ ਇਸ ਸਿਸਟਮ ਨੂੰ ਜੋ ਹਾਈਐਸਟ ਪੋਲੀਟੀਕਲ ਲੋਕ ਨੇ ਉਹ ਕਿਸ ਤਰ੍ਹਾਂ ਇਹਨੂੰ ਟੂਲ ਬਣਾ ਕੇ ਵਰਤਦੇ ਹੈ ਔਰ ਜੋ ਟੂਲ ਬਣ ਜਾਂਦੇ ਆ ਉਹਨਾਂ ਨੂੰ ਕਿਵੇਂ ਫਿਰ ਅੰਬ ਦੀ ਗੁੱਠੀ ਵਾਂਗ ਚੂਕ ਕੇ ਸੁੱਟ ਦਿੰਦੇ ਆ ਇੱਕ ਤਾਂ ਉਸ ਦੇ ਉੱਤੇ ਮੈਂ ਯੋਜਨਾ ਬਣਾ ਰਿਹਾ ਉਹਦਾ ਮੈਂ ਅੱਧਾ ਕੰਮ ਕਰ ਰਿਹਾ ਮੈਂ ਕੀ ਕਰਦਾ ਉਹਨਾਂ ਨਾਵਲ ਲਿਖਣ ਤੋਂ ਪਹਿਲਾਂ ਤੱਥ ਇਕੱਠੇ ਕਰਦਾ ਫਿਰ ਉਹਦਾ ਜਿਹੜਾ ਹੈ ਕਹਾਣੀ ਬਣਾਉਣਾ ਤਾਂ ਤੱਥ ਨੇ ਜਿਹੜੇ ਉਹ ਮੈਂ ਤਕਰੀਬਨ ਸਾਰੇ ਇਕੱਠੇ ਕਰ ਲਏ ਆ ਹੁਣ ਉਹਦੀ ਫਿਕਸ਼ਨਲਾਈਜੇਸ਼ਨ ਹੈ ਉਹ ਕਰਨ ਵੱਲ ਚੱਲਣਾ ਮੈਂ ਅਤੇ ਹਾਂ ਉਹਦਾ ਮੈਂ ਜਿਹੜਾ ਹੁਣ ਫਿਕਸ਼ਨਲਾਈਜੇਸ਼ਨ ਹੈ ਉਹ ਕਰ ਲਾਂਗੇ ਔਰ ਜਲਦੀ ਸ਼ੁਰੂ ਕਰਨ ਦੀ ਸੋਚ ਰਿਹਾ ਮੈਂ ਦੂਸਰੀ ਜਿਹੜੀ ਮੈਂ ਦੇਖਿਆ ਵੀ ਕਰਪਸ਼ਨ ਤੋਂ ਬਾਅਦ ਅਤੇ ਦੂਜੀ ਅੱਜ ਕੱਲ੍ਹ ਸਾਡੀ ਸਮਾਜਿਕ ਸਮੱਸਿਆ ਹੈ ਉਹ ਪਰਿਵਾਰਕ ਜੋ ਝਗੜੇ ਹੈ ਪਤੀ ਪਤਨੀ ਦੇ ਖਾਸ ਕਰ ਉਹ ਬਹੁਤ ਹੀ ਵੱਡੇ ਪੱਧਰ 'ਤੇ ਹੋਣੇ ਸ਼ੁਰੂ ਹੋ ਗਏ ਹੈ ਔਰ ਹਰ ਘਰ ਦੀ ਜਿਹੜੀ ਸਮੱਸਿਆ ਹੈ ਉਹ ਬਣੀ ਪਈ ਹੈ ਤਾਂ ਮੈਂ ਇਹ ਮਹਿਸੂਸ ਕੀਤਾ ਵੀ ਇੱਕ ਨਾਵਲ ਹੈ ਜਿਹੜਾ ਉਹ ਇਹਨਾਂ ਰਿਸ਼ਤਿਆਂ ਦੀ ਤੋੜ ਭੰਨ ਦੇ ਕਾਰਨਾਂ ਨੂੰ ਔਰ ਉਹਦੇ ਜੇ ਹੋ ਸਕੇ ਤਾਂ ਸੁਝਾਵਾਂ ਨੂੰ ਪੇਸ਼ ਕਰਨ ਲਈ ਮੈਂ ਮੇਰੇ ਮਨ 'ਚ ਆਈ ਹੋਈ ਗੱਲ ਹੈ ਔਰ ਉਹਦੇ ਉੱਤੇ ਵੀ ਮੈਂ ਨਾਲ ਦੀ ਨਾਲ ਹੀ ਜਿਹੜਾ ਕੰਮ ਕਰ ਰਿਹਾ ਹੁਣ ਇਹ ਦੇਖਦੇ ਹਾਂ ਵੀ ਕਿਹੜਾ ਪ੍ਰੋਜੈਕਟ ਪਹਿਲਾਂ ਸ਼ੁਰੂ ਹੁੰਦਾ ਪਰ ਇਹ ਦੋ ਜੋ ਨਾਵਲ ਜਿਹੜੇ ਹੈਗੇ ਆ ਇਹ ਮੈਂ ਜ਼ਰੂਰ ਲਿਖਣੇ ਆ ਔਰ ਅੱਗੇ ਇਹਨਾਂ 'ਤੇ ਮੈਂ ਕੰਮ ਕਰ ਰਿਹਾ ਫਿਕਸ਼ਨ ਤੋਂ ਬਿਨਾਂ ਤੁਸੀਂ ਹੁਣ ਕੁਝ ਹੋਰ ਕਾਰਜ ਵੀ ਆਰੰਭੇ ਜੀ ਇੱਕ ਤਾਂ ਮੇਰਾ ਸਵਾਲ ਇਹੀ ਹੈ ਕਿ ਤੁਸੀਂ ਸਾਹਿਤਕਾਰ ਹੋ ਅਤੇ ਜਦੋਂ ਮਿੱਤਰ ਸੈਨ ਮੀਤ ਉਦੇ ਹੋਇਆ ਉਹਨਾਂ ਦਾ ਮਿੱਤਰ ਸੈਨ ਗੋਇਲ ਤੋਂ ਮਿੱਤਰ ਸੈਨ ਮੀਤ ਤੱਕ ਦਾ ਸਫ਼ਰ ਹੁੰਦਾ
ਇੱਕ ਤਾਂ ਉਦੋਂ ਮੂਵਮੈਂਟ ਵੀ ਸੀ, ਦੂਜਾ ਸਾਇੰਸ ਸਭਾਵਾਂ ਦਾ ਵੀ ਇੱਕ ਬੜਾ ਵੱਡਾ ਰੋਲ ਸੀ। ਅੱਜ ਦੇ ਸਮੇਂ ਦੇ ਵਿੱਚ ਵੀ ਲਿਖਣ ਵਾਲੇ ਤਾਂ ਬਹੁਤ ਨੇ, ਉਹਨਾਂ ਨੂੰ ਸ਼ਿੰਗਾਰਨ ਦੇ ਲਈ, ਸੋਹਣਾ ਬਣਾਉਣ ਲਈ, ਉਹਨਾਂ ਦੀ ਕਲਮ ਨੂੰ ਤਿੱਖਾ ਬਣਾਉਣ ਲਈ, ਜ਼ਰਖੇਜ਼ ਬਣਾਉਣ ਲਈ ਸਾਇੰਸ ਸਭਾਵਾਂ ਦੀ ਕੋਈ ਸਾਰਥਿਕਤਾ ਲੱਗਦੀ ਹੈ? ਮੈਂ ਮੇਰਾ ਜਨਮ 1952 ਉਸੇ ਟਾਈਮ ਹੀ 2-4 ਸਾਲਾਂ ਦੇ ਫਰਕ ਨਾਲ ਹੀ ਜਿਹੜੀ ਕੇਂਦਰੀ ਪੰਜਾਬੀ ਲੇਖ ਸਭਾ ਉਹਦੀ ਸਥਾਪਨਾ ਹੋਈ ਔਰ ਉਸ ਸੰਸਥਾ ਨੇ ਬਹੁਤ ਵੱਡਾ ਇੱਕ ਯੋਗਦਾਨ ਪਾਇਆ ਸਾਹਿਤਕਾਰਾਂ ਜਿਹੜੇ ਕ੍ਰੀਏਟਿਵ ਰਾਈਟਰ ਹੈ, ਸਿਰਜਣਾਤਮਕ ਰਾਈਟਰ ਹੈ, ਉਹਨਾਂ ਦੀ ਸਿਰਜਣਾ ਕਰਨ 'ਚ, ਫਿਰ ਉਹਨਾਂ ਨੂੰ ਲਿਖਣ ਦੀ ਕਲਾ ਸਿਖਾਉਣ ਵਿੱਚ, ਅਤੇ ਤੀਸਰਾ ਉਹਨਾਂ ਦੀ ਵਿਚਾਰਧਾਰਾ ਜੋ ਪ੍ਰੋਗਰੈਸਿਵ ਸੀ ਸਪੱਸ਼ਟ ਰੂਪ ਵਿੱਚ, ਕੇਂਦਰੀ ਜਿਹੜੀ ਪੰਜਾਬੀ ਲੇਖ ਸਭਾ ਉਹਦੀ ਵਿਚਾਰਧਾਰਾ ਪ੍ਰੋਗਰੈਸਿਵ ਹੈ ਔਰ ਉਹ ਸੀ, ਔਰ ਉਸ ਨੂੰ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਪਿੰਡਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਸ਼ਹਿਰਾਂ ਦੇ ਵਿੱਚ ਸਭਾਵਾਂ ਬਣੀਆਂ, ਰੈਗੂਲਰ ਮੀਟਿੰਗਾਂ ਹੋਈਆਂ, ਲੇਖਕਾਂ ਨੂੰ ਸ਼ਿੰਗਾਰਿਆ ਗਿਆ, ਸੋਚੀ ਸਮਝੀ ਯੋਜਨਾ ਤਹਿਤ ਉਹਨਾਂ ਨੂੰ ਪ੍ਰਮੋਟ ਕੀਤਾ ਗਿਆ, ਉਹਨਾਂ ਦੀਆਂ ਰਚਨਾਵਾਂ ਨੂੰ ਅੱਗੇ ਛਪਣ ਦੇ ਪ੍ਰਬੰਧ ਕੀਤੇ ਗਏ ਔਰ ਇਸ ਤਰ੍ਹਾਂ ਮੁੱਢਲੇ ਦੌਰ ਦੇ ਵਿੱਚ, ਮੁੱਢਲੇ ਕੀ ਅੱਜ ਤੋਂ 15-20 ਸਾਲ ਤੱਕ ਪਹਿਲਾਂ ਤੱਕ, ਇਹ ਜਿਹੜੀ ਸੰਸਥਾ ਸੀ ਇਹਦਾ ਬਹੁਤ ਵੱਡਾ ਯੋਗਦਾਨ ਰਿਹਾ ਪੰਜਾਬੀ ਸਾਹਿਤ ਨੂੰ ਪ੍ਰਮੋਟ ਕਰਨ 'ਚ। ਇਸੇ ਤਰ੍ਹਾਂ ਹੀ ਉਸੇ ਜਿਹੇ ਸਮੇਂ ਦੇ ਵਿੱਚ ਲੁਧਿਆਣੇ ਦੀ ਜੋ ਪੰਜਾਬੀ ਸਾਹਿਤ ਅਕੈਡਮੀ ਹੈ ਇਹਦੀ ਸਥਾਪਨਾ ਹੋਈ, ਪਰ ਇਹ ਦੋਨੋਂ ਜੋ ਮੁੱਢਲਾ ਇਹਨਾਂ ਦਾ ਪੈਦਾਇਸ਼ ਹੈ ਉਹ ਪੈਰਲਲ ਇੱਕ ਕਿਸਮ ਦੀ ਵਿਰੋਧੀ ਵੀ ਹੈ। ਜੋ ਅਕੈਡਮੀ ਹੈ ਇਹਦੇ ਵਿੱਚ ਜ਼ਿਆਦਾਤਰ ਜਿਹੜੇ ਬੌਧਕ ਲੋਕ ਸੀ ਉਹ ਹੈਵੀ ਸੀ ਔਰ ਉਹ ਸਮਝਦੇ ਸੀ ਵੀ ਜਿਹੜੇ ਕ੍ਰੀਏਟਿਵ ਲੋਕ ਨੇ, ਪਿੰਡਾਂ ਦੇ ਲੇਖਕ ਨੇ, ਇਹ ਸਾਡੇ ਫਿੱਟ ਨਹੀਂ। ਇਹਨਾਂ ਨੇ ਇੱਕ ਸ਼ੁਰੂ ਤੋਂ ਹੀ ਇੱਕ ਲਾਈਨ ਇੱਕ ਜਿਹੜੀ ਸੀ ਰੱਖੀ ਵੀ ਇਹ ਬੌਧਕ ਲੋਕਾਂ ਦੀ ਹੈ ਜਾਂ ਵਿਦਵਾਨਾਂ ਦੀ ਕਹਿ ਲਓ, ਅਤੇ ਜਿਹੜੀ ਕੇਂਦਰੀ ਸਭਾ ਉਹ ਪੇਂਡੂ ਲੈਵਲ ਦੇ ਜੋ ਸਿਰਜਣਾਤਮਕ ਲੇਖਕ ਹੈ ਉਹਨਾਂ ਲਈ ਆ ਉਹ ਚੱਲੀ। ਪਰ ਹੁਣ ਪਿਛਲੇ 15-20 ਸਾਲ ਤੋਂ ਜਿਹੜੀਆਂ ਦੋਨੋਂ ਸੰਸਥਾਵਾਂ ਨੇ ਇਹ ਟੋਟਲੀ ਆਪਣਾ ਜਿਹੜਾ ਉਦੇਸ਼ ਹੈ ਉਹਨੂੰ ਬਿਲਕੁਲ ਇਗਨੋਰ ਕਰ ਚੁੱਕੀਆਂ ਔਰ ਇੱਥੇ ਟੋਟਲ ਪੂਰੀ ਤਰ੍ਹਾਂ ਨਾਲ ਜਿਹੜੀ ਸਿਆਸੀ ਰੰਗਤ ਵਾਲੀ ਜਿਹੜੀ ਸੋਚ ਹੈ ਉਹ ਭਾਰੂ ਹੋ ਗਈ ਹੈ। ਜਿਹੜੀਆਂ ਪਾਰਟੀਆਂ ਨੇ, ਗਰੁੱਪ ਨੇ, ਉਹ ਬਿਲਕੁਲ ਕਲੋਜ ਡੋਰ ਪਹਿਲਾਂ ਮੀਟਿੰਗ ਕਰਦੇ ਨੇ ਔਰ ਬੜੇ ਸਪੱਸ਼ਟ ਰੂਪ ਦੇ ਵਿੱਚ ਅਹੁਦੇ ਆ ਜਿਹੜੇ ਉਹ ਵੰਡੇ ਜਾਂਦੇ ਨੇ ਔਰ ਫਿਰ ਉਸੇ ਅਹੁਦਿਆਂ ਦੇ ਮੁਤਾਬਕ ਥੱਲੇ ਡਾਇਰੈਕਸ਼ਨਾਂ ਜਾਂਦੀਆਂ ਔਰ ਜਿਹੜੀ ਚੋਣ ਆ ਉਹ ਹੁੰਦੀ ਹੈ। ਔਰ ਜੋ ਸਧਾਰਨ ਬੰਦਾ ਜੇ ਕੋਈ ਲੇਖ ਚਾਹੇ ਵੀ ਮੈਂ ਇਸ ਅਕੈਡਮੀ ਦੇ ਵਿੱਚ ਜਾਂ ਕੇਂਦਰੀ ਸਭਾ ਦੇ ਵਿੱਚ ਆ ਜਾਵਾਂ ਔਰ ਆ ਕੇ ਕੋਈ ਕੰਮ ਕਰ ਲਵਾਂ, ਤਾਂ ਉਹਦੇ ਲਈ ਅੱਜ 1% ਵੀ ਸਕੋਪ ਨਹੀਂ ਹੈ ਕਿ ਉਹ ਆ ਚੁਣਿਆ ਜਾਵੇ। ਇੰਨੀ ਬੋਗਸ ਔਰ ਆਪਣੇ ਚੁਆਇਸ ਵਾਲੇ ਮਿੱਤਰਾਂ ਪਿਆਰਿਆਂ ਦੀ ਭਰਤੀ ਅਕੈਡਮੀ ਦੇ ਵਿੱਚ ਹੋ ਗਈ ਹੈ ਵੀ ਤੁਸੀਂ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵੀ ਉਹ ਕੌਣ ਮੈਂਬਰ ਨੇ, ਕੀ ਲਿਖਦੇ ਨੇ ਜਾਂ ਕੀ ਉਹਨਾਂ ਦੀ ਬੈਕਗ੍ਰਾਉਂਡ ਹੈ। ਇੱਕ ਉਦਾਹਰਨ ਮੈਂ ਪਹਿਲਾਂ ਵੀ ਕਈ ਵਾਰ ਦਿੱਤੀ ਹੈ ਵੀ ਸਾਹਿਤ ਅਕੈਡਮੀ ਲੁਧਿਆਣੇ ਦਾ ਇੱਕ ਡਾਕਟਰ ਮੈਂਬਰ ਬਣਾਇਆ ਹੋਇਆ ਔਰ ਉਹਦੀ ਕਿਤਾਬ ਦਾ ਜ਼ਿਕਰ ਕੀਤਾ ਹੋਇਆ ਕੰਦਾਂ ਦੀ ਸੰਭਾਲ, ਇਸ ਪੁਸਤਕ ਦੇ ਨਾਂ ਦੇ ਉਹਨੂੰ ਮੈਂਬਰਸ਼ਿਪ ਦਿੱਤੀ ਹੈ। ਮੈਂ ਲਾਇਬ੍ਰੇਰੀ ਦੇ ਵਿੱਚ ਵੀ ਜਾ ਕੇ ਖੋਜ ਕੀਤੀ ਹੈ, ਮੈਂ ਉਸ ਸਮੇਂ ਦੇ ਪ੍ਰਬੰਧਕਾਂ ਨੂੰ ਵੀ ਪੁੱਛਿਆ ਵੀ ਇਹ ਕਿਤਾਬ ਦਿਖਾ ਤਾਂ ਦਿਓ। ਮੈਂ ਡਾਕਟਰ ਨੂੰ ਵੀ ਫੋਨ ਕੀਤਾ ਵੀ ਇਹ ਕਿਤਾਬ ਅਸੀਂ ਦੇਖਣਾ ਚਾਹੁੰਦੇ ਹਾਂ ਪਰ ਉਹ ਕਿਤਾਬ ਮੈਨੂੰ ਅੱਜ ਤੱਕ ਨਹੀਂ ਮਿਲੀ। ਤਾਂ ਇਸ ਤਰ੍ਹਾਂ ਦੀ ਭਰਤੀ ਹੋ ਗਈ ਹੈ, ਜਦੋਂ ਇਸ ਤਰ੍ਹਾਂ ਦੇ ਲੋਕ ਮੈਂਬਰ ਬਣ ਗਏ ਤਾਂ ਕੁਦਰਤੀ ਤੌਰ 'ਤੇ ਉਹ ਆਪਣੇ ਆਕਾਮਾਂ ਨੂੰ ਵੋਟਾਂ ਜਿਹੜੀਆਂ ਹੈਗੀਆਂ ਦਿੰਦੇ ਹੈ। ਇਹੀ ਹਾਲ ਹੈ ਜਿਹੜਾ ਕੇਂਦਰੀ ਸਭਾ 'ਚ ਹੈ, ਬਿਲਕੁਲ ਚੁਣੇ ਜਾਂਦੇ ਨੇ ਵੀ ਇਸ ਗਰੁੱਪ ਨੂੰ ਪ੍ਰਧਾਨਗੀ, ਇਸ ਨੂੰ ਸੀਨੀਅਰ ਮੀਤ ਪ੍ਰਧਾਨ, ਇਸ ਨੂੰ ਆਹ, ਅਤੇ ਉਸੇ ਮੁਤਾਬਕ ਜਿਹੜੇ ਹੈ ਥੱਲੜੇ ਜਿਹੜੇ ਲੋਕ ਹੈ ਉਹ ਵੋਟਾਂ ਦੇ ਜਾਂਦੇ ਹੈ। ਪਹਿਲਾਂ ਪਹਿਲਾਂ ਲੋਕਾਂ ਨੇ ਕੁਛ ਕੁ ਨੇ ਯਤਨ ਕੀਤਾ ਵੀ ਅਸੀਂ ਸ਼ਾਇਦ ਇੱਕ ਲੇਖ ਦੇ ਤੌਰ 'ਤੇ ਆ ਜਾਵਾਂਗੇ ਚੁਣ ਕੇ, ਪਰ ਉਹਨਾਂ ਨੂੰ ਕਾਮਯਾਬੀ ਨਹੀਂ ਮਿਲੀ। ਇਸ ਲਈ ਹੁਣ ਇਹ ਸਥਿਤੀ ਹੈ ਵੀ ਕੋਈ ਚੰਗਾ ਲੇਖ, ਸਥਾਪਿਤ ਲੇਖ ਜਾਂ ਜੋ ਲਿਖਣਾ ਵਧੀਆ ਕੰਮ ਕਰਨਾ ਚਾਹੁੰਦਾ ਪੰਜਾਬੀ ਸਾਹਿਤ ਭਾਸ਼ਾ ਦੀ ਪ੍ਰਮੋਸ਼ਨ ਲਈ, ਉਹ ਅੱਗੇ ਆਉਂਦਾ ਹੀ ਨਹੀਂ। ਜੇ ਆਉਣ ਦੀ ਜ਼ਰੂਰਤ ਕਰੂਗਾ ਉਹਨੂੰ ਪਤਾ ਵੀ ਹਾਰ ਉਹਦੀ ਯਕੀਨੀ ਹੈ। ਇਸ ਤਾਂ ਇਹ ਜਿਹੜੀ ਸਥਿਤੀ ਹੈ ਇਹ ਦੋਨਾਂ ਸੰਸਥਾਵਾਂ ਦੀ ਬਣ ਗਈ ਹੈ। ਇਸ ਕਰਕੇ ਜਿਹੜਾ ਪੰਜਾਬੀ ਸਾਹਿਤ ਹੈ, ਖਾਸ ਕਰ ਸਿਰਜਣਾਤਮਕ ਸਾਹਿਤ ਹੈ ਜਿਹੜਾ, ਉਹਦੀ ਪ੍ਰਮੋਸ਼ਨ ਦੇ ਵਿੱਚ ਬਹੁਤ ਵੱਡਾ ਜਿਹੜਾ ਹੈਗਾ ਇਸ ਟਾਈਮ ਇੱਕ ਖੱਪਾ ਪੈਦਾ ਹੋ ਗਿਆ, ਧੱਕਾ ਲੱਗ ਰਿਹਾ ਪੰਜਾਬੀ ਸਾਹਿਤ ਨੂੰ, ਜੋ ਜਥੇਬੰਦਕ ਤੌਰ 'ਤੇ ਕੰਮ ਹੋਣੇ ਚਾਹੀਦੇ ਨੇ ਉਹ ਨਹੀਂ ਹੋ ਰਹੇ। ਇੱਕ ਇੱਥੇ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਦੇ ਵੱਲੋਂ ਇੱਕ ਬੁੱਕ ਸੈਂਟਰ ਦਾ ਕੋਨਸੈਪਟ ਸੀ,
ਸ਼ਾਇਦ 3-4 ਦੁਕਾਨਾਂ ਬਣ ਗਈਆਂ ਨੇ, ਬਾਕੀ ਹਾਲੇ ਸਾਰਾ ਕੁਛ ਖੁੱਲ੍ਹਾ ਪਿਆ, ਉੱਦਾਂ ਹੀ ਪਿਆ ਵਾ। ਉਹ ਕਹਾਣੀ ਕਿੱਥੇ ਪਹੁੰਚੀ ਹੈ? ਇਸ ਤੋਂ ਪਹਿਲਾਂ ਸਮੇਂ ਸਮੇਂ 'ਤੇ ਤੁਸੀਂ ਆਰਟੀ ਥਰੂ ਹੋਰ ਕਈ ਸਾਧਨਾਂ ਰਾਹੀਂ ਦੱਸਦੇ ਰਹੇ ਹੋ ਕਿ ਕਿੱਦਾਂ ਇੱਕ ਪਬਲਿਸ਼ਰ ਨੂੰ ਜਿਹੜਾ ਬੁੱਕ ਸੈਂਟਰ ਦੇਣ ਦਾ ਮਾਮਲਾ ਆਇਆ ਸੀ ਫ੍ਰੀ ਦੇ ਵਿੱਚ, ਜਾਂ ਉਹ ਤੋਂ ਬਿਨਾਂ ਕੋਈ ਪੈਸੇ ਲੈਂਦੇ, ਇਹਦਾ ਕੀ ਹਿਸਾਬ ਕਿਤਾਬ ਆ, ਕੀ ਕਿਰਾਇਆ ਲਿਆ ਜਾਂਦਾ ਵਾ, ਇਹਦਾ ਟੋਟਲ ਜਿਹੜਾ ਬਜਟ ਹੈ ਸਾਲਾਨਾ ਦਾ, ਉਹਦੇ ਵਿੱਚ ਕਿੰਨੀ ਕੁ ਵਾਰ ਆਮ ਜਿਹੜੇ ਮੈਂਬਰ ਨੇ ਉਹਨਾਂ ਦੀ ਮੀਟਿੰਗ ਹੁੰਦੀ ਹੈ, ਉਹਨਾਂ ਸਾਹਮਣੇ ਰੱਖਿਆ ਜਾਂਦਾ, ਇਹਦਾ ਕੀ ਹੈ ਸਾਰਾ ਸੱਚ? ਇਹਦਾ ਸੱਚ ਇਹ ਹੈ ਵੀ ਜਿਹੜੇ ਪ੍ਰਬੰਧਕ ਹੈ, ਜਿਵੇਂ ਮੈਂ ਪਹਿਲਾਂ ਹੀ ਕਿਹਾ ਵੀ ਇੱਕ ਗਰੁੱਪ ਸਟੈਬਲਿਸ਼ਡ ਗਰੁੱਪ ਨੇ, ਹਰ ਗਰੁੱਪ ਕੋਲ 400-500 ਦੇ ਲਗਭਗ ਵੋਟਾਂ ਨੇ, ਉਹ ਜੋ ਜੀ ਕਰਦਾ ਉਸ ਨੂੰ ਚੁਣਦੇ ਹੈ। ਅਤੇ ਮੈਂ ਇੱਕ ਯਤਨ ਕੀਤਾ ਸੀ ਪਿਛਲੇ 3-4 ਸਾਲ ਤੋਂ ਵੀ ਇਹ ਜਿਹੜੀਆਂ ਇਹਨਾਂ ਦੀਆਂ ਗਤੀਵਿਧੀਆਂ ਨੇ ਉਹਨਾਂ ਨੂੰ ਲੋਕਾਂ ਨਾਲ ਟਰਾਂਸਪੇਰੈਂਟ ਢੰਗ ਦੇ ਨਾਲ ਸਾਂਝਾ ਕੀਤਾ ਜਾਵੇ, ਪਰ ਕਿਉਂਕਿ ਹੈਵੀ ਹੈ, ਮੈਂ ਫੇਸਬੁੱਕ ਰਾਹੀਂ ਔਰ ਈਮੇਲ ਰਾਹੀਂ ਜੋ ਚਿੱਠੀ ਪੱਤਰ ਸੀ ਉਹ ਲੋਕਾਂ ਨਾਲ ਸਾਂਝੇ ਕਰਦਾ ਰਿਹਾ। ਇਹਨਾਂ ਪ੍ਰਬੰਧਕਾਂ ਕੋਲ ਕਿਉਂਕਿ ਉਹਦਾ ਕੋਈ ਜਵਾਬ ਨਹੀਂ ਹੁੰਦਾ, ਇਸ ਲਈ ਇਹਨਾਂ ਨੇ ਹਮੇਸ਼ਾ ਹੀ ਜਾਂ ਤਾਂ ਜਵਾਬ ਟਾਲਿਆ ਜਾਂ ਹੈ ਨਹੀਂ ਜਾਂ ਫਿਰ ਦੱਸਦੇ ਹਾਂ ਇਹ ਕਹਿ ਕੇ ਟਾਲਦੇ ਰਹੇ ਆ। ਇਹਨਾਂ ਕੋਲ ਦੇਣ ਨੂੰ ਕੋਈ ਜਵਾਬ ਹੈ ਹੀ ਨਹੀਂ, ਇਸ ਲਈ ਮੈਂ ਬਿਨਾਂ ਤੱਥਾਂ ਤੋਂ ਬਹੁਤੇ ਠੋਸ ਗੱਲਾਂ ਨਹੀਂ ਦੱਸ ਸਕਦਾ, ਪਰ ਜੋ ਸੁਣੀਆਂ ਸੁਣਾਈਆਂ ਗੱਲਾਂ ਅਨਕਨਫਰਮਡ ਨੇ ਔਰ ਉਹ ਗੱਲਾਂ ਮੈਂ ਕੁਛ ਸਾਂਝੀਆਂ ਕਰ ਸਕਦਾ। ਔਰ ਜੇ ਇਹਨਾਂ ਨੂੰ ਲੱਗੇ, ਮੇਰੇ ਪ੍ਰਬੰਧਕਾਂ ਨੂੰ ਬੇਨਤੀ ਹੈ, ਉਹ ਮੈਨੂੰ ਆਮ ਕਹਿੰਦੇ ਵੀ ਤੁਸੀਂ ਬਿਨਾਂ ਵੈਰੀਫਾਈ ਗੱਲ ਕਰ ਦਿੰਦੇ ਹੋ, ਸੱਚ ਹੋਰ ਹੁੰਦਾ। ਮੈਂ ਇਹਨਾਂ ਨੂੰ ਇਹ ਕਹਿਣਾ ਵੀ ਮੈਂ ਸੱਚ ਜਾਣਨ ਲਈ ਤਾਂ ਤੁਹਾਨੂੰ ਚਿੱਠੀ ਲਿਖਦਾ, ਸੱਚ ਤੁਸੀਂ ਦੱਸਦੇ ਕਿਉਂ ਨਹੀਂ? ਇਹ ਨਹੀਂ ਦੱਸਦੇ, ਕਹਿ ਦਿੰਦੇ ਨੇ ਵੀ ਤੁਸੀਂ ਅਧੂਰੀ ਜਾਣਕਾਰੀ ਹੁੰਦੀ ਹੈ, ਪਰ ਇਹਨਾਂ ਨੇ ਜਾਣਕਾਰੀ ਕਦੇ ਪੂਰੀ ਕੀਤੀ ਨਹੀਂ। ਮੇਰਾ ਇਹ ਵੀ ਗਿਲਾ ਹੈ ਵੀ ਇਹਨਾਂ ਕੋਲ ਇੱਕ ਵੈਬਸਾਈਟ ਹੈ ਪੰਜਾਬੀ ਸਾਹਿਤ ਅਕੈਡਮੀ ਦੀ, ਉਹਦਾ ਖਰਚਾ ਵੀ 4-5 ਹਜ਼ਾਰ ਰੁਪਈਆ ਮੇਰੇ ਸੁਣਨ ਮੁਤਾਬਕ ਪੈਂਦਾ, ਪਰ ਉਹ ਕਦੇ ਅਪਡੇਟ ਨਹੀਂ ਹੁੰਦੀ, ਪੁਰਾਣੀ ਹੈ, ਉਹ ਕਿਉਂ ਨਹੀਂ ਕਰਦੇ? 4-5 ਹਜ਼ਾਰ ਮਹੀਨੇ ਦਾ, ਸਾਲ ਦਾ, ਕਿੰਨਾ ਕੁ ਵੀ ਪੈਂਦਾ ਹੋਣਾ? ਹਾਂ, ਕਿਉਂਕਿ ਦੱਸਦੇ ਨਹੀਂ, ਮੈਂ ਪੁੱਛਿਆ ਦੱਸਦੇ ਨਹੀਂ, ਪਰ ਜੋ ਲੋਕ ਦੱਸਦੇ ਨੇ 4-5 ਹਜ਼ਾਰ ਰੁਪਏ ਸਾਲ ਦਾ ਖਰਚਾ ਉਹਦਾ ਪੈਂਦਾ, ਔਰ ਪਰ ਉਹਦੀ ਵਰਤੋਂ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ? ਇਹ ਗੱਲ ਸਪੱਸ਼ਟ ਹੈ, ਕਿਉਂਕਿ ਸੂਚਨਾ ਪਾਰਦਰਸ਼ਕ ਢੰਗ ਨਾਲ ਸਾਂਝੀ ਨਹੀਂ ਕਰਨਾ ਚਾਹੁੰਦੇ। ਹੁਣ ਗੱਲ ਜੋ ਤੁਹਾਡਾ ਸਵਾਲ ਹੈ ਪਬਲੀਕੇਸ਼ਨ ਦਾ, ਠੀਕ ਹੈ, ਹੁਣ ਇਹ ਕਹਿੰਦੇ ਜੀ ਬੁੱਕ ਕਲਚਰ ਨੂੰ ਅਸੀਂ ਪ੍ਰਮੋਟ ਕਰਨਾ, ਅਸੀਂ ਇਹ ਕਹਿ ਰਹੇ ਹਾਂ ਵੀ ਬੁੱਕ ਕਲਚਰ ਬਿਲਕੁਲ ਪ੍ਰਮੋਟ ਹੋਣਾ ਚਾਹੀਦਾ, ਪਰ ਉਹ ਜੇ ਕੋਈ ਅਕੈਡਮੀ ਮਦਦ ਕਰਦੀ ਹੈ ਕਿਸੇ ਪ੍ਰਕਾਸ਼ਕ ਦੀ, ਤਾਂ ਉਹਦੇ ਲਿਟਰੇਚਰ ਦਾ ਕੋਈ ਨਾ ਕੋਈ ਉਹਦਾ ਉਦੇਸ਼ ਵੀ ਹੋਣਾ ਚਾਹੀਦਾ, ਲਿਟਰੇਚਰ ਦੀ ਪ੍ਰਮੋਸ਼ਨ ਦਾ। ਇਹਦਾ ਇਕੱਲਾ ਮਕਸਦ ਇਹ ਨਹੀਂ ਹੁੰਦਾ ਵੀ ਪਬਲਿਸ਼ਰ ਨੂੰ ਦੁਕਾਨ ਦੇਣ ਨਾਲ ਹੀ ਜਿਹੜੀ ਪ੍ਰਮੋਸ਼ਨ ਹੋ ਜੂਗੀ। ਹੁਣ ਉਹ ਇੱਕ ਪਬਲਿਸ਼ਰ ਨੂੰ ਦੁਕਾਨ ਦਿੱਤੀ ਗਈ, ਉਸ ਤੋਂ ਬਾਅਦ ਉਹਨੂੰ ਖਾਲੀ ਕਰਾਈ ਗਈ, ਖਾਲੀ ਕਰਾ ਕੇ ਗੈਲਰੀ ਦੇ ਵਿੱਚ ਸ਼ਿਫਟ ਕਰਾਈ ਗਈ, ਔਰ ਉਸ ਟਾਈਮ ਐਗਰੀਮੈਂਟ ਕੀਤਾ ਗਿਆ ਉਸ ਪਬਲਿਸ਼ਰ ਨਾਲ ਵੀ ਤੇਰਾ ਜਿਹੜਾ 35,000 ਰੁਪਈਆ ਉਹ ਮਾਫ਼ ਕਰ ਦੇਵੇ, ਔਰ ਉਹਦਾ ਦਸਤਾਵੇਜ਼ ਮੇਰੇ ਕੋਲ ਹੈ, ਉਸ 'ਤੇ ਉਸ ਸਮੇਂ ਦੇ ਅਹੁਦੇਦਾਰਾਂ ਦੇ ਦਸਤਖਤ ਨੇ, ਉਹਨੂੰ 35,000 ਕਰਾਇਆ ਜਿਹੜਾ ਮਾਫ਼ ਕੀਤਾ, ਔਰ ਗੈਲਰੀ ਦੇ ਵਿੱਚ ਵੀ ਲਿਖਿਆ ਵੀ ਇਹ ਫ੍ਰੀ ਰਹੇਗਾ, ਉਹ ਵੀ ਐਗਰੀਮੈਂਟ ਦੀ ਕਾਪੀ ਮੇਰੇ ਕੋਲ ਹੈ ਰਿਹਾ ਵੀ। ਫਿਰ ਅਸੀਂ ਪ੍ਰੈਸ਼ਰ ਬਣਾਇਆ, ਫਿਰ ਉਹ ਸ਼ਿਫਟ ਕੀਤਾ, ਹੁਣ ਜਿਹੜਾ ਬਿਜਲੀ ਦਾ ਬਿੱਲ ਹੈ ਉਹ ਇਹ, ਅਸੀਂ ਇਹਨਾਂ ਨੂੰ ਬੇਨਤੀ ਕੀਤੀ ਵੀ ਹਰ ਇੱਕ ਦੁਕਾਨਦਾਰ ਦਾ ਆਪਣਾ ਬਿੱਲ ਹੋਵੇ, ਉਹਦੇ ਕਈ ਇਹ ਹੈ ਵੀ ਅਗਲਾ ਭਰੇ ਨਾ ਭਰੇ ਉਹ ਕੱਟਿਆ ਜਾਊਗਾ, ਉਹਦੀ ਜ਼ਿੰਮੇਵਾਰੀ ਹੈ, ਪਰ ਅਕੈਡਮੀ ਨੇ ਆਪਣੇ ਹੀ ਮੀਟਰ ਤੋਂ 100 ਮੀਟਰ ਲਾ ਕੇ ਉਹ ਦਿੰਦਾ ਰਿਹਾ। ਉਹਦਾ ਰਿਜ਼ਲਟ ਇਹ ਹੈ ਵੀ ਉਹ ਅਕੈਡਮੀ ਨੂੰ ਆਏ ਸਾਲ ਆਏ ਮਹੀਨੇ ਬਿੱਲ ਭਰਨਾ ਪੈਂਦਾ, ਪਬਲਿਸ਼ਰ ਕਦੇ ਦਿੰਦਾ ਕਦੇ ਨਹੀਂ ਦਿੰਦਾ। ਫਿਰ ਹੋਰ ਇਨਕਰੋਚਮੈਂਟ ਕਰਾਈ ਗਈ, ਹੁਣ ਪਿੱਛੇ ਜੇ ਪਿੱਛੇ ਉਸਨੇ ਇੱਕ ਛੱਪਰ ਪਾਲਿਆ, ਪਰ ਜੋ ਮਰਜ਼ੀ ਹੈ ਉਹ ਪਬਲਿਸ਼ਰ ਜਿਹੜਾ ਹੈਗਾ ਆਪਣੀ ਮਰਜ਼ੀ ਨਾਲ ਕਰ ਰਿਹਾ। ਕਿਰਾਇਆ ਪਹਿਲਾਂ ਬਹੁਤ ਘੱਟ ਸੀ, ਅਸੀਂ ਪ੍ਰੈਸ਼ਰ ਪਾਇਆ ਤਾਂ ਵਧਿਆ, ਹੁਣ ਕੋਈ ਪਤਾ ਨਹੀਂ ਵੀ ਉਹ ਕਿਰਾਇਆ ਕਿੰਨਾ। ਇੱਕ ਕੈਲੇ ਸਾਹਿਬ ਨੇ ਪਿੱਛੇ ਜਿਹੀ ਰਿਪੋਰਟ ਛਾਪੀ ਸੀ, ਉਹਨਾਂ ਨੇ ਸਾਂਝੀ ਵੀ ਕੀਤੀ ਮੈਂਬਰਾਂ ਨਾਲ, ਈਮੇਲ 'ਤੇ ਮੈਂਬਰਾਂ ਨੂੰ ਪਾਈ ਵੀ, ਉਹਦੇ ਵਿੱਚ ਤਾਂ ਉਹਨਾਂ ਨੇ ਕਾਫੀ ਦਿਖਾਇਆ ਹੋਇਆ ਵੀ ਉਸ ਪਬਲਿਸ਼ਰ ਰਾਹੀਂ ਕਾਫੀ ਜਿਹੜਾ ਬਕਾਇਆ ਹਲੇ ਵੀ ਖੜ੍ਹਾ, ਉਹ ਖੜ੍ਹਾ ਰਹਿੰਦਾ, ਮਾਫ਼ ਹੋ ਜਾਂਦਾ, ਕੀ ਹੁੰਦਾ ਇਹ ਦੱਸਦੇ ਨਹੀਂ, ਇਸ ਕਰਕੇ ਪੱਕੇ ਤੌਰ 'ਤੇ ਕੁਛ ਨਹੀਂ। ਪਰ ਇੱਕ ਗੱਲ ਜ਼ਰੂਰ ਹੈ ਵੀ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਆਪਣੇ ਜਿਹੜੇ ਪਬਲਿਸ਼ਰ ਨੇ ਉਹਨਾਂ ਨਾਲ ਕੀਤੀ ਜਾਵੇ। ਇੱਕ ਹੋਰ ਗੱਲ, ਜਿਹੜੀ ਕੰਟੀਨ ਉੱਥੇ ਖੁੱਲ੍ਹੀ ਹੈ ਉਹਦੇ ਬਾਰੇ ਵੀ ਅਸੀਂ ਪੁੱਛਿਆ ਇਹਨਾਂ ਤੋਂ ਕਈ ਵਾਰ, ਮੈਂ ਪੁੱਛਿਆ ਵੀ ਕਿੰਨਾ ਕਿਰਾਇਆ, ਉਹ ਵੀ ਬਹੁਤ ਘੱਟ ਕਿਰਾਏ 'ਤੇ ਹੈ, ਦੱਸਦੇ ਨਹੀਂ ਹਨ। ਕਈ ਚਿੱਠੀਆਂ ਵੀ ਲਿਖੀਆਂ, ਪਰ ਇੱਕ ਜਾਣਕਾਰੀ ਇਹ ਹੈ ਵੀ ਬਹੁਤ ਘੱਟ ਕਿਰਾਏ 'ਤੇ ਦਿੱਤੀ ਗਈ ਸੀ, ਸਾਡੇ ਪ੍ਰੈਸ਼ਰ ਤੋਂ ਬਾਅਦ ਪਤਾ ਲੱਗਿਆ ਵੀ ਕਿਰਾਇਆ ਵਧਾ ਦਿੱਤਾ ਗਿਆ, ਪਰ ਕਿੰਨਾ ਕਿਰਾਇਆ ਇਸ ਸਥਿਤੀ ਦਾ ਕੋਈ ਪਤਾ ਨਹੀਂ। ਜੋ ਤੀਸਰੀ ਦੁਕਾਨ ਹੈ ਜਿਹਦੇ ਆਪ ਅਕੈਡਮੀ
ਚਲਾਉਂਦੀ ਹੈ ਉਹਦੇ ਵਿੱਚ ਵੀ ਨਿਯਮ ਬਣਾਏ ਗਏ ਸੀ ਕੁਛ ਠੀਕ ਸੀ ਲੇਖਕਾਂ ਨੂੰ ਪ੍ਰਮੋਟ ਕਰਨ ਦੇ ਪਰ ਉਹ ਵੀ ਨਿਯਮ ਤੋੜ ਕੇ ਪੂਰੀ ਤਰ੍ਹਾਂ ਇੱਕੋ ਹੀ ਪ੍ਰਕਾਸ਼ਕ ਦੀਆਂ ਕਿਤਾਬਾਂ ਸੀ ਜਿਹੜੀਆਂ ਉਹ ਉੱਥੇ ਵੇਖੀਆਂ ਗਈਆਂ ਔਰ ਉਹਨੂੰ ਸੇਲ ਦਿਖਾਇਆ ਗਿਆ ਮੇਰੇ ਇਤਰਾਜ਼ ਕਰਨ 'ਤੇ ਉਹ ਪਬਲਿਕ ਪ੍ਰਕਾਸ਼ਕ ਦੀਆਂ ਕਿਤਾਬਾਂ ਵੇਚਣੀਆਂ ਹਟ ਗਏ ਉਹਦੇ ਜਿਹੜੇ ਚੈੱਕ ਸੀ ਉਹ ਤਿਆਰ ਪਏ ਸੀ ਔਰ ਦਿੱਤੇ ਜਾ ਰਹੇ ਸੀ ਜੋ ਲੱਖਾਂ 'ਚ ਸੀ ਔਰ ਜੋ ਲੇਖਕਾਂ ਦੀਆਂ ਦਸ ਦਸ ਵੀਹ ਵੀਹ ਪੰਜਾਹ ਪੰਜਾਹ ਰੁਪਏ ਦੇ ਬਿੱਲ ਹੈ ਉਹ ਹਲੇ ਤੱਕ ਨਹੀਂ ਭੁਗਤਾਏ ਮੈਂ ਉਹਦੇ ਵਿੱਚ ਇੱਕ ਸਬੂਤ ਹਾਂ ਮੇਰੇ ਕੁਛ ਹੀ ਵੀ 50,000 ਰੁਪਏ ਦਾ ਕੋਈ ਉੱਥੇ ਬਿੱਲ ਹੈਗਾ ਅੱਜ ਤੱਕ ਮੈਨੂੰ ਉਹਦੀ ਪੇਮੈਂਟ ਨਹੀਂ ਹੋਈ ਮੈਨੂੰ ਕੋਈ ਪੇਮੈਂਟ ਤਾਂ ਗੱਲ ਨਹੀਂ ਹੈ ਗੱਲ ਰੂਲਾਂ ਦੀ ਹੈ ਵੀ ਵੱਡੇ ਪ੍ਰਕਾਸ਼ਕਾਂ ਦੇ ਲੱਖਾਂ ਦੇ ਬਿੱਲ ਫੌਰੀ ਤੌਰ 'ਤੇ ਭੁਗਤਾਏ ਗਏ ਔਰ ਇੱਕ ਜਿਹੜੇ ਸਧਾਰਨ ਲੇਖਕ ਹੈ ਸ਼ਾਇਦ ਉਹਨਾਂ ਦੇ ਬਹੁਤ ਸਾਰੇ ਜਿਹੜੀ ਪੇਮੈਂਟ ਆ ਉਹ ਹਾਲੇ ਤੱਕ ਪੈਂਡਿੰਗ ਹੈ ਦੂਜਾ ਔਰ ਉਹ ਜੇ ਉਹਦਾ ਪੂਰਾ ਹਿਸਾਬ ਲਾਈਏ ਤਾਂ ਬਹੁਤ ਵੱਡੇ ਘਾਟੇ ਦੇ ਵਿੱਚ ਅਕੈਡਮੀ ਹੈ ਜਿਹੜੀ ਉਹ ਕੰਮ ਕਰ ਰਹੀ ਹੈ ਦੁਕਾਨ ਚਲਾ ਰਹੀ ਹੈ ਪਰ ਇਹਨਾਂ ਨੂੰ ਕਿਹਾ ਵੀ ਜ਼ਰੂਰੀ ਨਹੀਂ ਜੇ ਇੱਕ ਫੈਸਲਾ ਲੈ ਲਿਆ ਉਹਨੂੰ ਬਦਲਣਾ ਚਾਹੀਦਾ ਅਕੈਡਮੀ ਦੇ ਜਿਹੜੇ ਹਿੱਤ ਹੈ ਉਹਦਾ ਖਿਆਲ ਰੱਖ ਕੇ ਦੁਕਾਨ ਜੇ ਨਹੀਂ ਚੱਲਦੀ ਬੰਦ ਕਰ ਦਿਓ ਪਰ ਨਹੀਂ ਹੋ ਰਹੀ ਘਾਟੇ ਦੇ ਵਿੱਚ ਚੱਲ ਰਹੀ ਹੈ ਇਸ ਤਰ੍ਹਾਂ ਦਾ ਜਿਹੜਾ ਪ੍ਰਬੰਧ ਹੈ ਉਹ ਇਹ ਬੁੱਕ ਬਾਜ਼ਾਰ ਦਾ ਦੋ ਦੁਕਾਨਾਂ ਜਿਹੜੀਆਂ ਹੈਗੀਆਂ ਤਿੰਨ ਤੋਂ ਭਗਤ ਸਿੰਘ ਸੈਂਟਰ ਦਾ ਇੱਕ ਨਵਚੇਤ ਜਨਚੇਤਨਾ ਔਰ ਔਰ ਇੱਕ ਜਿਹੜਾ ਪੀ ਸੀ ਗਲੇਰੀ ਹੈ ਉਹ ਬਿਲਕੁਲ ਸਹੀ ਫੈਸਲੇ ਹੈ ਸਹੀ ਕਿਰਾਏ ਨੇ ਹਾਲਾਂਕਿ ਉਹ ਕਿਤਾਬਾਂ ਵੀ ਸਹੀ ਢੰਗ ਨਾਲ ਪੂਰੀ ਤਰ੍ਹਾਂ ਨਾਲ ਪ੍ਰੋਫੈਸ਼ਨਲ ਨੇ ਵੇਚਦੇ ਆ ਔਰ ਵਧੀਆ ਕਿਤਾਬਾਂ ਜਿਹੜੀਆਂ ਹੈਗੀਆਂ ਤਿੰਨਾਂ ਦੁਕਾਨਾਂ ਦੇ ਉੱਤੇ ਮਿਲਦੀਆਂ ਪਾਠਕ ਵੀ ਖੁਸ਼ ਹੈ ਔਰ ਜਿਹੜਾ ਲੇਖਕ ਹੈ ਉੱਥੇ ਉਹਦੀ ਵੀ ਤਸੱਲੀ ਹੈ ਇਸ ਤਰ੍ਹਾਂ ਦਾ ਜਿਹੜਾ ਕੰਮ ਹੈ ਇਹ ਅਕੈਡਮੀ ਨੂੰ ਕਰਨਾ ਚਾਹੀਦਾ ਨਾ ਕਿ ਖਾਸ ਤਰ੍ਹਾਂ ਦੇ ਪਬਲਿਸ਼ਰ ਹੈ ਜਿਹੜੇ ਉਹਨਾਂ ਦੀ ਪ੍ਰਮੋਸ਼ਨ ਲਈ ਉਹਨਾਂ ਨੂੰ ਖੁੱਲ੍ਹੀਆਂ ਛੁੱਟੀਆਂ ਦੇਣੀਆਂ ਚਾਹੀਦੀਆਂ ਸਿਰਫ ਇਸ ਲਈ ਕਿ ਉਹਨਾਂ ਪਬਲਿਸ਼ਰਾਂ ਕੋਲ ਵੋਟ ਬੈਂਕ ਹੈ ਔਰ ਉਹ ਸਾਡੇ ਸਮਰਥਕ ਨੇ ਤੁਸੀਂ ਆਰ ਟੀ ਆਈ ਰਾਹੀਂ ਕਈ ਤਰ੍ਹਾਂ ਦੇ ਜਿਵੇਂ ਤੁਸੀਂ ਫੌਜਦਾਰੀ ਨਿਆਂ ਪ੍ਰਬੰਧ ਨੂੰ ਚਿਤਰਿਆ ਵਾ ਆਪਣੇ ਗੱਲ ਪ੍ਰੂਫ ਦਿੱਤਾ ਵਾ ਉਸੇ ਤਰ੍ਹਾਂ ਸਾਹਿਤ ਦੀ ਕਰਪਸ਼ਨ ਨੂੰ ਵੀ ਜਿਹੜਾ ਸਮੇਂ ਸਮੇਂ 'ਤੇ ਰੂਬਰੂ ਕਰਾਉਂਦੇ ਰਹੇ ਹੋ ਤੁਸੀਂ ਇਹ ਤਾਂ ਸੀ ਪੰਜਾਬੀ ਸਾਹਿਤ ਅਕੈਡਮੀ ਲੁਧਿਆਣੇ ਦੀ ਹਾਂਜੀ ਦਿੱਲੀ ਦੀ ਸਾਹਿਤ ਅਕੈਡਮੀ ਹੋ ਗਈ ਤਾਂ ਆਪਣਾ ਚੰਡੀਗੜ੍ਹ ਸਾਹਿਤ ਅਕੈਡਮੀ ਹੋ ਗਈ ਕੇਂਦਰੀ ਸਭਾਵਾਂ ਹੋ ਗਈਆਂ ਇਹਨਾਂ ਦੇ ਵਿੱਚ ਸਭ ਕੁਛ ਕੀ ਚੱਲ ਰਿਹਾ ਕਿ ਇਹਨਾਂ ਵਿੱਚ ਵੀ ਸਭ ਅੱਛਾ ਨਹੀਂ ਵਾਲੀ ਹਾਲਤ ਹੈ ਬਿਲਕੁਲ ਜੋ ਮੈਂ 40 ਸਾਲ ਤੋਂ ਦੇਖ ਰਿਹਾ ਹੁਣ 10 ਸਾਲ ਤੋਂ ਮੈਂ ਜ਼ਿਆਦਾ ਇਸ ਗੱਲ ਵੱਲ ਧਿਆਨ ਦਿੱਤਾ ਇੱਕ 20-25-30 ਜੋ ਪ੍ਰੋਫੈਸਰ ਟਾਈਪ ਨੌਨ ਕ੍ਰੀਏਟਿਵ ਲੇਖਕ ਨੇ ਪੰਜਾਬੀ ਦੇ ਉਹ ਛਾਏ ਹੋਏ ਹੈ ਔਰ ਉਹਨਾਂ ਦਾ ਇੱਕ ਗਰੁੱਪ ਹੈ ਪੂਰਾ ਉਹ ਸਾਰੇ ਫੈਸਲੇ ਜਿਹੜੇ ਹੈਗੇ ਉਹੀ ਲੈਂਦੇ ਆ ਉਹੀ ਉਹ ਸਾਹਿਤ ਅਕੈਡਮੀ ਦਿੱਲੀ ਹੈ ਜੋ ਉਹਦੇ ਵਿੱਚ ਭਾਰੂ ਹੈ ਉਹੀ ਸਾਹਿਤ ਅਕੈਡਮੀ ਜਿਹੜੀ ਪੰਜਾਬ ਦੀ ਆਪਣੇ ਲੁਧਿਆਣੇ ਵਾਲੀ ਹੈ ਇਹਦੇ ਵਿੱਚ ਭਾਰੂ ਨੇ ਉਹੀ ਭਾਸ਼ਾ ਵਿਭਾਗ ਦੇ ਜਿਹੜੇ ਐਡਵਾਈਜ਼ਰੀ ਬੋਰਡ ਹੈ ਉਹਦੇ ਵਿੱਚ ਇਨਫਲੂਐਂਸ਼ਲ ਨੇ ਉਹੀ ਜਿਹੜੇ ਹੈਗੇ ਯੂਨੀਵਰਸਿਟੀਆਂ ਦੇ ਵਿੱਚ ਬੈਠੇ ਆ ਔਰ ਕਿੱਥੇ ਵੀ ਕਦੇ ਕੋਈ ਕੰਮ ਜਾਂ ਯੋਜਨਾ ਸਰਕਾਰ ਦੀ ਆਉਂਦੀ ਹੈ ਤਾਂ ਉਹ ਗਰੁੱਪ ਜਿਹੜਾ ਸਾਹਿਤ ਅਕੈਡਮੀ 'ਚ ਬੈਠਾ ਉਹ ਯੂਨੀਵਰਸਿਟੀ ਵਾਲਿਆਂ ਨੂੰ ਬੁਲਾ ਲੈਂਦਾ ਜਿਹੜੇ ਯੂਨੀਵਰਸਿਟੀ ਵਾਲੇ ਨੇ ਉਹ ਸਾਹਿਤ ਅਕੈਡਮੀ ਵਾਲਿਆਂ ਨੂੰ ਬੁਲਾ ਲੈਂਦੇ ਨੇ ਤਾਂ ਇਹ ਜਿਹੜੇ 20-25 ਬੰਦੇ ਨੇ ਇਹੀ ਵਿਸ਼ਵ ਕਾਨਫਰੰਸਾਂ 'ਚ ਇਹੀ ਸੈਮੀਨਾਰਾਂ 'ਚ ਇਹੀ NBT ਦੇ ਫੰਕਸ਼ਨਾਂ 'ਚ ਇਹੀ ਸਾਹਿਤ ਅਕੈਡਮੀ ਦੇ ਜੋ ਫੰਕਸ਼ਨ ਹੈ ਜੋ ਬਾਹਰਲੇ ਟੂਰ ਹੈ ਬੁੱਕਸ ਨੇ ਜਿਹੜੀਆਂ ਉਹ ਸਾਰਾ ਉਹੀ ਜਿਹੜਾ 20-25 ਦਾ ਗਰੁੱਪ ਹੈ ਉਹ ਭਾਰੂ ਹੈਵੀ ਹੈ ਇੱਕ ਦੂਜੇ ਨੂੰ ਗਲਾਈਜ ਕਰ ਰਹੇ ਨੇ ਜਿਸ ਕਾਰਨ ਜਿਹੜਾ ਪੰਜਾਬੀ ਸਾਹਿਤ ਦੀ ਹੈ ਸਹੀ ਦਿਸ਼ਾ ਦੇ ਵਿੱਚ ਤਰੱਕੀ ਨਹੀਂ ਹੋ ਰਹੀ ਇਸ ਉਦੇਸ਼ ਨੂੰ ਨੰਗਾ ਕਰਨ ਲਈ ਇਸ ਮੈਕਸਜ ਨੂੰ ਨੰਗਾ ਕਰਨ ਲਈ ਮੈਂ RTA ਦੇ ਸਾਰੇ ਸਾਹਿਤ ਅਕੈਡਮੀ ਦਿੱਲੀ ਦੇ ਪੰਜਾਬੀ ਅਕੈਡਮੀ ਜਿਹੜੀ ਦਿੱਲੀ ਹੈ ਦਿੱਲੀ ਪੰਜਾਬੀ ਅਕੈਡਮੀ ਦੇ ਔਰ ਯੂਨੀਵਰਸਿਟੀਆਂ ਦੇ ਭਾਸ਼ਾ ਵਿਭਾਗ ਦੇ NBT ਦੇ ਜਿਹੜੇ ਕਾਰਨਾਮੇ ਇਹਦੇ ਬਾਰੇ ਸੰਬੰਧਿਤ ਜੋ ਕੰਮ ਨੇ ਉਹ ਸਾਰੀਆਂ ਸੂਚਨਾਵਾਂ ਲਈਆਂ ਔਰ ਉਹਨਾਂ ਨੂੰ ਕੰਪਾਇਲ ਕਰਕੇ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਵੀ ਇਹ ਜਿਹੜਾ ਕੰਮ ਹੈ ਇਹ 10-20-30 ਬੰਦਿਆਂ ਦੇ ਹੱਥ 'ਚ ਹੈ ਜਿੰਨਾ ਚਿਰ ਇਹਨਾਂ ਵਿਦਵਾਨਾਂ ਅਖੌਤੀ ਵਿਦਵਾਨਾਂ ਦੀ ਥਾਂ ਦੇ ਉੱਤੇ ਕ੍ਰੀਏਟਿਵ ਰਾਈਟਰ ਹੈ ਜਿਹੜੇ ਉਹ ਇਹਨਾਂ ਸੰਸਥਾਵਾਂ ਦੇ ਫੈਸਲੇ ਲੈਣ ਵਾਲੀਆਂ ਸੰਸਥਾਵਾਂ ਦੇ ਵਿੱਚ ਨਹੀਂ ਆਉਂਦੇ ਉਹਨਾਂ ਚਿਰ ਪੰਜਾਬੀ ਦਾ ਵਿਕਾਸ ਆ ਜਿਹੜਾ ਉਹ ਰੋਕਿਆ ਹੀ ਰਹਿਣਾ ਲੋਕ ਜਿਹੜੇ ਹੈ ਜੋ ਮਰਜ਼ੀ ਯਤਨ ਕਰਦੇ ਰਹੋ ਇਸੇ ਤਰ੍ਹਾਂ ਇੱਕ ਵਰਲਡ ਪੰਜਾਬੀ ਸੈਂਟਰ ਦੇ ਬਾਰੇ ਤੁਸੀਂ ਖੁਲਾਸੇ ਕੀਤੇ ਸੀ ਇਹ ਕੀ ਹੈ ਵਰਲਡ ਪੰਜਾਬੀ ਸੈਂਟਰ ਹੈ ਕੀ ਹੈ ਕੀ ਇਹ ਪੰਜਾਬੀ ਯੂਨੀਵਰਸਿਟੀ ਦਾ ਹੀ ਡਿਪਾਰਟਮੈਂਟ ਹੈ ਕੋਈ ਜਾਂ ਕੋਈ ਗਵਰਨਮੈਂਟ ਦਾ ਡਿਪਾਰਟਮੈਂਟ ਹੈ ਇਹ ਕਾਹਦੇ ਲਈ ਬਣਿਆ ਕੀ ਕੰਮ ਹੁੰਦੇ ਨੇ ਜਿਸ ਤਰ੍ਹਾਂ ਦੀ ਕਰਪਸ਼ਨ ਤੁਸੀਂ ਲਿਆਉਂਦੀ ਸੀ ਉਹਦੇ ਬਾਰੇ ਵੀ ਥੋੜ੍ਹਾ ਦੱਸੋਗੇ ਵਰਲਡ ਪੰਜਾਬੀ ਸੈਂਟਰ ਦੀ ਸਥਾਪਨਾ 10 ਸਾਲ ਪਹਿਲਾਂ ਜਦੋਂ ਪਿਛਲੀ ਕੈਪਟਨ ਸਰਕਾਰ ਸੀ ਉਸ ਟਾਈਮ ਹੋਈ ਸੀ ਔਰ ਉਸਦਾ ਮੁੱਖ ਉਦੇਸ਼ ਇਹੀ ਸੀ ਵੀ ਜਿਹੜਾ ਪੰਜਾਬੀ ਸਾਹਿਤ ਸੱਭਿਆਚਾਰ ਕਲਚਰ ਹੈ ਸਪੋਰਟਸ ਵੀ ਵਿੱਚ ਸੀ ਉਹਦੇ ਇਹਨੂੰ ਵਰਲਡ ਲੈਵਲ ਦੇ ਉੱਤੇ ਪਾਪੂਲਰਾਈਜ਼ ਕੀਤਾ ਜਾਵੇ ਖਾਸ ਕਰ ਪਾਕਿਸਤਾਨ ਵਗੈਰਾ ਦੇ ਨਾਲ ਸਾਂਝਾ ਪ੍ਰੋਗਰਾਮ ਰੱਖੇ ਜਾਣ ਹੋਏ ਵੀ
और ਉਹਦੇ ਲਈ ਗਵਰਨਮੈਂਟ ਨੇ ਇੱਕ ਪਰਮਾਨੈਂਟ ਫੰਡ ਦੇ ਤੌਰ ਦੇ ਉੱਤੇ ਕੁਝ ਕਰੋੜ ਰੁਪਈਆ ਬੈਂਕ ਦੇ ਵਿੱਚ ਜਮ੍ਹਾਂ ਕਰਾਇਆ ਤਾਂ ਜੋ ਵਾਰ ਵਾਰ ਗਵਰਨਮੈਂਟ ਤੋਂ ਨਾ ਮੰਗਿਆ ਜਾਵੇ ਔਰ ਉਹਦਾ ਜਿਹੜਾ ਵਿਆਜ ਹੈ ਉਹ 17 ਕੁ ਲੱਖ ਰੁਪਈਆ ਪਰ ਸਾਲ ਬਣਦਾ ਉਹ ਵਿਆਜ ਆਟੋਮੈਟਿਕਲੀ ਜਿਹੜੀ ਵਰਲਡ ਪੰਜਾਬੀ ਸੈਂਟਰ ਦੇ ਅਕਾਊਂਟ ਦੇ ਵਿੱਚ ਜਮ੍ਹਾਂ ਹੋ ਜਾਂਦਾ ਉਦੇਸ਼ ਇਹੀ ਹੈ ਉਹੀ ਜੋ ਆਮ ਹੁੰਦੇ ਨੇ ਵੀ ਇੰਟਰੈਕਸ਼ਨ ਕਰਨੀ ਲੇਖਕਾਂ ਨੂੰ ਬਾਹਰ ਲਿਜਾਣਾ ਬਾਹਰਲਿਆਂ ਨੂੰ ਪੰਜਾਬ ਦੇ ਵਿੱਚ ਬੁਲਾਉਣਾ ਹਿੰਦੁਸਤਾਨ ਦੇ ਵਿੱਚ ਲਿਜਾਣਾ ਕਿਤਾਬਾਂ ਛਾਪਣੀਆਂ ਪੰਜਾਬੀ ਸਾਹਿਤ ਸੱਭਿਆਚਾਰ ਦੀ ਪ੍ਰਮੋਸ਼ਨ ਨੈਸ਼ਨਲ ਇੰਟਰਨੈਸ਼ਨਲ ਲੈਵਲ 'ਤੇ ਪ੍ਰਮੋਟ ਕਰਨਾ ਇਹ ਉਹਦਾ ਉਦੇਸ਼ ਹੈ ਹੁਣ ਇਹਦਾ ਕੀ ਸੀਗਾ ਵੀ ਇੱਕ ਡਾਇਰੈਕਟਰ ਨਿਯੁਕਤ ਕਰ ਦਿੱਤਾ ਗਿਆ ਔਰ ਉਸ ਡਾਇਰੈਕਟਰ ਨੇ ਸਾਡੇ ਜੋ ਦੇਖੀਦਾ ਵੀ ਵਰਲਡ ਪੰਜਾਬੀ ਸੈਂਟਰ ਹੈ ਤਾਂ ਕੰਮ ਕਦੇ ਨਜ਼ਰ ਨਹੀਂ ਆਉਂਦਾ ਤਾਂ ਦੋਸਤਾਂ ਮਿੱਤਰਾਂ ਨੇ ਸਲਾਹ ਨਾਲ ਅਸੀਂ ਜਿਹੜੀ ਖੋਜ ਕੱਢੀ ਆਰ ਟੀ ਆਈ ਦੀ ਸੂਚਨਾ ਲਈ ਤਾਂ ਆਰ ਟੀ ਆਈ ਦੇ 2-4 ਆਰਟੀਕਲ ਆ ਜਿਹੜੇ ਮੈਂ ਕੰਪਾਇਲ ਕਰਕੇ ਛਾਪੇ ਵੀ ਹੈ ਉਹਦੇ 'ਚ ਸਾਫ਼ ਇਹ ਨਜ਼ਰ ਆਇਆ ਵੀ ਸਾਰੇ ਦਾ 17-18 ਲੱਖ ਰੁਪਈਆ ਉਹ ਇੱਕੋ ਹੀ ਵਿਅਕਤੀ ਜਿਹੜਾ ਉਹਦਾ ਡਾਇਰੈਕਟਰ ਨਿਯੁਕਤ ਕੀਤਾ ਗਿਆ ਸੀ ਉਹਦੀ ਕਾਰ ਦੇ ਲਈ ਉਹਦੇ ਟੈਲੀਫੋਨ ਦੇ ਬਿੱਲਾਂ ਲਈ ਉਹਦੇ ਬਿਜਲੀ ਦੇ ਬਿੱਲਾਂ ਲਈ ਉਹਦੇ ਜਿਹੜੇ ਹੈਗੇ ਸੀ ਇੱਧਰ ਉੱਧਰ ਦੇ ਖਰਚਿਆਂ ਲਈ ਇੱਥੋਂ ਤੱਕ ਕਿ ਜੇ ਕੋਰੀਅਰ ਸੀ ਜਿਹੜੇ ਨਿੱਜੀ ਉਹਦੇ ਖਰਚੇ ਵਿੱਚ ਜਿਹੜੇ ਫੁੱਲਾਂ ਦੇ ਜਿਹੜੇ ਹੈਗੇ ਆ ਬੁੱਕੇ ਔਰ ਹਾਸੋ ਹੀ ਨਹੀਂ ਗੱਲ ਵੀ ਜਿਹੜਾ ਨਿੰਬੂ ਪਾਣੀ ਹੈ ਉਸ ਤੱਕ ਦੇ ਜਿਹੜੇ ਖਰਚੇ ਸੀਗੇ ਉਹ ਉਸ ਪੰਜਾਬੀ ਵਰਲਡ ਸੈਂਟਰ ਦੇ ਵਿੱਚੋਂ ਹੁੰਦੇ ਰਹੇ ਪਰ ਇਹ ਕਿਰਦਾਰ ਹੈ ਹੋਇਆ ਕੱਖ ਨਹੀਂ ਪੈਸਾ ਜ਼ਰੂਰ ਖਰਚ ਹੋਇਆ ਔਰ ਮੈਂ ਸਮਝਦਾ ਵੀ ਵਰਲਡ ਪੰਜਾਬੀ ਸੈਂਟਰ ਨੇ ਪੰਜਾਬੀ ਲੇਖਕਾਂ ਨਾਲ ਪੰਜਾਬੀ ਸਾਹਿਤ ਸੱਭਿਆਚਾਰ ਨਾਲ ਧੱਕਾ ਕੀਤਾ ਔਰ ਇਹਦੀ ਪ੍ਰਮੋਸ਼ਨ ਦੀ ਥਾਂ ਇਹਦੀ ਡਿਮੋਸ਼ਨ ਕੀਤੀ ਤੁਹਾਡਾ ਕਹਿਣਾ ਵੀ ਜਿਹੜੇ ਵਰਲਡ ਪੰਜਾਬੀ ਸੈਂਟਰ ਦੇ ਉਸ ਮੁਖੀਏ ਨੇ ਵਰਲਡ ਪੰਜਾਬੀ ਸੈਂਟਰ ਨੂੰ ਨਿੰਬੂ ਵਾਂਗੂ ਨਿਚੋੜਿਆ ਉਹ ਨਿੰਬੂ ਦਾ ਖਰਚਾ ਵੀ ਜਿਹੜਾ ਹੈਗਾ ਸਰਕਾਰੀ ਖਜ਼ਾਨੇ ਦੇ ਵਿੱਚ ਉਹ ਤਾਂ ਹਾਂ ਮੈਂ ਸਾਰਾ ਤੱਤ ਛਾਪੇ ਨੇ ਹੁਣ ਕਹੋ ਤਾਂ ਹੁਣ ਵੀ ਮੈਂ ਆਪਣੀ ਵੈਬਸਾਈਟ 'ਤੇ ਦੁਬਾਰਾ ਪਾ ਦੇਣਾ ਇੱਕ ਇੱਕ ਰੁਪਈਏ ਦਾ ਹਿਸਾਬ ਕਿਤਾਬ ਅੱਛਾ ਇੱਕ ਉਹਨਾਂ ਵੱਲੋਂ ਦੋਸ਼ ਹੈਗੀ ਹੈ ਕਿ ਕਿਸੇ ਸਮੇਂ ਮਿੱਤਰ ਸੈਨ ਮੀਤ ਅਤੇ ਇੱਕ ਪੰਜਾਬੀ ਦੇ ਨਾਮ ਵਾਲਾ ਰਾਈਟਰ ਨੇ ਜਿਨ੍ਹਾਂ ਦੇ ਪਰਚੇ ਦੇ ਵਿੱਚ ਤੁਸੀਂ ਇਹ ਜਾਣਕਾਰੀ ਦਿੱਤੀ ਸੀ ਸੂਹੀ ਸਵੇਰ ਨੇ ਵੀ ਛਾਪਿਆ ਸੀ ਉਸਨੂੰ ਅਤੇ ਉਹ ਪਹਿਲਾਂ ਤੁਸੀਂ ਉਹਨਾਂ ਦੀ ਖੁਸ਼ਾਮਦ ਕਰਦੇ ਰਹੇ ਹੋ ਉਹਨਾਂ ਨੂੰ ਜਿਹੜਾ ਹੈਗਾ ਬੜੇ ਸਨਮਾਨ ਪੱਤਰ ਦਿੰਦੇ ਰਹੇ ਹੋ ਕੀ ਸੱਚ ਹੈ ਇਹ ਜਿਹੜਾ ਸਨਮਾਨ ਹੈ ਉਹ ਪਹਿਲੀ ਗੱਲ ਤਾਂ ਇਹ ਵੀ ਹੁਣ ਮੈਨੂੰ ਇਹ ਵੀ ਦੱਸਦੇ ਨਾ ਵੀ ਹੁਣ ਮੈਂ ਉਹਨਾਂ ਤੋਂ ਕੀ ਲਿਆ ਜਾਂ ਪਹਿਲਾਂ ਉਹਨਾਂ ਤੋਂ ਮੈਂ ਕੀ ਲੈਣਾ ਸੀ ਜਿਹਦੇ ਲਈ ਕੀਤਾ ਸਾਡੀ ਜਿਹੜੀ ਇਹ ਸੰਘਰਸ਼ ਹੈ ਇਹ ਇੱਕ ਵਿਅਕਤੀ ਦੇ ਖਿਲਾਫ਼ ਨਹੀਂ ਹੈ ਔਰ ਮੈਂ ਪਹਿਲਾਂ ਮੈਂ ਆਪਣੇ ਅਵਾਰਡ ਵਗੈਰਾ ਲੈਣਾ ਉਸ ਤੋਂ ਬਾਅਦ ਮੈਂ ਉਹਨੂੰ ਛੇੜਦਾ ਕਿਉਂਕਿ ਇਹ ਆਮ ਹੈ ਵੀ ਜੇ ਤੁਸੀਂ ਕਿਸੇ ਸੰਸਥਾ ਨੂੰ ਛੇੜੋ ਤਾਂ ਇਹੀ ਚਿੱਕੜ ਚੱਲਦਾ ਵੀ ਆਹ ਮੰਗਦੇ ਹੋ ਇਸ ਲਈ ਦਿੱਤਾ ਮੈਂ ਦਿੱਲੀ ਦੀ ਸਾਹਿਤ ਅਕੈਡਮੀ ਜਿਹੜੀ ਆਪਣੀ ਹੈ ਉਹਦੇ ਖਿਲਾਫ਼ ਲਿਖਿਆ ਔਰ ਉਹਦੇ ਖਿਲਾਫ਼ ਲਿਖਿਆ ਵੀ ਇਹ ਅਨੁਵਾਦ ਨਹੀਂ ਕਰਦੇ ਪੰਜਾਬੀ ਸਾਹਿਤ ਜਿਹੜੀਆਂ ਅਵਾਰਡ ਬੁੱਕਸ ਨੇ ਤਾਂ ਉਹ ਹੁਣ ਮੇਰੇ 'ਤੇ ਕੀ ਦੋਸ਼ ਲਾਉਣਗੇ ਕਿ ਅਵਾਰਡ ਮੰਗਦਾ ਇਸ ਕਰਕੇ ਲਿਖਦਾ ਮੈਂ ਪਹਿਲਾਂ ਅਵਾਰਡ ਪ੍ਰਾਪਤ ਕੀਤਾ ਉਦੋਂ 4 ਸਾਲ ਬਾਅਦ ਲਿਖਿਆ ਇੱਦਾਂ ਹੀ ਮੇਰੀ ਜੇ ਉਹ ਕਹਿੰਦੇ ਨੇ ਤਾਂ ਮੈਨੂੰ ਦੱਸਣ ਕਿ ਮੈਂ ਉਹਨਾਂ ਤੋਂ ਕੀ ਮੰਗਦਾ ਇਸ ਚੀਜ਼ ਦੀ ਖੁਸ਼ਾਮਦ ਮੈਂ ਕਰਦਾ ਜਿਹੜਾ ਸੀ ਸਾਹਿਤ ਅਕੈਡਮੀ ਦੇ ਅਵਾਰਡ ਦੀ ਜਿਹੜੀ ਕਮੇਟੀ ਦੇ ਚੇਅਰਮੈਨ ਸੀ ਉਸ ਟਾਈਮ ਜਦੋਂ ਮੈਨੂੰ ਮਿਲਿਆ ਉਹ ਮੈਨੂੰ ਮਿਲ ਚੁੱਕਿਆ ਹੁਣ ਮੈਂ ਕੀ ਮੰਗ ਰਿਹਾ ਸਿਲੇਬਸ 'ਚ ਮੇਰੀਆਂ ਕਿਤਾਬਾਂ ਲੱਗੀਆਂ ਵੀ ਮੈਨੂੰ ਕੋਈ ਵੀ ਥੱਲੇ ਪਹਿਲੇ ਚੇਅਰਮੈਨ ਨਹੀਂ ਕੋਈ ਵੀ ਦੱਸੇ ਕਿ ਮੈਂ ਕੀ ਮੰਗ ਰਿਹਾ ਆਪਣੇ ਲਈ ਹੁਣ ਇੱਥੇ ਸਾਹਿਤ ਅਕੈਡਮੀ ਲੁਧਿਆਣਾ ਵਾਲਿਆਂ ਨੇ ਮੈਨੂੰ ਨੋਮੀਨੇਟ ਕੀਤਾ ਐਗਜੈਕਟਿਵ ਦਾ ਮੈਂਬਰ ਮੈਂ ਠੀਕ ਹੈ ਹੁਣ ਮੈਨੂੰ ਕਹਿੰਦੇ ਚੁੱਪ ਕਰੋ ਜੀ ਤੁਹਾਨੂੰ ਨੋਮੀਨੇਟ ਕੀਤਾ ਮੈਂ ਕਹਿੰਦੀ ਮੈਂ ਨੋਮੀਨੇਟ ਕਰਕੇ ਮੈਂ ਤੁਹਾਨੂੰ ਮੰਗਦਾ ਕੀ ਆ ਮੈਂ ਕਿਹੜਾ ਬੈਨੀਫਿਟ ਤੁਹਾਨੂੰ ਲਿਆ ਮੈਨੂੰ ਹੁਣ ਵੀ ਮੇਰਾ ਦਾਅਵਾ ਔਨ ਰਿਕਾਰਡ ਹੈ ਵੀ ਉਹ ਪ੍ਰਬੰਧਕ ਮੈਨੂੰ ਦੱਸਣ ਵੀ 2 ਸਾਲਾਂ ਦੇ ਮੈਂ ਜੋ ਨੋਮੀਨੇਟ ਰਿਹਾ ਮੈਂ ਇੱਕ ਮੀਟਿੰਗ ਅਟੈਂਡ ਕੀਤੀ ਹੈ ਕਿਹੜਾ ਪ੍ਰੋਗਰਾਮ ਮੈਂ ਇਹਨਾਂ ਨੂੰ ਦਿੱਤਾ ਵੀ ਮੇਰੇ ਇਸ ਮਿੱਤਰ ਪਿਆਰੇ 'ਤੇ ਗੋਸ਼ਟੀ ਕਰਾ ਦਿਓ ਜਾਂ ਮੈਨੂੰ ਕਿਤੇ ਸੈਮੀਨਾਰ 'ਚ ਲੈ ਜਾਓ ਜਾਂ ਕਿਤੇ ਮੈਨੂੰ ਫੋਰਨ 'ਚ ਭੇਜ ਦਿਓ ਜਾਂ ਮੈਨੂੰ ਬੰਬੇ ਗੋਆ ਦਿਖਾ ਦਿਓ ਜਦੋਂ ਕਿ ਇਹਨਾਂ ਦੇ ਸਾਰੇ ਅਹੁਦੇਦਾਰ ਗਏ ਨੇ ਔਰ ਇਹ ਮੁਫਤ ਦੇ ਉੱਤੇ ਇਹਨਾਂ ਨੇ ਉਹਨਾਂ ਦੇ PDA ਬਣਾਏ ਨੇ ਇਹ ਜੀ ਮੈਂ ਤਾਂ ਲੋਕਾਂ ਦੀ ਨੁਮਾਇੰਦਗੀ ਲਈ ਆਇਆ ਮੈਂ ਆਪਣੇ ਬੈਨੀਫਿਟ ਲਈ ਨਹੀਂ ਆਇਆ ਉਹ ਸਿਰਫ ਜੋ ਉਹਨਾਂ ਕੋਲ ਕੋਈ ਗੱਲ ਕਹਿਣ ਨੂੰ ਨਹੀਂ ਹੁੰਦੀ ਇਸ ਕਰਕੇ ਉਹ ਕਹਿ ਦਿੰਦੇ ਨੇ ਜਿੱਥੋਂ ਤੱਕ ਸਨਮਾਨ ਦੀ ਗੱਲ ਉਹ ਕੀਤੇ ਹੈ ਉਹ ਵਿਅਕਤੀਆਂ ਦੇ ਸਨਮਾਨ ਹੈ ਜਿਹੜਾ ਮੇਰਾ ਕਿੰਤੂ ਪ੍ਰੰਤੂ ਹੈ ਉਹ ਵਰਲਡ ਪੰਜਾਬੀ ਸੈਂਟਰ ਦੇ ਕੰਮ ਕਾਰ 'ਤੇ ਸੀ ਨਾ ਕਿ ਕਿਸੇ ਵਿਅਕਤੀ 'ਤੇ ਇਹਦਾ ਮਤਲਬ ਜਿਹੜਾ ਉਹ ਵਿਅਕਤੀ ਹੈ ਉਹ ਨਿੱਜੀ ਤੌਰ 'ਤੇ ਸਿਆਸਤ ਵਿੱਚ ਕੋਈ ਕਰਦੇ ਰੱਖਦਾ ਆਪਣਾ ਆਪਾਂ ਵਿਅਕਤੀ ਦੀ ਗੱਲ ਨਾ ਹੀ ਕਰੀਏ ਚੰਗਾ ਉਹਨੂੰ ਸਾਰੇ ਜਾਣਦੇ ਆਪਾਂ ਸਾਰੇ ਸਾਥ ਮੈਂ ਇਹ ਸਵਾਲ ਤਾਂ ਕੀਤਾ ਤੁਸੀਂ ਕਿਹਾ ਕਿ ਉਹ ਸਨਮਾਨ ਜਿਹੜਾ ਵਿਅਕਤੀ ਨੂੰ ਕੀਤਾ ਗਿਆ ਇਹਦਾ ਮਤਲਬ ਵਿਅਕਤੀ ਦਾ ਕੱਦ ਹੋਊਗਾ ਥੋੜ੍ਹਾ ਮੋਟਾ ਤਾਂ ਹੈ ਹੀ ਥੋੜ੍ਹਾ ਮੋਟਾ ਤਾਂ ਹੈ ਦੂਸਰਾ ਜਿਹੜਾ ਮਿੱਤਰ ਸਵਾਲ ਆਪਾਂ ਕਰਦੇ ਹਾਂ ਉਹ ਇਹ ਹੈ ਕਿ ਇਲੈਕਸ਼ਨ ਆ ਜਿਹੜੀ ਸਾਹਿਤ ਅਕੈਡਮੀ ਦੀ ਵੀ ਹੁੰਦੀ ਹੈ ਕੇਂਦਰੀ ਪੰਜਾਬੀ ਲੋਕ ਸਭਾ ਦੀ ਵੀ ਹੁੰਦੀ ਆ
ਹੁਣ ਤੱਕ ਠੀਕ ਹੈ ਕਿ ਇੱਕ ਡੈਮੋਕ੍ਰੇਟਿਕ ਢੰਗ ਨਾਲ ਕਮੇਟੀ ਚੁਣੀ ਜਾਂਦੀ ਹੈ ਨਾ, ਚੋਣਾਂ ਦੇ ਵਿੱਚ ਵੀ ਪਿਛਲੇ ਸਮੇਂ ਦਾ ਕਾਫੀ ਨਿਗਾਰ ਆਇਆ ਵਾ, ਅਤੇ ਇਹ ਕਿਸ ਤਰ੍ਹਾਂ ਦੀ ਸਥਿਤੀ ਜਾਂ ਸਾਡੇ ਪੰਜਾਬੀ ਸਾਹਿਤਕਾਰਾਂ ਦਾ ਕਿਸ ਤਰ੍ਹਾਂ ਦੇ ਕੱਦ ਨੂੰ ਰੂਪ ਮੰਗਦਾ? ਇੱਕ ਵਾਰ ਤਾਂ ਉੱਥੇ ਗੋਲੀ ਚੱਲ ਪੈਣੀ ਸੀਗੀ ਸੁਣਿਆ, ਦੂਸਰੀ ਵਾਰ ਜਿਹੜਾ ਇਹ ਵੀ ਆਇਆ ਕਿ ਇੱਥੇ ਸ਼ਰਾਬ ਪਿਲਾਉਣ ਵਾਲਾ ਵੀ ਕੰਮ ਚੱਲਿਆ, ਅਤੇ ਮੈਂ ਬੜੀ ਹਮੇਸ਼ਾ ਦੇਖਦਾ ਹੁੰਦਾ ਜਦੋਂ ਇਲੈਕਸ਼ਨ ਹੁੰਦੀ ਆ ਪੁਲਿਸ ਖੜ੍ਹੀ ਹੁੰਦੀ ਆ, ਆਮ ਜਿਵੇਂ ਦੂਜੇ ਲੀਡਰਾਂ ਦੀ ਇਲੈਕਸ਼ਨ ਹੁੰਦੀ ਆ, ਹੁਣ ਹੀ ਤਾਂ ਇਹ ਚਾਹੀਦਾ ਕਿ ਆਮ ਲੋਕਾਂ ਨੂੰ ਸਬਕ ਮਿਲੇ, ਦੇਖੋ ਬਾਈ ਸਾਹਿਤਕਾਰਾਂ ਦੀ ਇਲੈਕਸ਼ਨ ਇਸ ਤਰ੍ਹਾਂ ਦੀ ਹੁੰਦੀ ਆ, ਅਤੇ ਤੁਸੀਂ ਸਬਕ ਲਈਏ। ਅਤੇ ਹੁਣ ਹੋ ਰਿਹਾ ਕਿ ਪੋਲੀਟੀਕਲ ਪਾਰਟੀਆਂ ਦੇ ਆਗੂ ਵੀ ਇਹਦੇ ਵਿੱਚ ਇਲੈਕਸ਼ਨ ਲੜਦੇ ਨੇ, ਅਤੇ ਮੈਂ ਖੁਦ ਮੈਂਬਰ ਹਾਂ, ਇੱਕ ਫੋਨ ਆਇਆ ਕਿ ਮੈਨੂੰ ਜੀ ਵੋਟ ਦਿਓ, ਮੈਂ ਫਲਾਣੇ ਮੰਤਰੀ ਦੇ ਨਾਲ PA ਹਾਂ। ਹੁਣ ਮਤਲਬ ਜੇ ਇਸ ਤਰ੍ਹਾਂ ਦੇ ਕਿਰਦਾਰ ਆਉਣ ਲੱਗ ਗਏ ਤਾਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਇਹਦਾ ਉਹੀ ਹੈ ਵੀ ਇਹ ਜਿਹੜੀ ਸੰਸਥਾ ਬਿਲਕੁਲ ਜਿਵੇਂ ਕਿ ਸਰਕਾਰੀ ਅਦਾਰੇ ਕੰਮ ਕਰਦੇ ਆ, ਬਿਲਕੁਲ ਉਹੀ ਪ੍ਰੋਜੈਕਸ਼ਨ ਹੈ। ਇਹ ਕਹਿ ਲਓ ਵੀ ਮੋਦੀ ਸਰਕਾਰ ਦਾ ਪ੍ਰੋਜੈਕਸ਼ਨ, ਅਕਾਲੀ ਸਰਕਾਰ ਦਾ ਪ੍ਰੋਜੈਕਸ਼ਨ ਉਸੇ ਤਰ੍ਹਾਂ ਦਾ ਹੈ ਇਹ, ਔਰ ਉਸੇ ਤਰ੍ਹਾਂ ਹੀ ਜਿਹੜੇ ਇਲੈਕਸ਼ਨ ਇਹ ਲੜੇ ਜਾਂਦੇ ਨੇ, ਔਰ ਉਹਦੇ ਪਰਪਜ਼ ਇਹੀ ਨੇ ਵੀ ਜਿਹੜਾ ਹੁਣ ਜਿਵੇਂ ਐਤਕੀ ਦਾ ਬਜਟ ਕਹਿੰਦੇ 35 ਲੱਖ ਦਾ ਬਜਟ ਹੈ, ਉਹ ਬਜਟ ਦਾ ਜਿਹੜਾ ਖਰਚੇ ਨੇ ਜਿਹਨੂੰ ਇਹ ਮੇਰਾ ਇਹੀ ਪ੍ਰੋਜੈਕਸ਼ਨ ਹੈ ਨਾ, ਜਿਹੜੇ ਫੇਸ ਹੀ ਨਹੀਂ ਕਰ ਸਕਦੇ ਵੀ ਜਿਹੜਾ ਝਲਕ ਤਾਂ ਦਿਖਾਓ, ਜਿਹੜਾ ਖਰਚਾ ਤੁਸੀਂ ਕਰਦੇ ਹੋ ਵੀ ਝਲਕ ਤਾਂ ਦਿਓ ਸਾਨੂੰ। ਮੇਰਾ ਇਹਨਾਂ ਨੂੰ ਇਹ ਹੈਗਾ ਵੀ ਤੁਸੀਂ ਕਾਰਾਂ ਵਰਤਦੇ ਹੋ, ਔਰ ਇੱਕ ਇੱਕ ਕਾਰ ਨੂੰ ਅਕੈਡਮੀ ਦਾ ਜਿਹੜਾ ਬੰਦਾ 10-10 ਵਾਰ ਲੈ ਕੇ ਜਾਂਦਾ, ਔਰ 5,000-5,000 ਰੁਪਇਆ ਖਰਚਾ ਪਾਇਆ ਵਾ ਕਾਰਾਂ ਦਾ, ਔਰ ਜਿੰਨੇ ਸੈਮੀਨਾਰ ਤੁਸੀਂ ਕਰਦੇ ਹੋ ਜਿਹਦੇ 'ਚ ਆਪਣੇ ਦੋਸਤ ਮਿੱਤਰ ਪ੍ਰੋਫੈਸਰਾਂ ਨੂੰ ਯੂਨੀਵਰਸਿਟੀਆਂ ਨੂੰ ਬੁਲਾਉਂਦੇ ਹੋ, ਉਹਨਾਂ ਨੂੰ 2-2-3-3 ਹਜ਼ਾਰ ਰੁਪਇਆ TA ਦਾ ਦਿੰਦੇ ਹੋ, ਸੋ 1,000-1,000-2,000 ਰੁਪਇਆ TA ਦਿੰਦੇ ਹੋ, ਫਿਰ ਉਹਨਾਂ ਨੂੰ ਕਾਰਾਂ ਦਾ ਖਰਚਾ ਦਿੰਦੇ ਹੋ, ਫਿਰ ਤੁਸੀਂ ਗ੍ਰਾਂਟ ਦਿੰਦੇ ਹੋ ਜਿਵੇਂ 90,000, ਮੈਂ ਓਪਨਲੀ ਦੱਸ ਦਿੰਦਾ ਵੀ 90,000 ਜਿਹੜੀ ਉਹ ਕਰਦੇ ਹੁੰਦੇ ਨੇ ਕਵੀ ਦਰਬਾਰ, ਉਹਨਾਂ 'ਚ 10,000 ਰੁਪਇਆ ਗ੍ਰਾਂਟ ਦਿੰਦੇ ਹਾਂ। ਕਦੇ DAV ਕਾਲਜ ਵਾਲੇ ਕੋਈ ਅਬੋਹਰ ਵਾਲੇ ਫੰਕਸ਼ਨ ਕਰਦੇ ਆ, ਤੁਸੀਂ ਉੱਥੇ ਗ੍ਰਾਂਟ ਭੇਜ ਦਿਓ, ਕਦੇ ਕੋਈ ਇੱਧਰ ਅੰਮ੍ਰਿਤਸਰ ਵੱਲ ਪ੍ਰੋਗਰਾਮ ਹੁੰਦਾ ਤੁਸੀਂ ਗ੍ਰਾਂਟ ਕਰ ਦਿਓ। ਇਹ ਜਿਹੜੀਆਂ ਗ੍ਰਾਂਟਾਂ ਨੇ ਅਤੇ ਉੱਦਾਂ ਹੀ ਕਰਦੇ ਨੇ ਜਿਵੇਂ ਮੰਤਰੀ ਦਿੰਦੇ ਨੇ, ਔਰ ਉੱਦਾਂ ਹੀ ਸਨਮਾਨ ਕਰਾਉਣੇ ਹੋ। ਮੈਂ ਕਹਿੰਦਾ ਵੀ ਮੈਂ 2 ਸਾਲਾਂ ਦਾ ਮੈਨੂੰ ਦੱਸ ਦਿਓ ਵੀ ਵੱਡਾ ਪ੍ਰੋਗਰਾਮ ਅਕੈਡਮੀ ਦਾ ਪਿਛਲੇ 2 ਸਾਲ ਦਾ ਜਿਹੜਾ ਵਰਲਡ ਲੈਵਲ ਦਾ, ਤਾਂ ਕੀ ਹੋਵੇ ਇੰਡੀਆ ਲੈਵਲ ਦਾ ਹੋਵੇ ਵੀ ਪੰਜਾਬ ਦੇ ਪੱਧਰ ਦੀ ਗੱਲ ਹੋਵੇ, ਇੱਕੋ ਹੀ ਕੰਮ ਜਾਂ ਸਨਮਾਨ ਲੈਣੇ ਜਾਂ ਸਨਮਾਨ ਦੇਣੇ, ਇੱਦੂ ਬੜਾ ਕੰਮ ਹੀ ਕੋਈ ਨਹੀਂ। ਕੋਈ ਇਸੇ ਚੀਜ਼ ਨੂੰ ਕਿਉਂਕਿ ਪਾਵਰ ਹੈ, ਛੋਟੀਆਂ ਸਭਾਵਾਂ ਛੋਟੇ ਲੇਖ ਕਰੇ ਆ ਜਿਹੜੇ ਸਨਮਾਨ ਲੈਣ ਲਈ ਮਗਰ ਫਿਰਦੇ ਆ, ਗੋਸ਼ਟੀਆਂ ਕਰਵਾਉਣ ਲਈ ਫਿਰਦੇ ਆ, ਇਸੇ ਕਰਕੇ ਉੱਦਾਂ ਹੀ ਜਿਵੇਂ ਲੀਡਰ ਜਿਹੜੇ ਹੈਗੇ ਪਾਵਰ ਲਈ ਹੰਗਰ ਹੈ, ਇਹ ਵੀ ਜਿਹੜੇ ਸਾਡੇ ਸਾਹਿਤਕਾਰ ਲੀਡਰ ਨੇ ਇਹ ਪਾਵਰ ਹੰਗਰ ਨੇ, ਇਸ ਲਈ ਉੱਦਾਂ ਹੀ ਪਾਵਰ ਰੱਖਾਉਂਦੇ ਆ ਜਿੱਦਾਂ ਪੋਲੀਟੀਕਲ ਲੀਡਰ ਲਿਆਉਂਦੇ ਆ। ਬਿਲਕੁਲ ਉਹਦਾ ਪ੍ਰੋਜੈਕਸ਼ਨ ਹੈ, ਕਹਿਣ ਨੂੰ ਚਾਹੇ ਅਸੀਂ ਕੁਛ ਕਹੀ ਜਾਈਏ, ਇੱਕ ਵੀ ਕ੍ਰੀਏਟਿਵ ਰਾਈਟਰ ਹੈ ਜਿਹੜਾ ਇਸ ਟਾਈਮ ਉਹ ਚੰਗੇ ਥਾਂ ਦੇ ਉੱਤੇ ਅਕੈਡਮੀ ਦੇ ਉੱਤੇ ਕਿਸੇ ਅਹੁਦੇ 'ਤੇ ਨਹੀਂ ਹੈ, ਸਭ ਪ੍ਰੋਫੈਸਰ ਟਾਈਪ ਨੇ, ਔਰ ਪ੍ਰੋਫੈਸਰਾਂ ਦਾ ਵਿੱਚੋਂ ਵੀ ਬਹੁਤਿਆਂ ਦਾ ਵੀ ਬਹੁਤਾ ਵੱਡਾ ਕੰਮ ਨਹੀਂ ਹੈ ਜਿਹੜਾ ਨੈਸ਼ਨਲ ਲੈਵਲ 'ਤੇ ਪਛਾਣਿਆ ਜਾਂਦਾ ਹੋਵੇ ਵੀ ਇਸ ਨੇ ਕੋਈ ਲੋਚਨਾ ਦੇ ਵਿੱਚ ਨਵੀਆਂ ਧਾਰਾਵਾਂ ਪੈਦਾ ਕਰਤੀਆਂ। ਇੱਕ ਰੂਟੀਨ ਦੇ ਕੰਮ ਨੇ ਉਹੀ ਛਾਏ ਹੋਏ ਹੈ, ਇਸੇ ਕਰਕੇ ਜਿਹੜਾ ਹੈਗਾ ਇੱਥੇ ਜਿਹੜਾ ਇਲੈਕਸ਼ਨ ਹੈ ਉੱਦਾਂ ਹੀ ਜ਼ੋਰ ਸ਼ੋਰ ਨਾਲ ਔਰ ਆਪਣੇ ਗਰੁੱਪ ਨੂੰ ਅੱਗੇ ਲਿਆਉਣ ਲਈ ਫਿਰ ਆਪਣੇ ਗਰੁੱਪ ਨੂੰ ਪ੍ਰਮੋਟ ਕਰਨ ਲਈ ਕੀਤਾ ਜਾਂਦਾ। ਇਹਦੇ ਸਾਰੇ ਸਿਸਟਮ ਨੂੰ ਸੁਧਾਰਨ ਲਈ ਤੁਸੀਂ ਜਾਂ ਤੁਹਾਡੇ ਵਰਗੇ ਹੋਰ ਸਾਥੀ ਕਿਉਂ ਨਹੀਂ ਇਲੈਕਸ਼ਨ ਲੜਦੇ? ਇਲੈਕਸ਼ਨ ਤਾਂ ਜੇ ਮੈਂ ਹੁਣ ਕਹਾਂ ਵੀ ਤੁਸੀਂ ਪ੍ਰਾਈਮ ਮਿਨਿਸਟਰ ਦਾ ਇਲੈਕਸ਼ਨ ਲੜਨ ਲਈ ਮੋਦੀ ਸਾਹਿਬ ਦੇ ਨਾਲ ਚਲੇ ਜਾਓ, ਕਿਵੇਂ ਲੜ ਲਓਗੇ ਤੁਸੀਂ? 2,000 ਵੋਟ ਹੈ, 1,000 ਦਾ ਤੁਹਾਨੂੰ ਵੋਟਰਾਂ ਦਾ ਨਹੀਂ ਪਤਾ ਵੀ ਕੌਣ ਆ ਉਹ, ਔਰ ਇਹਨਾਂ ਦੇ ਬੰਦੇ ਨੇ, ਇਹਨਾਂ ਦੇ ਉਹ ਖਾਸ ਗਰੁੱਪ ਨੇ, ਲੜ ਹੀ ਨਹੀਂ ਸਕਦਾ ਬੰਦਾ ਦੂਜਾ ਬੰਦਾ, ਨਾ ਲੋੜ ਹੈ। ਮੈਂ ਤਾਂ ਅੱਜ ਤੱਕ ਰਾਜਨੀਤੀ ਜਿਹੜੇ ਜਿਸ ਵਿਚਾਰਧਾਰਾ 'ਚੋਂ ਆਇਆ ਉੱਥੇ ਵਿਸ਼ਵਾਸ ਹੀ ਨਹੀਂ ਕਰਦੇ। ਹੁਣ ਮੈਂ ਇੱਕ ਵਾਰ ਜੌਹਲ ਸਾਹਿਬ ਨੂੰ ਕਿਹਾ ਸੀਗਾ ਬੜੀ ਗੰਭੀਰਤਾ ਨਾਲ ਵੀ ਤੁਹਾਡੀ ਜਿਹੜੀ ਵੋਟ ਹੈ, SS ਜੌਹਲ ਸਾਹਿਬ ਦੀ ਗੱਲ ਕਰਦਾ ਵੀ 300 ਰੁਪਏ ਤੋਂ ਵੱਧ ਨਹੀਂ ਕੀਮਤ, ਉਹ ਬੜੇ ਹੈਰਾਨ ਹੋਏ, ਮੈਨੂੰ ਕਹਿੰਦੇ ਕੀ ਕਹਿ ਰਿਹਾ ਹੈ? ਮੈਂ ਕਿਹਾ ਹਾਂਜੀ, ਕਹਿੰਦੇ ਦੱਸੋ। ਮੈਂ ਸਿੱਧ ਕਰਦਾ ਬੜਾ ਜਿਹਾ, ਮੈਂ ਸ਼ਬਦ ਦਾ ਕੌੜੇ ਕਹੇ ਪਰ ਗੱਲ ਸੁਣੋ, ਕਹਿੰਦੇ ਦੱਸੋ। ਮੈਂ ਕਿਹਾ ਜਿਹੜਾ ਝੁੱਗੀ ਵਾਲਾ, ਕਹਿੰਦੇ ਹਾਂ। ਮੈਂ ਕਿਹਾ ਉਹ 300 ਰੁਪਏ ਦੀ ਉਹਨੂੰ 2 ਬੋਤਲਾਂ ਸ਼ਰਾਬ ਦੀਆਂ ਦੇ ਦਿਓ, ਉਹਨੂੰ ਜਿੱਥੇ ਮਰਜ਼ੀ ਵੋਟ ਪਵਾ ਲਓ। ਕਹਿੰਦੇ ਠੀਕ ਹੈ। ਮੈਂ ਕਿਹਾ 300 ਦੇ ਕੇ ਤੁਹਾਡੇ ਬਰਾਬਰ ਪੈ ਗਈ। ਮੈਂ ਕਿਹਾ ਦੂਜਾ ਮੈਂ ਝੁੱਗੀ ਵਾਲਾ ਲਿਆਂਦਾ, ਉਹਨੇ 2 ਮੇਰੇ ਹੱਕ 'ਚ ਪਾ ਦਿੱਤੀਆਂ ਨੇ, ਤੁਹਾਡੀ ਵੋਟ 0 ਹੋ ਗਈ। ਕਹਿੰਦੇ ਹੋ ਗਈ। ਤਾਂ ਹਾਲਤ ਤਾਂ ਹੁਣ ਇਹ ਹੈ ਵੀ ਤੁਹਾਡੀ ਵੈਲਿਊ ਤੁਹਾਨੂੰ ਵੋਟ ਦੇਊ ਕੌਣ? ਜਾਂ ਵੋਟ ਤਾਂ ਇਹਨਾਂ ਦੇ ਕਹੇ ਤੋਂ ਪਹਿਲਾਂ ਇਲੈਕਸ਼ਨ ਹੀ ਨਹੀਂ ਹੋਣ ਦਿੰਦੇ ਮਿੱਤਰ ਪਿਆਰੇ। ਹੁਣ ਉਤਨੀਆਂ 3 ਪੋਸਟਾਂ ਤਾਂ ਰਿਜ਼ਰਵ ਨੇ, ਫਿਰ ਬਾਕੀ ਵੀ ਰਿਜ਼ਰਵ ਨੇ, ਉਹ ਇਹਨਾਂ ਦੇ ਗਰੁੱਪ ਨੇ, ਗਰੁੱਪ ਮੁਤਾਬਕ ਵੋਟ ਚੱਲਦੀ ਹੈ। ਨਾ ਲੋੜ ਹੈ, ਜਿਹੜਾ ਕੰਮ ਹੈ ਉਹਦਾ ਇਕੱਲਾ ਬੰਦਾ ਹੀ ਝੰਡਾ ਗੱਡੀ ਰੱਖਦਾ ਕਰੀ ਜਾਂਦਾ, ਉਹ ਮੈਂ ਕਰ ਰਿਹਾ। ਇਹ ਸਾਰੇ ਦਾ ਫਿਰ ਆਲਟਰਨੇਟਿਵ ਕੀ ਹੈ ਤੁਹਾਡੇ ਕੋਲ? ਇਹ ਸਾਰੇ ਜਿਹੜਾ ਤੁਸੀਂ ਕਹਿੰਦੇ ਵੀ ਸਾਹਿਤ ਵਿੱਚ ਗੰਦ ਪੈ ਗਿਆ ਪੂਰੀ ਤਰ੍ਹਾਂ, ਇਹਨੂੰ ਸਾਫ਼ ਕਰਨ ਦਾ ਕੀ ਬਦਲ ਕੀ ਹੈ? ਬਦਲ ਤਾਂ ਇਹੀ ਹੈ ਵੀ ਜਾਗਰਤੀ, ਹੁਣ ਜਿਹੜਾ ਲਿਟਰੇਚਰ ਆਪਾਂ ਲਿਖ ਰਹੇ ਹਾਂ, ਜਾਂ ਭਗਤ ਸਿੰਘ ਹੋਰਾਂ ਨੇ ਕੀ ਕੀਤਾ, ਇੱਕ ਮੂਵਮੈਂਟ ਖੜੀ ਕੀਤੀ, ਅੱਜ ਉਹ ਬਣੀ ਗੱਲ ਹੋਈ। ਹੁਣ ਅਸੀਂ ਜਿਹੜਾ ਹੈਗਾ ਇੱਕ ਜਿਹੜੀ ਜਿਵੇਂ ਮੈਂ ਚੈੱਕਅਪ ਦੀ ਗੱਲ ਕਰ ਰਿਹਾ,
ਉਹਨਾਂ ਦੀ ਕੰਟੀਸ਼ਨ ਇੰਨੀ ਇੰਪੋਰਟੈਂਟ ਇਸ ਲਈ ਹੈ ਨਾ, ਅਸੀਂ ਦੱਸ ਰਹੇ ਹਾਂ ਵੀ ਸਾਰਾ ਕੁਛ ਠੀਕ ਨਹੀਂ ਹੈ, ਜੋ ਜ਼ਿੰਦਗੀ ਨਖਰੇਰੀ ਹੈ ਉਹ ਵੀ ਹੁਣ ਜਿਉਣ ਜੋਗੀ ਨਹੀਂ ਰਹੀ, ਉਹ ਪ੍ਰਮੋਸ਼ਨ ਲਈ ਨਹੀਂ ਹੈ, ਔਰ ਉਹ ਲੋਕਾਂ ਨੂੰ ਅਸੀਂ ਅਹਿਸਾਸ ਕਰਾ ਰਹੇ ਹਾਂ ਕੰਮ ਜਹਾਂ ਲੋਕਾਂ ਨੇ ਜਾਗਣਾ, ਕੰਮ ਉਹਨਾਂ ਨੇ ਕਰਨਾ, ਅਸੀਂ ਇੱਕ ਜਿਹੜਾ ਹੈਗਾ ਦੀਵਾ ਜਲਾਉਣਾ ਉਹ ਮੈਂ ਜਲਾ ਰਿਹਾ। ਨਹੀਂ ਸਰ, ਪਿਛਲੀ ਗੱਲ ਤੁਸੀਂ ਕਹੀ ਸੀ ਗ੍ਰਾਂਟਾਂ ਵੰਡਣ ਵਾਲੀ, ਮੈਨੂੰ ਇੱਥੋਂ ਇੱਕਦਮ ਸਵਾਲ ਆਇਆ ਕਿ ਕੀ ਇਹ ਅਕੈਡਮੀਆਂ ਨੇ ਜਿਹੜੀਆਂ ਸਾਹਿਤਕਾਰਾਂ ਨੂੰ ਵੀ ਕੋਈ ਗ੍ਰਾਂਟ ਦਿੰਦੀ ਹੈ ਕਿਤਾਬ ਕਿਤੋਂ ਛਪਣ ਲਈ ਜਾਂ ਇਸ ਤਰ੍ਹਾਂ, ਜੇ ਕੋਈ ਗਰੀਬ ਸਾਹਿਤਕਾਰ ਆ ਉਹਦੇ ਵਾਸਤੇ? ਗ੍ਰਾਂਟ ਤਾਂ ਕੀ ਹੈ, ਹੁਣ ਨਵੀਂ ਜਿਹੜੀ ਸਾਹਿਤ ਅਕੈਡਮੀ ਦੀ ਨਵੀਂ ਪ੍ਰਬੰਧ ਦੀ ਟੀਮ ਹੈ, ਉਹਨੇ ਬੜਾ ਵਧੀਆ ਫੈਸਲਾ ਲਿਆ ਇਹਦਾ, ਜਿਹਨਾਂ ਨੇ ਕਰ ਲਿਆ ਵੀ ਜਿਹੜਾ ਵੀ ਕੋਈ ਸਾਹਿਤ ਸਭਾ ਕੋਈ ਨਵਾਂ ਸੈਮੀਨਾਰ ਕਰੂਗੀ ਉਹਦਾ 1100 ਰੁਪਈਆ ਹਰ ਸੈਮੀਨਾਰ ਹਾਲ ਦੀ ਵਰਤੋਂ ਲਈ ਲਵਾਂਗੇ। ਸਹਾਇਤਾ ਕੀ ਦੇਣੀ ਹੈ, ਇਹ ਤਾਂ ਸਹਾਇਤਾ ਲੈਣ ਲੱਗੇ ਨੇ। ਮੈਂ ਸਵਾਲ ਇਹ ਕੀਤਾ ਸੀ ਤੁਹਾਨੂੰ ਵੀ ਇਹਦੀ ਲੋੜ ਕੀ ਹੈ, 1 ਜਾਂ 2 ਜਾਂ 3 ਤੋਂ ਵੱਧ ਫੰਕਸ਼ਨ ਨਹੀਂ ਹੁੰਦੇ ਇੱਕ ਮਹੀਨੇ ਦੇ ਵਿੱਚ, ਤਾਂ 20-25-30 ਬਣਦੇ ਹੈ, ਸਾਰਾ 60,000 ਰੁਪਏ ਦੀ ਆਮਦਨ ਹੈ ਉਹ ਅਕੈਡਮੀ ਨੂੰ ਹੋਣੀ ਹੈ। ਇਹ ਉਹ ਜਿਹੜੇ ਫੰਕਸ਼ਨ ਨੇ ਉਹ ਕ੍ਰੀਏਟਿਵ ਰਾਈਟਰ ਕਰਦੇ ਨੇ, ਔਰ ਉਹ ਕ੍ਰੀਏਟਿਵ ਰਾਈਟਰ ਮਸਾਂ 100-200 ਰੁਪਇਆ ਇਕੱਠਾ ਕਰਦੇ ਨੇ। ਜੇ ਉਹਨਾਂ ਨੂੰ ਵੀ ਅਕੈਡਮੀ ਨੂੰ ਟੈਕਸ ਦੇਣਾ ਪਊਗਾ ਤਾਂ ਫਿਰ ਇਹਦਾ ਫਾਇਦਾ ਕੀ ਹੈ? ਇੱਕ ਪਾਸੇ ਤੁਸੀਂ ਜਿਹੜਾ ਬਜਟ ਛਾਪਦੇ ਹੋ ਉਹਦੇ 'ਚ 35 ਲੱਖ ਦਾ ਬਜਟ ਦੱਸਦੇ ਹੋ ਸਾਡੀ ਆਮਦਨ ਹੈ, 30,000 ਰੁਪਇਆ ਸਾਲ ਦਾ ਕਮਾਉਣ ਲਈ ਤੁਸੀਂ ਟੈਕਸ ਲਾਉਣੇ ਹੋ, ਇਹਦਾ ਟੈਕਸ ਲਾ ਰਹੇ ਨੇ, ਇਹਨਾਂ ਨੇ ਦੇਣਾ ਕੀ ਹੈ? ਫਿਰ ਇੱਕ ਤਾਂ ਕਹਿੰਦੇ ਜੀ ਸਾਨੂੰ ਸਫਾਈ ਲਈ ਬਿਜਲੀ ਲਈ ਚਾਹੀਦਾ। ਮੈਂ ਇੱਕ ਉਦਾਹਰਨ ਦਿੱਤੀ ਸੀ ਵੀ ਗੁਰਦੁਆਰਾ ਹੈ ਸਾਡਾ, ਮੰਦਰ ਹੈ ਜਾਂ ਹੋਰ ਧਾਰਮਿਕ ਸਥਾਨ ਹੈ, ਉੱਥੇ ਲੰਗਰ ਫ੍ਰੀ ਲੱਗਦੇ ਆ, ਫਿਰ ਤਾਂ ਉਹ ਵੀ ਕਹਿਣ ਵੀ ਸਾਨੂੰ 100 ਰੁਪਏ ਦੀ ਪਰਚੀ ਕਟਾਓ, ਸਾਨੂੰ ਖਰਚਾ ਲੱਗਦਾ। ਇਹ ਸੰਸਥਾਵਾਂ ਜਿਹੜੀ ਸੰਸਥਾ ਹੈ ਇਹ ਲੇਖਕਾਂ ਲਈ ਹੈ, ਲੇਖਕਾਂ ਦੇ ਜਿਹੜੇ ਸਮਾਗਮ ਨੇ ਉਹ ਫ੍ਰੀ ਹੋਣੇ ਚਾਹੀਦੇ ਨੇ, ਗ੍ਰਾਂਟਾਂ ਦਾ ਕਿਤਾਬਾਂ ਲਈ ਤਾਂ ਬਹੁਤ ਦੂਰ ਦੀ ਗੱਲ ਹੈ, ਹਲੇ ਤਾਂ ਜਿਹੜਾ ਸੰਕਟ ਹੈ ਗੰਭੀਰ ਹੁੰਦਾ ਜਾ ਰਿਹਾ, ਫੰਕਸ਼ਨਾਂ ਲਈ ਸਾਨੂੰ ਪੈਸੇ ਦੇਣੇ ਪੈਣਗੇ, ਪਤਾ ਨਹੀਂ ਕਿੱਧਰ ਨੂੰ ਜਾਊਗੀ ਅਕੈਡਮੀ। ਨਹੀਂ ਸਰ, ਤੁਸੀਂ ਗੱਲ ਕਿੰਨੇ ਸਾਰੇ ਕੁਤਾਹੀਆਂ ਨੁਕਸ ਗਿਣਾ ਤੇ, ਪਰ ਪੰਜਾਬੀ ਦੇ ਸਾਹਿਤਕਾਰਾਂ ਨੇ ਤਾਂ ਪਿੱਛੇ ਜਿਹੇ ਕਿੰਨੇ ਇਨਾਮ ਵਾਪਸ ਕੀਤੇ ਨੇ, ਜੇ ਪੰਜਾਬ ਨੇ ਸਕਦੇ ਸਭ ਤੋਂ ਵੱਡਾ ਮਾਰਕਾ ਮਾਰ ਲਿਆ, ਇਹਨੂੰ ਕਿਵੇਂ ਦੇਖਦੇ ਹੋ? ਉਹ ਜਿਹੜੇ ਇਨਾਮ ਵਾਲੀ ਗੱਲ ਹੈ ਉਹ ਠੀਕ ਹੈ ਵੀ ਇਸ਼ੂ ਦੇ ਉੱਤੇ ਗੱਲ ਠੀਕ ਹੈ ਵੀ ਇਨਟੋਲਰੈਂਸ ਹੈ ਜਿਹੜੀ ਉਹ ਵਧੀ ਹੋਈ ਹੈ, ਔਰ ਇਹਦੇ ਉਰੇ ਬਾਰੇ ਲੇਖਕਾਂ ਨੂੰ ਪ੍ਰੋਟੈਸਟ ਕਰਨਾ ਚਾਹੀਦਾ ਸੀ, ਕੀਤਾ, ਵਧੀਆ ਗੱਲ ਹੈ। ਪਰ ਮੈਂ ਉਸੇ ਟਾਈਮ ਫਾਸਟ ਵੇ ਦੇ ਉੱਤੇ ਮੈਨੂੰ ਬੁਲਾਇਆ ਗਿਆ ਸੀ, ਮੈਂ ਇਹ ਗੱਲ ਰੱਖੀ ਸੀ ਵੀ ਇਕੱਲਾ ਇਹ ਇਨਾਮ ਵਾਪਸੀ ਜਿਹੜੀ ਹੈਗੀ ਇਹੀ ਕੋਈ ਵੱਡਾ ਹੱਲ ਨਹੀਂ ਹੈ। ਦੂਜੀ ਗੱਲ ਇਹ ਸੀ ਵੀ ਪੰਜਾਬ ਦੇ ਵਿੱਚ ਵੀ ਜਿਹੜੀ ਇੰਟੋਲਰੈਂਸ ਹੈ ਉਹ ਉਦੋਂ ਵੀ ਵੱਡਾ ਇਸ਼ੂ ਹੈ, ਔਰ ਉਸ ਟਾਈਮ ਪੰਜਾਬ ਦੀ ਜਿਹੜੀ ਕਿਸਾਨੀ ਹੈ ਉਸ ਨੂੰ ਪੂਰੀ ਤਰ੍ਹਾਂ ਕੁੱਟਿਆ ਵੱਢਿਆ ਜਾ ਰਿਹਾ ਸੀ, ਅੰਦਰ ਦਿੱਤਾ ਜਾ ਰਿਹਾ ਸੀਗਾ, ਔਰ ਉਹਨਾਂ ਨੂੰ ਧਰਨਿਆਂ ਤੋਂ ਉਠਾਇਆ ਜਾ ਰਿਹਾ ਸੀ। ਔਰ ਮੈਂ ਉਹ ਜਿਹੜੇ ਉਹ ਨਾਮ ਵਾਪਸ ਕਰਨ ਵਾਲਿਆਂ ਨੂੰ ਕਿਹਾ ਸੀ ਜਿਹੜੇ 'ਚੋਂ 1-2 ਕਿਸਾਨੀ ਦੇ ਸਿਰ 'ਤੇ ਹੀ ਨਾਮ ਪ੍ਰਾਪਤੀ ਤੱਕ ਗਏ ਹੈ ਵੀ ਮਿੱਤਰੋ ਤੁਸੀਂ ਪੰਜਾਬ ਦੀ ਕਿਸਾਨੀ ਬਾਰੇ ਤਾਂ ਕੁਛ ਬੋਲੋ, ਜਿਹੜੇ ਪੰਜਾਬ ਦੇ ਇਸ਼ੂ ਆ ਇੱਥੇ ਜੋ ਇੰਟੋਲਰੈਂਸ ਹੈ ਇਹ ਵੀ ਉਦੋਂ ਵੀ ਖਤਰਨਾਕ ਹੈ, ਇਹਦੇ ਬਾਰੇ ਬੋਲੋ, ਨਹੀਂ ਬੋਲੇ। ਔਰ ਅਸੀਂ ਉਦੋਂ ਕੁਝ ਦੇਰ ਬਾਅਦ ਪੰਜਾਬ ਸਰਕਾਰ ਨੇ ਰਿਵਾਰਡ ਲਏ, ਔਰ ਉਹਨਾਂ ਹੀ ਮਿੱਤਰਾਂ ਨੇ ਉਹ ਬੜੇ ਖੁਸ਼ ਹੋ ਕੇ ਲਏ ਕਿ ਇੰਟੋਲਰੈਂਸ, ਬੜੇ 10 ਲੱਖ ਦੇ ਵੀ ਲਏ ਕਿ ਉਹ ਇੰਟੋਲਰੈਂਸ ਇੱਕੋ ਇਸ਼ੂ 'ਤੇ ਇੰਟੋਲਰੈਂਸ ਹੈ ਜਾਂ ਲੇਖਕ ਹੈ ਜਿਹੜਾ ਉਹ ਸਾਰੀ ਇੰਟੋਲਰੈਂਸ ਨੂੰ ਧਿਆਨ 'ਚ ਰੱਖ ਕੇ ਇੰਟੋਲਰੈਂਸ ਦੇ ਬਾਰੇ ਗੱਲ ਕਰਨੀ ਚਾਹੀਦੀ ਹੈ। ਤਾਂ ਇਹ ਬੜੀਆਂ ਹੀ ਇੱਕ ਕੈਲਕੂਲੇਟਡ ਜਿਹੇ ਫੈਸਲੇ ਹੁੰਦੇ ਹੈ, ਔਰ ਉਹ ਕੋਈ ਲੋਕ ਹਿੱਤ 'ਚ ਨਹੀਂ ਹੁੰਦੇ, ਉਹ ਵੀ ਮਗਰੋਂ ਹਦਾਇਤਾਂ ਆਈਆਂ ਹੁੰਦੀਆਂ। ਮੈਨੂੰ ਵੀ 1-2 ਮਿੱਤਰਾਂ ਨੇ ਕਿਹਾ ਸੀਗਾ ਵੀ ਅਵਾਰਡ ਵਾਪਸ ਕਰ ਦਿਓ, ਮੈਂ ਕਿਹਾ ਸੀ ਮੈਨੂੰ ਨਾ ਕਿਸੇ ਨੇ ਦਵਾਇਆ ਅਤੇ ਨਾ ਮੈਂ ਆਪਣੀ ਮਰਜ਼ੀ ਨਾਲ ਲਿਆ, ਆਪਣੇ ਕੰਮ ਦੇ ਬੇਸ 'ਤੇ ਮਿਲਿਆ, ਜਿੱਦਣ ਮੇਰਾ ਦਿਲ ਕਰੂੰਗਾ ਉੱਦਣ ਮੈਂ ਵਾਪਸ ਜ਼ਰੂਰ ਕਰੂੰਗਾ, ਹਲੇ ਮੇਰੀ ਵਿਚਾਰ ਦੇ ਵਿੱਚ ਇਹ ਵਾਪਸੀ ਦੀ ਲੋੜ ਨਹੀਂ ਹੈ ਤਾਂ ਮੈਂ ਨਹੀਂ ਕੀਤਾ। ਪਰ ਇਹ ਜਿਹੜਾ ਫੈਸਲਾ ਸੀ ਇਹ ਵੀ ਇੱਕ ਮੋਟੀਵੇਟਡ ਫੈਸਲਾ ਸੀ। ਹੁਣ ਆਪਾਂ ਇਹ ਆਹ ਜਿਹੜਾ ਪੜਾ ਇਹਨੂੰ ਬ੍ਰੇਕ ਲਾਉਂਦੇ ਹਾਂ, ਪਰ ਇੱਕ ਸਵਾਲ ਜਾਂਦਾ ਜਾਂਦਾ ਮੈਂ ਜ਼ਰੂਰ ਕਰੂੰਗਾ ਇਹ ਪੜਾ ਨੂੰ ਖਤਮ ਕਰਨਾ। ਪਿੱਛੇ ਜੇ ਆਪਾਂ ਦੇਖਿਆ ਕਿ ਅਕੈਡਮੀ ਦੇ ਵਿੱਚ ਬੰਦੂਕ ਚੱਲਣ ਤੱਕ, ਗੋਲੀ ਚੱਲਣ ਤੱਕ ਨੌਬਤ ਆ ਗਈ, ਬੰਦੂਕਾਂ ਕੱਢੀਆਂ ਗਈਆਂ, ਇੱਥੋਂ ਤੱਕ ਕਿ ਇੱਕ ਸਾਹਿਤਕਾਰ ਨੇ ਤਾਂ ਫਿਲਮ ਮੇਕਰ ਨੇ ਧਮਕੀ ਵੀ ਦਿੱਤੀ ਕੁੱਟਣ ਦੀ ਇਸ ਬੰਦੇ ਨੂੰ ਜਿਹੜਾ ਤੁਹਾਡੇ ਨਾਲ ਇੰਟਰਵਿਊ ਕਰ ਰਿਹਾ ਵਾ। ਹੁਣ ਜਦੋਂ ਕਿਹਾ ਜਾਂਦਾ ਵੀ ਕਲਮ ਚਲਾਉਣ ਵਾਲੇ ਹੱਥ ਬੰਦੂਕ ਚਲਾਉਂਦੇ ਚੰਗੇ ਨਹੀਂ ਲੱਗਦੇ, ਜਦੋਂ ਇਹ ਕਲਮ ਚਲਾਉਣ ਵਾਲੇ ਹੱਥ ਡੰਡੇ ਲੈ ਕੇ ਕੁੱਟਣ ਦੀ ਗੱਲ ਕਰਦੇ ਨੇ, ਲੱਤਾਂ ਭੰਨਣ ਦੀ ਗੱਲ ਕਰਦੇ ਨੇ, ਤਾਂ ਪੰਜਾਬ ਦਾ ਜਿਹੜਾ ਬੌਧਿਕ ਪੱਖ ਹੈ, ਚਿੰਤਨ ਅਤੇ ਸੰਵਾਦ ਕਰਨ ਵਾਲੇ ਜਿਹੜੇ ਵਿਦਵਾਨ ਨੇ, ਉਹਨਾਂ ਦਾ ਜਿਹੜਾ ਕਿਰਦਾਰ ਕਿਹੋ ਜਿਹਾ, ਜਿਹੜਾ ਇੱਕ ਗੈਰ ਪੰਜਾਬੀ ਬੰਦਾ ਜਿਹੜਾ ਕਿਸ ਤਰ੍ਹਾਂ ਦਾ ਮਹਿਸੂਸ ਕਰੇਗਾ, ਝਲਕਾਰਾ ਪਏਗਾ? ਇਹ ਬਿਲਕੁਲ ਸੋਲਿਡ ਔਰ ਵੱਡਾ ਸਵਾਲ ਹੈ। ਜਿਵੇਂ ਮੈਂ ਪਹਿਲਾਂ ਹੀ ਕਿਹਾ ਵੀ ਪੰਜਾਬੀ ਸਾਹਿਤ ਹੈ, ਦੁਖਾਂਤ ਹੈ ਵੀ ਇੱਕ ਮਾਫੀਆ, ਮੈਂ ਹੁਣ ਸ਼ਬਦ ਸੋਚ ਸਮਝ ਕੇ ਬੋਲਦਾ, ਇੱਕ ਮਾਫੀਆ ਟਾਈਪ ਜਿਹੜੇ ਲੇਖਕ ਜਿਨ੍ਹਾਂ ਨੂੰ ਮੈਂ ਕਲਚਰਲ ਜਾਂ ਲਿਟਰੇਰੀ ਮੈਨੇਜਰਸ ਕਹਿਣਾ,
ਸ਼ਬਦ ਮੈਂ ਵਰਤਦਾ ਹੁੰਦਾ ਉਹ ਛਾਏ ਹੋਏ ਨੇ, ਉਹਨਾਂ ਕੋਲ ਉੱਨੀ ਬੌਧਿਕਤਾ ਨਹੀਂ ਹੈ, ਨਾ ਸੰਸੀਅਰਿਟੀ ਹੈ, ਨਾ ਪੰਜਾਬੀ ਸਾਹਿਤ ਲਈ ਕੋਈ ਕੰਮ ਕਰਨਾ ਚਾਹੁੰਦੇ ਨੇ। ਉਹਨਾਂ ਦਾ ਇੱਕੋ ਇੱਕ ਦੇਸ਼ ਆਪਣਾ ਆਪਣੇ ਮਿੱਤਰਾਂ ਪਿਆਰਾਂ ਦੇ ਇੰਟਰਸਟ ਨੂੰ ਵਾਚ ਕਰਨਾ। ਤੁਸੀਂ ਪਿਛਲੇ ਪੰਜਾਂ ਸਾਲਾਂ ਦੀਆਂ ਗਤੀਵਿਧੀਆਂ ਦੇਖ ਲਓ, ਖਾਸ ਕਰ ਸਰਕਾਰੀ ਅਦਾਰਿਆਂ ਦੀਆਂ, ਸਾਹਿਤ ਅਕੈਡਮੀ ਦਿੱਲੀ ਦੇ ਫੰਕਸ਼ਨਾਂ 'ਚ ਦੇਖ ਲਓ ਕੌਣ ਗਏ, ਦਿੱਲੀ ਵਾਲੀ ਅਕੈਡਮੀ, ਪੰਜਾਬੀ ਅਕੈਡਮੀ ਦਿੱਲੀ ਵਾਲਿਆਂ 'ਚ ਦੇਖ ਲਓ, ਐੱਨ ਬੀ ਟੀ ਵਾਲੀਆਂ 'ਚ ਦੇਖ ਲਓ, ਇਹਨਾਂ ਦੀਆਂ ਪਬਲੀਕੇਸ਼ਨਾਂ ਦੇਖ ਲਓ, ਉਹੀ 20-25 ਜਿਹੜੇ ਬੰਦੇ ਆ ਉਹ ਛਾਏ ਹੋਏ ਆ ਜਾਂ ਉਹਨਾਂ ਦੇ ਜਿਹੜੇ ਮਿੱਤਰ ਪਿਆਰੇ ਆ ਉਹ ਆ। ਔਰ ਉਹਨਾਂ ਨੂੰ ਜਦੋਂ ਕੋਈ ਤੇਰੇ ਮੇਰੇ ਵਰਗਾ ਚੈਲੇਂਜ ਕਰਦਾ ਤੱਥਾਂ ਦੇ ਆਧਾਰ 'ਤੇ, ਤਰਕ ਦੇ ਆਧਾਰ 'ਤੇ, ਤਾਂ ਉਹਨਾਂ ਨੂੰ ਲੱਗਦਾ ਵੀ ਸਾਡੀ ਕੁਰਸੀ ਹਿਲਦੀ ਹੈ, ਸਾਡੀ ਐਸ਼ੋ ਆਰਾਮ ਹੈ ਜਿਹੜੇ ਉਹ ਹਿਲਦੇ ਆ। ਮੈਂ ਸਾਹਿਤ ਅਕੈਡਮੀ ਦਿੱਲੀ ਦੀ ਇੱਕ ਸੂਚਨਾ ਜੋ ਛਾਪੀ ਵੀ ਹੈ ਉਹਦੇ ਵਿੱਚ ਮੈਂ ਦਿਖਾਇਆ ਸੀ ਵੀ ਪੰਜਾਬੀ ਸਾਹਿਤ ਦੇ ਜਿਹੜੇ ਗੋਲਡ ਹੈ ਉਹਦੀ ਮੀਟਿੰਗ ਵਿਆਹ ਹੋ ਰਹੀ ਹੈ ਗੋਆ ਜਾਂ ਇੱਧਰ ਆਂਧਰਾ ਪ੍ਰਦੇਸ਼ 'ਚ ਜਾਂ ਇੱਧਰ ਸ਼ਿਮਲੇ ਜਾਂ ਸ਼੍ਰੀਨਗਰ। ਪੰਜਾਬ ਦੇ ਥਿੰਕਰ ਜਾ ਰਹੇ ਨੇ ਆਂਧਰਾ ਪ੍ਰਦੇਸ਼, ਜਾ ਰਹੇ ਨੇ ਗੋਆ, ਜਾ ਰਹੇ ਨੇ ਸ਼੍ਰੀਨਗਰ ਮੀਟਿੰਗਾਂ ਕਰਨ, ਤਾਂ ਉਹ ਇਹਨਾਂ ਦੀ ਇਸ ਤਰ੍ਹਾਂ ਦੀ ਐਸ਼ੋ ਇਸ਼ਰਤ ਨੂੰ ਖਤਰਾ ਪੈਦਾ ਹੁੰਦਾ। ਤਰਕ ਨਾਲ ਇਹ ਆਪਣੇ ਲੋਕਾਂ ਨੂੰ ਹਰਾ ਨਹੀਂ ਸਕਦੇ, ਤਾਂ ਫਿਰ ਉਹ ਗੁੰਡਾਗਰਦੀ ਵੀ ਰਹਿ ਜਾਂਦੀ ਹੈ ਇਹਨਾਂ ਕੋਲ, ਜਿਹਦੇ ਨਾਲ ਇਹ ਕੋਸ਼ਿਸ਼ ਕਰਦੇ ਹੈ ਵੀ ਜਿਹੜੀ ਆਵਾਜ਼ ਹੈ ਉਹ ਦੱਬ ਜਾਵੇ। ਪਰ ਨਾ ਤੁਹਾਡੀ ਆਵਾਜ਼ ਦੱਬਣੀ ਹੈ ਨਾ ਮੇਰੀ ਦੱਬਣੀ ਹੈ, ਜਿਹੜੀ ਦਬੀ ਹੋਈ ਆਵਾਜ਼ ਹੈ ਅਸੀਂ ਤਾਂ ਉਹਨਾਂ ਨੂੰ ਉਠਾਉਣਾ ਹੈ, ਉਹ ਕਿੰਨੀ ਕੁ ਉੱਠਦੀ ਹੈ ਉਹ ਅਲੱਗ ਗੱਲ ਹੈ, ਪਰ ਇਹ ਇਹਦਾ ਕਾਰਨ ਵੀ ਉਹਨਾਂ ਦੀ ਜਿਹੜੀ ਗੱਦੀ ਹੈ ਉਸ ਨੂੰ ਖਤਰਾ ਤਾਂ ਅਸੀਂ ਨਹੀਂ ਸ਼ਾਇਦ ਪੈਦਾ ਕਰ ਸਕਦੇ, ਪਰ ਚਿਤਨਾਹਟ ਦਿੰਦੇ ਹਾਂ ਔਰ ਉਸ ਚਿਤਨਾਹਟ ਤੋਂ ਹੀ ਉਹ ਜਿਹੜੇ ਹੈਗੇ ਆ ਉਹ ਕੰਬਣ ਲੱਗਦੇ ਆ, ਇਸ ਲਈ ਉਹ ਹਿੰਸਾ 'ਤੇ ਆਉਂਦੇ। ਗੋਆ ਸ਼ਿਮਲਾ ਤਾਂ ਅਮੀਤ ਸਾਹਿਬ ਇਸ ਲਈ ਜਾਂਦੇ ਹੋਣਗੇ ਜਿਵੇਂ ਅਕਾਲੀ ਅਤੇ ਬੀਜੇਪੀ ਨੂੰ ਲੱਗਦਾ ਕਿ ਉੱਥੇ ਚਿੰਤਨ ਸੰਮੇਲਨ ਕਰਦੇ ਨੇ, ਹੋ ਸਕਦਾ ਕਿ ਚਿੰਤਨ ਵਰਗੀ ਗੱਲ ਉੱਥੇ ਔੜਦੀ ਹੋਵੇ ਕੋਈ। ਬਿਲਕੁਲ, ਇਹਨਾਂ ਨੂੰ ਇਹਨਾਂ ਦਾ ਚਿੰਤਨ ਉਹ ਜਿਹੀ ਹੈ ਪਰ ਉੱਥੇ ਹੀ ਔੜਨਾ ਹੁੰਦਾ। ਹੁਣ ਇਸ ਪੜਾਅ ਤੋਂ ਬਾਅਦ ਫਿਰ ਆਉਂਦੇ ਹਾਂ ਤੁਹਾਡੀ ਸਾਹਿਤਕਾਰੀ ਦੇ ਵੱਲ। ਨਾਵਲ ਲਿਖਦੇ ਹੋ, ਨਾਵਲ ਤੁਹਾਡੇ ਨਾਵਲਾਂ ਬਾਰੇ ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਭੀਮਿੰਦਰ ਸਿੰਘ ਨੇ ਕਿਹਾ ਵਾ ਕਿ ਉਹ ਕਰੁਣਾ ਤੋਂ ਕ੍ਰਾਂਤੀ ਤੱਕ ਦਾ ਸਫ਼ਰ ਤੈਅ ਕਰਦੇ ਨੇ, ਨਾਵਲ ਲਿਖਣ ਵੇਲੇ ਸਭ ਤੋਂ ਵੱਧ ਕਿਹਨਾਂ ਨੁਕਤਿਆਂ 'ਤੇ ਧਿਆਨ ਕੇਂਦਰਿਤ ਕਰਦੇ ਹੋ? ਮੈਂ ਜਿਹੜਾ ਲਿਖਣ ਦਾ ਜਿਹੜਾ ਮੇਰਾ ਇੱਕ ਉਦੇਸ਼ ਹੁੰਦਾ ਉਸ ਉਦੇਸ਼ ਦੀ ਪ੍ਰਾਪਤੀ ਲਈ ਹੀ ਮੈਂ ਲਿਖਦਾ, ਇਸ ਲਈ ਮੈਂ ਪੂਰੀ ਤਰ੍ਹਾਂ ਨਾਲ ਯੋਜਨਾਬੱਧ ਹੋ ਕੇ ਲਿਖਦਾ। ਔਰ ਜਦੋਂ ਮੈਂ ਆਪਣੀ ਲੇਖਕ ਦੀ ਪਹਿਲੀ ਲਾਈਨ ਲਿਖਦਾ ਤਾਂ ਮੈਨੂੰ ਪਤਾ ਹੁੰਦਾ ਵੀ ਇਹਦੀ ਆਖਰੀ ਲਾਈਨ ਕੀ ਹੋਣੀ ਹੈ, ਇਸੇ ਉਦੇਸ਼ ਕਿਉਂਕਿ ਹੁੰਦਾ ਉਹਦੇ ਤਹਿਤ ਲਿਖਿਆ ਜਾਂਦਾ, ਇਸ ਲਈ ਹਰ ਇੱਕ ਘਟਨਾ ਵੀ ਉਹਦੇ ਪਾਤਰ ਵੀ ਇੱਥੋਂ ਤੱਕ ਉਹਦੇ ਡਾਇਲੋਗ ਵੀ ਸਾਰੇ ਜਿਹੜੇ ਹੈਗੇ ਇੱਕ ਯੋਜਨਾਬੱਧ ਢੰਗ ਨਾਲ ਤਿਆਰ ਕੀਤੇ ਹੁੰਦੇ ਨੇ ਔਰ ਉਹਦੇ ਮੁਤਾਬਕ ਮੈਂ ਲਿਖਦਾ। ਜਿਵੇਂ ਤੁਸੀਂ ਆਪਣੇ ਨਾਵਲਾਂ ਦੇ ਵਿੱਚ ਸਿਸਟਮ ਨੂੰ ਦਿਖਾਉਂਦੇ ਆ, ਭ੍ਰਿਸ਼ਟ ਕਿਰਦਾਰ ਨੂੰ ਦਿਖਾਉਂਦੇ ਆ ਸਿਸਟਮ ਦੇ ਵਿੱਚ, ਉਹ ਰੂਪਮਾਨ ਕਰਦੇ ਹੋ ਗੱਲ ਪ੍ਰੂਫ ਵਿੱਚ, ਤੁਹਾਨੂੰ ਕੀ ਲੱਗਦਾ ਕਿ ਜਿਹੜਾ ਮੌਜੂਦਾ ਸਿਸਟਮ ਹੈ ਉਹਨੂੰ ਢਹਿ ਢੇਰੀ ਕਰਕੇ ਨਵਾਂ ਸਿਸਟਮ ਉਸਾਰਨ ਦੀ ਲੋੜ ਆ ਜਾਂ ਇਹਦੇ ਵਿੱਚ ਹੀ ਮਾੜੀਆਂ ਮੋਟੀਆਂ ਤਬਦੀਲੀਆਂ ਕਰਨ ਦੀ? ਨਹੀਂ, ਹੁਣ ਜਿਹੜੇ ਸਿਸਟਮ ਹੈ ਨਾ ਉਹ ਇੰਨਾ ਵਿਗੜ ਗਿਆ, ਖਤਮ ਹੀ ਹੋ ਗਿਆ ਵੀ ਹੁਣ ਇਹਦੇ 'ਚ ਰਿਪੇਅਰ ਸੰਭਵ ਹੀ ਨਹੀਂ ਹੈ। ਹੁਣ ਤਾਂ ਸਾਰਾ ਜਿਹੜਾ ਸਿਸਟਮ ਹੈ, ਕੋਈ ਵੀ ਸਿਸਟਮ ਹੈ, ਖਾਸ ਕਰ ਮੈਂ ਤਾਂ ਫੌਜਦਾਰੀ ਨਿਆਂ ਪ੍ਰਬੰਧ 'ਤੇ ਕੰਮ ਕੀਤਾ, ਫੌਜਦਾਰੀ ਨਿਆਂ ਪ੍ਰਬੰਧ ਜਿਹੜਾ ਹੈਗਾ ਉਹ ਬਿਲਕੁਲ ਹੁਣ ਰਿਪੇਅਰੇਬਲ ਨਹੀਂ ਹੈ, ਇਹ ਬਿਲਕੁਲ ਨਵੇਂ ਸਿਰੇ ਤੋਂ ਲਿਖਣ ਵਾਲਾ। ਇੱਦਾਂ ਹੀ ਸਾਡਾ ਜਿਹੜਾ ਸਿਆਸੀ ਢਾਂਚੇ ਨੇ ਜਾਂ ਸਿੱਖਿਆ ਦੇ ਢਾਂਚੇ ਆ ਜਾਂ ਹੈਲਥ ਸਿਸਟਮ ਨੇ, ਸਾਰੀ ਸਿਸਟਮ ਦੁਬਾਰਾ ਉਸਾਰਨ ਵਾਲੇ। ਜਿਹੜਾ ਨਾਵਲ ਦੇ ਵਿੱਚ ਕਈ ਸਾਰੇ ਗੁਣ ਨੇ, ਅੱਛੇ ਅੱਛੀਆਂ ਚੀਜ਼ਾਂ ਨੇ, ਲੇਕਿਨ ਕੁਝ ਪਾਠਕਾਂ ਨੂੰ ਪ੍ਰੂਫ ਰੀਡਿੰਗ ਦੀਆਂ ਗਲਤੀਆਂ ਬਹੁਤ ਉਦੋਂ ਰੱਖਦੀਆਂ ਸੀ, ਉਦੋਂ ਬਾਅਦ ਕਿੰਨੇ ਮਤਲਬ ਐਡੀਸ਼ਨ ਹੋਏ ਉਹਦੇ ਵਿੱਚ ਸੋਲਵ ਹੋਈਆਂ ਕਿ ਨਹੀਂ? ਮੈਂ ਆਪਣੀ ਜਾਣਕਾਰੀ ਲਈ ਖਾਸ ਕਰਕੇ ਪੁੱਛ ਰਿਹਾ ਕਿ ਮੈਂ ਪਹਿਲਾਂ ਦੇ ਹਾਲੇ ਪੜ੍ਹੇ ਹੋਏ ਨੇ ਤੁਹਾਡੇ ਨਾਵਲ। ਇਹ ਜਿਹੜੀ ਸਮੱਸਿਆ ਸੀਗੀ ਸ਼ਾਇਦ ਤੁਹਾਨੂੰ ਸੁਧਾਰ ਘਰ ਦੇ ਵਿੱਚ ਆਈ ਹੋਣੀ ਹੈ, ਕਿਉਂਕਿ ਉਹਦੇ ਵਿੱਚ ਵੀ ਟਾਈਮ ਜਦੋਂ ਕਰਵਾਇਆ ਤਾਂ ਉਹ ਹੋਇਆ, ਬਾਅਦ 'ਚ ਮੈਂ ਉਸੇ ਟਾਈਮ ਇਤਰਾਜ਼ ਵੀ ਕੀਤਾ, ਉਹ ਕਹਿੰਦੇ ਜੀ ਨਵਾਂ ਨਵਾਂ ਸਿਸਟਮ ਹੈ ਇਹ, ਇੱਕ ਜੇ ਕੋਈ ਫੌਂਟ ਚੇਂਜ ਕਰਦੇ ਹੋਈਆਂ ਵੀ ਆ, ਅਗਲਾ ਐਡੀਸ਼ਨ ਨੂੰ ਫੌਰੀ ਤੌਰ ਦੇ ਉੱਤੇ ਜਿਹੜੀਆਂ ਗਲਤੀਆਂ ਉਹ ਠੀਕ ਕੀਤੀਆਂ ਹੋਈਆਂ। ਜੇ ਤੱਕ ਬਾਕੀ ਨਾਵਲਾਂ ਦੀ ਹੈ ਉਹਦੀ ਕੋਈ ਰੇਅਰ ਗਲਤੀ ਹੋਵੇ ਤਾਂ ਹੋਵੇ, ਨਹੀਂ ਮੇਰਾ ਪੂਰਾ ਧਿਆਨ ਹੁੰਦਾ। ਉਹ ਜਿਹੜਾ ਵਕਾਲਤ ਹੈ ਉਹਦਾ ਹਾਈ ਅੱਖਰਾਂ ਦੀ ਖੇਲ ਹੈ, ਉੱਥੇ ਅਸੀਂ ਕੌਮਾ ਬਿੰਦੀ ਤੱਕ ਦਾ ਧਿਆਨ ਰੱਖਦੇ ਹਾਂ ਅਤੇ ਅੱਖਰਾਂ ਦੇ ਨਾਲ ਜੇ ਗਲਤ ਹੋ ਜਾਂਦਾ ਮਤਲਬ ਵੀ ਬਦਲ ਜਾਂਦਾ। ਮੇਰਾ ਖਿਆਲ ਹੈ ਵੀ ਹੁਣ ਕੋਈ ਗਲਤੀ ਨਹੀਂ ਹੋਊਗੀ, ਠੀਕ ਹੋਣਗੇ ਐਡੀਸ਼ਨ। ਸਵਾਲ ਬੜਾ ਔਖਾ ਹੈ ਪਰ ਦੱਸਣਾ ਪੈਣਾ। ਨਹੀਂ ਦੱਸੋ, ਪੰਜਾਬੀ ਦੇ ਇਸ ਸਮੇਂ ਤੁਹਾਨੂੰ ਕਿਹੜੇ ਨਾਵਲਕਾਰ ਖਾਸ ਕਰਕੇ ਪਸੰਦ ਨੇ ਅਤੇ ਕਿਹੜੇ ਆਲੋਚਕ ਜਿਨ੍ਹਾਂ ਦੇ ਤੁਸੀਂ ਨਾਂ ਗਿਣਾਉਣਾ ਚਾਹੋਗੇ? ਮੈਂ ਸਿੱਧੀ ਜੀ ਇੱਕ ਗੱਲ ਸਪਸ਼ਟ ਕਰਦਾ, ਔਖਾ ਸਵਾਲ ਮੇਰੇ ਲਈ ਕੋਈ ਨਹੀਂ ਹੈ ਵੀ ਮੈਂ ਪੰਜਾਬੀ ਦੇ ਵਿੱਚ ਜੋ ਨਵਾਂ ਨਾਵਲ ਆ ਰਿਹਾ ਬਹੁਤਾ ਪੜ੍ਹਦਾ ਹੀ ਨਹੀਂ। ਕਾਰਨ ਇਹ ਹੈ ਵੀ ਪੜ੍ਹਿਆ ਤਾਂ ਜਾਵੇ ਜੇ ਕੋਈ ਸਿੱਖਣ ਨੂੰ ਮਿਲਦਾ ਹੋਵੇ, ਸਿੱਖਣ ਦਾ ਵੀ ਇੱਕ ਤਾਂ ਕਲਾ ਪੱਖ ਤੋਂ
ਜਾਂ ਕਿਸੇ ਵਿਸ਼ੇ ਤੋਂ ਜਾਂ ਕੋਈ ਸਮੱਸਿਆ ਨੂੰ ਲੈ ਕੇ ਕੋਈ ਨਾਵਲ ਲਿਖਿਆ ਗਿਆ ਹੋਵੇ ਤਾਂ ਹੀ ਉਹਦੀ ਪੜ੍ਹਨ ਦੀ ਲੋੜ ਹੈ। ਜੇ ਤੁਹਾਨੂੰ ਉਹਨਾਂ ਵਿਸ਼ਿਆਂ ਬਾਰੇ ਜਿਨ੍ਹਾਂ 'ਚੋਂ ਨਾਵਲ ਲਿਖੇ ਜਾ ਰਹੇ ਆ ਜਾਂ ਉਨੀ ਕੁ ਕਲਾ ਆਉਂਦੀ ਹੈ ਤਾਂ ਮੇਰਾ ਖਿਆਲ ਹੈ ਵੀ ਕੋਈ ਜਿਹੜਾ ਹੈਗਾ ਤੁਹਾਡੇ ਪੜ੍ਹਨ ਦਾ ਜਿਹੜਾ ਹੈ ਉਹਦਾ ਫਾਇਦਾ ਨਹੀਂ ਹੁੰਦਾ। ਇਸ ਲਈ ਮੈਂ ਬਹੁਤ ਘੱਟ ਜਿਹੜੇ ਵਰਤਮਾਨ ਨਾਵਲ ਹੈ ਉਹ ਪੜ੍ਹੇ ਨੇ। ਜਿੱਦਾਂ ਕਿ ਗੱਲ ਹੈ ਕਿ ਜਿਹੜੇ ਵਰਤਮਾਨ ਨਾਵਲ ਵੀ ਨੇ ਨਾ ਉਹ ਜਿਹੜੇ 10 ਸਾਲਾਂ 'ਚ ਆਏ ਨੇ ਉਹ ਇੱਕ ਚਲੰਤ ਮਸਲਿਆਂ ਨੂੰ ਲੈ ਕੇ ਸਤਹੀ ਪੱਧਰ ਦੇ ਉੱਤੇ ਲਿਖੇ ਜਾ ਰਹੇ ਨੇ। ਸਾਲ ਸਾਲ ਦੇ ਵਿੱਚ ਇੱਕ ਲੇਖ ਹੈ ਜਿਹੜਾ ਉਹ ਲਿਖ ਦਿੰਦਾ। ਮੇਰਾ ਨਹੀਂ ਖਿਆਲ ਵੀ ਉਹ ਇਨ ਡੈਪਥ ਉਹ ਸਟੱਡੀ ਨੂੰ ਕੀਤਾ ਜਾ ਰਿਹਾ ਹੁੰਦਾ ਹੋਣਾ। ਇਸੇ ਤਰ੍ਹਾਂ ਜੋ ਹੋਰ ਵੀ ਨਾਵਲ ਨੇ ਜੋ ਜਿਨ੍ਹਾਂ ਨੂੰ ਵੱਡੇ ਨਾਵਲ ਵੀ ਮੰਨਿਆ ਗਿਆ ਇਹਨਾਂ ਸਮਿਆਂ 'ਚ ਜਾਂ ਪੁਰਸਕਾਰ ਵੀ ਮਿਲੇ ਆ ਉਹ ਵੀ ਪਾਠਕਾਂ ਤੱਕ ਆਪਣੀ ਪਹੁੰਚ ਨਹੀਂ ਬਣਾ ਸਕੇ। ਕਲਾਤਮਕ ਪੱਧਰ ਦੇ ਵੱਡੇ ਹੋਣਗੇ ਜੋ ਵਿਦਵਾਨ ਲੇਖਕ ਨੇ ਸਾਡੇ ਆਲੋਚਕ ਨੇ ਉਹਨਾਂ ਨੂੰ ਬਹੁਤ ਅੱਛੇ ਲੱਗੇ ਹੋਣਗੇ ਪਰ ਇੱਕ ਗੱਲ ਇਹ ਗਰੰਟਡ ਹੈ ਵੀ ਪਾਠਕ ਵਰਗ ਤੱਕ ਉਹ ਨਾਵਲ ਨਹੀਂ ਗਏ ਨਾ ਉਹਨਾਂ ਪਾਠਕਾਂ ਨੇ ਉਹਨਾਂ ਨੂੰ ਪੜ੍ਹਿਆ ਨਾ ਹੁੰਗਾਰਾ ਮਿਲਿਆ। ਇਸ ਲਈ ਮੇਰਾ ਤਾਂ ਸਪੱਸ਼ਟ ਹੀ ਹੈ ਵੀ ਮੈਂ ਕੋਈ ਬਹੁਤੇ ਪੜ੍ਹੇ ਨਹੀਂ ਇਸ ਲਈ ਮੈਂ ਕੋਈ ਰਾਏ ਨਹੀਂ ਦੇ ਸਕਦਾ ਵੀ ਕਿਸ ਤਰ੍ਹਾਂ ਦਾ ਨਾਵਲ ਹੈ ਜਿਹੜਾ ਉਹ ਆ ਰਿਹਾ ਪੰਜਾਬੀ 'ਚ। ਆਲੋਚਕਾਂ ਬਾਰੇ ਆਲੋਚਕਾਂ ਦੀ ਵੀ ਇਹੀ ਸਥਿਤੀ ਹੈ ਵੀ ਜਿਵੇਂ ਹੁਣ ਜੋ ਪੁਰਾਣੇ ਦੌਰ ਦੇ ਸਾਡੇ ਡਾਕਟਰ ਅਤਰ ਸਿੰਘ ਸੀ, ਪੀ ਆਰ ਵਿਨੋਦ ਸੀ, ਜਗਿੰਦਰ ਸਿੰਘ ਰਾਹੀ ਜੀ ਸੀ, ਇਸ ਪੱਧਰ ਦੇ ਜੋ ਆਲੋਚਕ ਨੇ ਹੁਣ ਉਹ ਨਵੀਆਂ ਧਾਰਾਵਾਂ ਦੇਣ ਵਾਲੇ ਨਹੀਂ ਰਹੇ। ਇੱਕ ਸਤਹੀ ਜੋ ਆਲੋਚਨਾ ਉਹ ਆਉਂਦੀ ਹੈ। ਪਰ ਜੇ ਮੈਂ ਸਭ ਤੋਂ ਵੱਧ ਕੰਮ ਸਮਝਦਾ ਵੀ ਹੋ ਰਿਹਾ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਪੰਜਾਬੀ ਡਿਪਾਰਟਮੈਂਟ ਹੈ ਉਹਦੇ ਵਿੱਚ ਡਾਕਟਰ ਹਰਭਜਨ ਸਿੰਘ ਭਾਟੀਆ, ਡਾਕਟਰ ਸੁਖਦੇਵ ਸਿੰਘ ਖਾਰਾ ਔਰ ਉਹਨਾਂ ਦੀ ਪੂਰੀ ਜੋ ਰਿਸਰਚ ਟੀਮ ਹੈ ਜੋ ਵਿਦਿਆਰਥੀ ਵੀ ਨੇ ਉੱਥੇ ਜੋ ਨਵੀਆਂ ਨਵੀਆਂ ਖੋਜਾਂ ਨੇ ਔਰ ਹੋ ਰਹੀਆਂ ਨੇ ਪ੍ਰੈਕਟੀਕਲ ਵੀ ਹੋ ਰਿਹਾ ਔਰ ਉੱਥੋਂ ਦੀ ਜਿਹੜੀ ਆਲੋਚਨਾ ਉਹ ਮੈਨੂੰ ਤਸੱਲੀ ਦਿੰਦੀ ਹੈ। ਬਾਕੀ ਜੋ ਆਲੋਚਨਾ ਹੈਗੀ ਆ ਉਹ ਸਧਾਰਨ ਪੱਧਰ ਦੀ ਵੀ। ਤੁਹਾਡੇ ਨਾਵਲਾਂ 'ਤੇ ਜਿਹੜਾ ਆਲੋਚਨਾ ਉਹ ਕਿਸ ਤਰ੍ਹਾਂ ਦੀ ਰਹੀ ਹੈ, ਵਿਦਵਾਨਾਂ ਵੱਲੋਂ ਕਿਸ ਤਰ੍ਹਾਂ ਲੈ ਗਏ, ਚਾਹੇ ਨਵੇਂ ਹੋਣ ਚਾਹੇ ਪੁਰਾਣੇ? ਹਾਂ, ਮੇਰੇ ਜਿਹੜੇ ਨਾਵਲਾਂ ਦੀ ਆਲੋਚਨਾ ਹੈ ਉਹ ਬਹੁਤ ਹੀ ਵਿਸਥਾਰ ਨਾਲ ਔਰ ਬਹੁਤ ਹੀ ਗਹਿਰਾਈ ਨਾਲ ਔਰ ਹੋਈ ਹੈ ਔਰ ਇਹ ਮੈਨੂੰ ਮਾਣ ਹੈ ਵੀ ਡਾਕਟਰ ਅਤਰ ਸਿੰਘ ਤੋਂ ਲੈ ਕੇ ਜੋ ਪਹਿਲੀ ਪੀੜ੍ਹੀ ਦੇ ਸੀਗੇ ਕੁਝ ਕੇਸਰ ਸਿੰਘ ਆ ਜਾਂਦੇ ਨੇ, ਰਾਹੀ ਵਗੈਰਾ ਆ ਜਾਂਦੇ ਨੇ ਤੋਂ ਲੈ ਕੇ ਭੀਮਿੰਦਰ ਤੱਕ ਔਰ ਇਸ ਤੋਂ ਅੱਗੇ ਵੀ ਪਰਮਜੋਤ ਕੌਰ ਜੋ ਨਵੇਂ ਸਰਚ ਸਟੂਡੈਂਟ ਹੈ ਉਹਨਾਂ ਨੇ ਲਿਖਿਆ। ਔਰ ਮੇਰਾ ਖਿਆਲ ਹੈ ਜਿਹੜਾ ਕੌਰਵ ਸਭਾ ਨਾਵਲ ਹੈ ਉਹ ਇੱਕੋ ਇੱਕ ਪੰਜਾਬੀ ਦਾ ਨਾਵਲ ਹੋਣਾ ਜਿਹਦੇ ਉੱਤੇ ਘੱਟੋ ਘੱਟ 60 ਜਿਹੜੇ ਖੋਜ ਪੇਪਰ ਆ ਉਹ ਲਿਖੇ ਹੋਏ ਮੇਰੇ ਧਿਆਨ 'ਚ ਨੇ। ਉਹਨਾਂ 'ਚੋਂ 52 ਜਿਹੜੇ ਪੇਪਰ ਨੇ ਉਹ 2 ਪੁਸਤਕਾਂ ਜਿਹੜੀਆਂ ਵਿੱਚ ਕੀਤੀਆਂ, ਇੱਕ ਖਾਰਾ ਸਾਹਿਬ ਨੇ ਕੀਤੀ ਹੈ, ਇੱਕ ਭਾਟੀਆ ਸਾਹਿਬ ਨੇ ਕੀਤੀ, ਉਹਨਾਂ 'ਚ ਦਰਜ ਨੇ। ਹੋਰ ਵੀ 10-15 ਇੱਧਰ ਉੱਧਰ ਉਦੋਂ ਬਾਅਦ ਲਿਖੇ ਗਏ ਨੇ। ਔਰ ਉਹਦੇ ਉੱਤੇ ਇੱਕ ਪੂਰੀ ਪੁਸਤਕ ਅਮਰਜੀਤ ਗਰੇਵਾਲ ਨੇ ਲਿਖੀ ਹੈ। ਹਿੰਦੀ ਦੇ ਵਿੱਚ ਇੰਨੀ ਵੱਡੀ ਆਲੋਚਨਾ ਹੋਈ ਹੈ ਇਹਨਾਂ ਨਾਵਲਾਂ 'ਤੇ, ਇਹਨਾਂ ਦੇ ਵਿੱਚ ਨਾਮਵਰ ਸਿੰਘ, ਮੈਨੇਜਰ ਪਾਂਡੇ, ਰਮੇਸ਼ ਕੁੰਤਲ ਮੇਦ, ਵਿਨੋਦ ਸ਼ਾਹੀ, ਕਿੰਨਾ ਕਿੰਨਾ ਦੇ ਨਾਂ ਨੇ ਜਿਹੜੇ ਮੈਂ ਲਵਾਂ, ਸਭ ਇੱਕ ਜਿਹੜਾ ਆਲੋਚਕ ਹੈ ਹਿੰਦੀ ਤੱਕ ਵੀ ਉਹਨਾਂ ਨੇ ਬਹੁਤ ਇਹਨਾਂ ਨਾਵਲਾਂ ਨੂੰ ਸਰਾਹਿਆ ਔਰ ਮੈਂ ਪੂਰੀ ਤਰ੍ਹਾਂ ਨਾਲ ਸੈਟਿਸਫਾਈਡ ਹਾਂ। ਪਰ ਫਿਰ ਵੀ ਮੈਂ ਸਮਝਦਾ ਵੀ ਜਿੰਨਾ ਗਹਿਰਾਈ ਨਾਲ ਮੈਂ ਇਹਨਾਂ ਨਾਵਲਾਂ ਦੇ ਵਿੱਚ ਫੌਜਦਾਰੀ ਨਿਆਂ ਪ੍ਰਬੰਧ ਨੂੰ ਔਰ ਉਹਦੇ ਰਾਹੀਂ ਸੱਤਾ ਨੂੰ ਪ੍ਰਗਟਾਇਆ, ਉਹਦੇ 'ਤੇ ਹਲੇ ਵੀ ਹੋਰ ਖੋਜ ਦੀ ਲੋੜ ਹੈ। ਔਰ ਹੁਣੇ ਹੁਣੇ ਇੱਕ ਪੰਜਾਬ ਯੂਨੀਵਰਸਿਟੀ ਦੇ ਹਿੰਦੀ ਵਿਭਾਗ ਦੇ ਵਿੱਚ ਨਰਿੰਦਰ ਕੁਮਾਰ ਨਾਂ ਦੇ ਲੜਕੇ ਨੇ ਹਿੰਦੀ ਦੇ ਵਿੱਚ ਇੱਕ ਖੋਜ ਕੀਤੀ ਹੈ, ਮੁਕੰਮਲ ਹੋਇਆ ਉਹਦਾ ਖੋਜ ਪੱਤਰ ਹੁਣੇ, ਔਰ ਉਸ ਨੇ ਵੀ ਬੜੀ ਮਿਹਨਤ ਕੀਤੀ ਹੈ, 5 ਸਾਲ ਲਗਾਤਾਰ ਇਹਨਾਂ ਨਾਵਲਾਂ ਨੂੰ ਦਾ ਅਧਿਐਨ ਕੀਤਾ ਔਰ ਇਸ ਨੂੰ ਹਿੰਦੀ ਦੇ ਵਿੱਚ ਛਪੇ ਹੋਏ ਸਿਸਟਮ ਦੇ ਵਰਲਡ ਪੱਧਰ 'ਤੇ ਜਾਂ ਘੱਟੋ ਘੱਟ ਹਿੰਦੁਸਤਾਨ ਪੱਧਰ 'ਤੇ ਇਹਨਾਂ ਨਾਵਲਾਂ ਦੇ ਸਥਾਨ ਨੂੰ ਫਿਕਸ ਕੀਤਾ। ਉਸ ਕੰਮ ਨੇ ਵੀ ਮੈਨੂੰ ਬਹੁਤ ਤਸੱਲੀ ਦਿੱਤੀ ਹੈ। ਤਾਂ ਮੇਰਾ ਮੈਂ ਪੂਰੀ ਤਰ੍ਹਾਂ ਨਾਲ ਆਪਣੀ ਆਲੋਚਨਾ ਨਾਲ ਸੈਟਿਸਫਾਈਡ ਹਾਂ ਜੋ ਹੋਈ ਹੈ, ਔਰ ਉਹਨਾਂ ਆਲੋਚਕਾਂ ਨੇ ਹੀ ਇਹਨਾਂ ਨਾਵਲਾਂ ਨੂੰ ਬੰਦ ਦਾ ਥਾਂ ਦਿੱਤਾ ਔਰ ਹਲੇ ਵੀ ਖੋਜ ਹੋ ਰਹੀ ਹੈ ਔਰ ਵੀ ਲੋੜ ਵੀ। ਤੁਹਾਡੇ ਨਾਵਲਾਂ ਦੇ ਵਿੱਚ ਖਾਸ ਕਰਕੇ ਇਹ ਚੀਜ਼ ਜਿਹੜੀ ਸੁਧਾਰ ਕਰਨ 'ਚ ਵੀ ਦਿੰਦੀ ਹੈ, ਜਿਵੇਂ ਵੈਲਫੇਅਰ ਸੁਸਾਇਟੀ ਹੋ ਗਈ ਜਾਂ ਕੋਈ ਸੰਮਤੀ ਹੋ ਗਈ, ਇਹ ਇੱਕ ਐਨ ਜੀ ਓ ਦੇ ਰੂਪ ਦੇ ਵਿੱਚ ਆਉਂਦੇ ਨੇ, ਕੀ ਇਹਨਾਂ ਦਾ ਇਸ ਸਿਸਟਮ 'ਚ ਕੋਈ ਯੋਗਦਾਨ ਹੈ ਚੰਗਾ? ਮੈਂ ਇਹੀ ਜਿਹੜਾ ਇੱਛਤ ਵਿਚਾਰ ਦੀ ਗੱਲ ਕਰੀ ਸੀ ਉਹ ਮੇਰਾ ਇਹੀ ਹੈ ਵੀ ਜਿਹੜਾ ਸਿਸਟਮ ਹੈ ਉਹ ਇੰਨਾ ਭ੍ਰਿਸ਼ਟ ਹੈ ਵੀ ਇਹਦੇ ਵਿੱਚ ਜੋ ਸੰਸਥਾਵਾਂ ਲੋਕਾਂ ਦੇ ਹੱਕਾਂ ਦੀ ਰਾਖੀ ਲਈ ਬਣੀਆਂ ਹੋਈਆਂ ਨੇ ਉਹ ਹੁਣ ਖਤਮ ਹੋ ਗਈਆਂ ਔਰ ਉਹ ਨੈਗੇਟਿਵ ਰੋਲ ਆ ਜਿਹੜਾ ਉਸ ਨੂੰ ਅਪਣਾਉਣ ਲੱਗੀਆਂ ਨੇ। ਆਪਣੇ ਸਵਾਰਥਾਂ ਲਈ, ਪੈਸੇ ਲਈ ਲੋਕਾਂ ਦੇ ਹੱਕਾਂ ਦੀ ਰਾਖੀ ਦੀ ਥਾਂ ਘਾਣ ਹੋ ਰਿਹਾ। ਤਾਂ ਉਹਨਾਂ ਨੂੰ ਬਚਾਉਣ ਦੇ ਲਈ, ਲੋਕਾਂ ਦੇ ਹੱਕਾਂ ਦੀ ਰਾਖੀ ਲਈ ਲੋਕਾਂ ਨੂੰ ਅੱਗੇ ਆਉਣਾ ਪਏਗਾ।
ਉਹਨਾਂ ਨੂੰ ਸੰਗਠਿਤ ਹੋਣਾ ਪਵੇਗਾ ਔਰ ਉਹਨਾਂ ਨੂੰ ਇੱਕ ਸਵੈ ਸੇਵੀ ਸੰਸਥਾਵਾਂ ਦੇ ਤੌਰ ਦੇ ਉੱਤੇ ਕੰਮ ਕਰਕੇ ਲੋਕਾਂ ਦਾ ਜਿਹੜਾ ਦੁੱਖ ਦਰਦ ਆ ਉਹਨਾਂ ਨੂੰ ਹਰਨਾ ਪਵੇਗਾ। ਇਸੇ ਉਦੇਸ਼ ਦੀ ਪੂਰਤੀ ਲਈ ਜਾਂ ਇਹ ਮੈਸੇਜ ਦੇਣ ਲਈ ਮੈਂ ਆਪਣੇ ਨਾਵਲਾਂ ਦੇ ਵਿੱਚ ਸੰਘਰਸ਼ ਸਮਿਤੀ ਅਤੇ ਵਿਕਟਮ ਵੈਲਫੇਅਰ ਸੁਸਾਇਟੀ ਆਦੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦਾ ਗਠਨ ਕੀਤਾ। ਪ੍ਰੀਖਿਅਤ ਯਥਾਰਥ ਜਿਤਾਇਆ ਵੀ ਇਸ ਤਰ੍ਹਾਂ ਦੀਆਂ ਸੰਸਥਾਵਾਂ ਹੋਣੀਆਂ ਚਾਹੀਦੀਆਂ ਜੇ ਸਿਸਟਮ ਨੂੰ ਬਚਾਉਣਾ, ਲੋਕਾਂ ਨੂੰ ਹੱਕ ਦਿਵਾਉਣੇ ਆ। ਇਸੇ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਜਿਵੇਂ ਕਹਾਣੀ ਹੈ, ਬਹੁਤ ਸਾਰੇ ਜਿਹੜੇ ਸਾਹਿਤਕਾਰ ਨੇ ਕਹਾਣੀ ਤੋਂ ਅਗਲਾ ਪੜਾਅ ਨਾਵਲ ਨੂੰ ਮੰਨਦੇ ਨੇ। ਆਮ ਕਰਕੇ ਬਹੁਤਿਆਂ ਨੇ ਜੋ ਨਾਵਲਕਾਰ ਨੇ ਉਹਨਾਂ ਨੇ ਕਹਾਣੀ ਤੋਂ ਸ਼ੁਰੂ ਕੀਤਾ ਫਿਰ ਉਹ ਨਾਵਲ 'ਤੇ, ਨਾਵਲ ਤੋਂ ਪਰ ਤੁਹਾਡੇ ਮਾਮਲੇ 'ਚ ਕਿ ਕਹਾਣੀ ਤੋਂ ਨਾਵਲ, ਨਾਵਲ ਤੋਂ ਫਿਰ ਕਹਾਣੀ, ਇਹ ਕੀ ਕਹਾਣੀ ਤਾਂ ਮੈਂ ਲਿਖੀ ਨਹੀਂ। ਅੱਛਾ, ਫਿਰ ਸਵਾਲ ਇਹ ਬਣਦਾ ਕਿ ਤੁਸੀਂ ਕਹਾਣੀ ਨੂੰ ਨਾਵਲ ਨੂੰ ਅਗਲਾ ਪੜਾਅ ਮੰਨਦੇ ਹੋ ਕਹਾਣੀ ਤੋਂ? ਹਾਂ, ਮੈਂ ਬਿਲਕੁਲ ਇਹੀ ਸਮਝਦਾ ਵੀ ਨਾਵਲ ਹੈ ਜਿਹੜਾ ਅਸਲੀ ਸਹਿਜ ਦੀ ਵਿਧਾ ਹੀ ਨਾਵਲ ਹੈ, ਕਿਉਂਕਿ ਇਹਦੇ ਵਿੱਚ ਪੂਰੀ ਜੋ ਸਮੱਸਿਆ ਹੈ ਉਸ ਨੂੰ ਹਰ ਐਂਗਲ ਤੋਂ ਪੇਸ਼ ਕੀਤਾ ਜਾ ਸਕਦਾ। ਔਰ ਨਾਵਲ ਹੈ ਕਿਉਂਕਿ ਸਮਾਂ ਲੈਂਦਾ, ਜਿਹੜੀ ਕਹਾਣੀ ਹੈ 10-15-20 ਮਿੰਟ 'ਚ ਮੁੱਕ ਜਾਂਦੀ ਹੈ, ਜਿਹੜਾ ਨਾਵਲ ਹੈ ਉਹ ਆਪਣੇ ਆਕਾਰ ਦੇ ਮੁਤਾਬਕ ਘੱਟੋ ਘੱਟ 2-3 ਦਿਨ ਪੜ੍ਹਿਆ ਜਾਂਦਾ। ਤਾਂ 2-3 ਦਿਨਾਂ ਦੇ ਵਿੱਚ ਜੇ ਤੁਸੀਂ ਆਪਣੀ ਕਲਾ ਦੇ ਜੌਹਰ ਦਿਖਾਏ ਹੋਏ ਨੇ, ਤੁਸੀਂ ਪਾਠਕ ਨੂੰ ਆਪਣੇ ਉਹਦੇ ਵਿੱਚ ਇਨਵੋਲਵ ਕਰ ਲਿਆ ਆਪਣੀ ਲਿਖਤ ਦੇ ਵਿੱਚ, ਤਾਂ ਜਿਹੜਾ ਨਾਵਲ ਦੀ ਕਥਾਨਕ ਹੈ ਉਹ ਉਹਦੇ ਦਿਮਾਗ 'ਤੇ ਛਾ ਜਾਂਦਾ ਔਰ ਜੋ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਉਹ ਮੈਸੇਜ ਕਨਵੇ ਹੋ ਜਾਂਦਾ। ਇਸ ਲਈ ਮੈਂ ਸਮਝਦਾ ਵੀ ਘੱਟੋ ਘੱਟ ਉਹ ਸਾਹਿਤ ਲਈ ਜੋ ਕਿਸੇ ਉਦੇਸ਼ ਦੀ ਪ੍ਰਾਪਤੀ ਲਈ ਲਿਖਿਆ ਜਾਂਦਾ ਉਹਦੇ ਲਈ ਨਾਵਲ ਹੈ ਜਿਹੜਾ ਉਹ ਸਭ ਤੋਂ ਵਧੀਆ ਵਿਧੀ ਹੈ। ਉਦੋਂ ਬਾਅਦ ਕਹਾਣੀ ਹੈ, ਅਤੇ ਕਵਿਤਾ ਜਿਹੜੀ ਹੈਗੀ ਅੱਜ ਕੱਲ੍ਹ ਕੰਪਲੀਕੇਟਡ ਲਿਖੀ ਜਾਂਦੀ ਹੈ, ਮੈਨੂੰ ਖੁਦ ਨੂੰ ਸਮਝ ਨਹੀਂ ਆਉਂਦੀ, ਮੈਨੂੰ ਨਹੀਂ ਲੱਗਦਾ ਵੀ ਇਹਦਾ ਕੋਈ ਅੱਜ ਦੇ ਸੰਦਰਭ ਵਿੱਚ ਔਖੇ ਹੋਣ ਕਾਰਨ ਕੋਈ ਰੋਲ ਹੈ ਲੋਕਾਂ ਨੂੰ ਜਾਗਰਿਤ ਕਰਨ ਦੇ ਵਿੱਚ। ਇਸ ਲਈ ਮੈਂ ਜਿਹੜੀ ਨਾਵਲ ਦੀ ਵਿਧੀ ਹੈ ਹੁਣ ਇਹਨੂੰ ਅਪਣਾਇਆ ਹੋਇਆ। ਬਹੁਤ ਸਾਰੇ ਕਹਾਣੀਕਾਰ, ਫਿਕਸ਼ਨ ਲਿਖਣ ਵਾਲੇ ਨਾਵਲਕਾਰ ਕਹਿੰਦੇ ਨੇ ਕਿ ਸਾਡੇ ਮੈਂ ਇਹ ਲਿਖਣਾ ਚਾਹੁੰਦਾ ਸੀ, ਮੈਂ ਸਿਰਜਣਾ ਚਾਹੁੰਦਾ ਸੀ, ਪਰ ਮੇਰੇ ਪਾਤਰਾਂ ਨੇ ਮੇਰੇ ਕੋਲ ਆਹ ਕੁਛ ਕਰਾ ਦਿੱਤਾ। ਤੁਹਾਡੇ ਨਾਲ ਹੁਣ ਹੋਏ ਇਹੋ ਜਿਹੇ ਹਾਸੇ? ਨਹੀਂ, ਮੈਂ ਮੇਰਾ ਇੰਨਾ ਕਹਿ ਵੀ ਥੋੜ੍ਹੀ ਮੋਟੀ ਘਟਨਾਕ੍ਰਮ ਤਾਂ ਬਦਲ ਜਾਂਦਾ, ਪਰ ਕਿਉਂਕਿ ਮੈਂ ਜਿਵੇਂ ਪਹਿਲਾਂ ਕਿਹਾ ਸੀ ਮੈਂ ਤਾਂ ਪੂਰੀ ਯੋਜਨਾ ਵੱਧ ਢੰਗ ਨਾਲ ਲਿਖਦਾ, ਅਤੇ ਫਿਰ ਉਹ ਪਾਤਰ ਮੇਥੋਂ ਕੀ ਕੋਈ ਕਰਾ ਲਊਗਾ। ਮੈਂ ਇੱਕ ਉਦਾਹਰਨ ਦਿੰਦਾ, ਜਿਹੜੀ ਕੌਰਵ ਸਭਾ ਦੀ ਕਹਾਣੀ ਹੈ ਇਹਦੇ ਵਿੱਚ ਮੈਂ 4 ਜਿਹੜੇ ਹੀਨੀਅਸ ਕ੍ਰਾਈਮ ਹੈ, ਸਭ ਤੋਂ ਘੱਟ ਡੇਂਜਰਸ ਜੁਰਮ ਹੈ, ਉਹਨਾਂ ਨੂੰ ਜੋੜਿਆ ਇੱਕੋ ਟਾਈਮ, ਜਿਵੇਂ ਕਤਲ ਹੈ, ਫਿਰ ਰੇਪ ਹੈ, ਫਿਰ ਡਕੈਤੀ ਹੈ, ਫਿਰ ਇੰਜਰੀਜ ਨੇ। ਉਹਨੇ 4 ਜੁਰਮਾਂ ਨੂੰ ਮੈਂ ਜੋੜ ਕੇ ਨਾਵਲ ਲਿਖਿਆ। ਹੁਣ ਗਾਹਾਂ ਫਿਰ ਜੇ ਆਪਾਂ ਗਹਿਰਾਈ ਜਾਈਏ, ਜਿਹੜਾ ਕਤਲ ਹੈ ਇਹਦੀਆਂ ਵੀ ਗਾਹਾਂ ਡੈਪਥਸ ਹੁੰਦੀਆਂ। ਇੱਕ ਕਤਲ ਹੈ ਆਪਸੀ ਲੜਾਈ ਝਗੜੇ ਦਾ ਕਤਲ ਹੈ, ਦੁਸ਼ਮਣੀਆਂ 'ਚ ਕਤਲ ਹੁੰਦਾ। ਇੱਕ ਨਿਰਦੋਸ਼ ਦਾ ਕਤਲ ਹੈ ਜਿਵੇਂ ਇਹਦੇ ਵਿੱਚ ਹੁੰਦਾ, ਜਿਹਦਾ ਕਸੂਰੀ ਕੋਈ ਨਹੀਂ। ਹੁਣ ਕਿਹੜਾ ਖਤਰਨਾਕ ਹੈ ਕਤਲ? ਫਿਰ ਜਿਹੜਾ ਕਤਲ ਹੈ ਨਿਰਦੋਸ਼ ਦੇ ਵਿੱਚੋਂ ਵੀ ਆਪਾਂ ਜਾਈਏ, ਇੱਕ ਇਸੇ ਕੌਰਮ ਸਭਾ ਦੀ ਕਹਾਣੀ 'ਚੋਂ ਵੀ ਇੱਕ ਜਿਹੜਾ ਉਹਦਾ ਬਾਪ ਹੈ ਨੇਹਾ ਦਾ, ਉਹਦਾ ਕਤਲ, ਇੱਕ ਨੌਜਵਾਨ ਮੁੰਡੇ ਦਾ ਕਤਲ। ਤਾਂ ਇਹ ਡੈਪਥ ਹੋਰ ਡੈਪਥ ਹੈ, ਇੱਦਾਂ ਹੀ ਬਲਾਤਕਾਰ ਹੈ। ਹੁਣ ਇਸ ਕਹਾਣੀ ਦੇ ਵਿੱਚ ਬਲਾਤਕਾਰ ਹੈ, ਬਲਾਤਕਾਰ ਇੱਕ ਨੇਹਾ ਦਾ, ਜਿਹੜੀ ਕੁੜੀ ਹੈ ਨੌਜਵਾਨ ਹੈ, ਇਹ ਉਹ ਬਲਾਤਕਾਰ ਲਈ ਇੱਕ ਹੋਰ ਪਾਤਰ ਵੀ ਹੈ ਉਹਦੀ ਮਾਂ, ਪਰ ਜੋ ਮਾਂ ਦੇ ਉੱਤੇ ਪ੍ਰਭਾਵ ਪੈਣੇ ਸੀ ਉਹ ਇੱਕ ਨੌਜਵਾਨ ਕੁੜੀ ਨਾਲ ਹੋਏ ਰੇਪ ਦੇ ਪ੍ਰਭਾਵਾਂ ਨਾਲ ਵੱਖਰੇ ਹੋਣੇ ਸੀ। ਤਾਂ ਜਦੋਂ ਮੈਂ ਪਹਿਲਾਂ ਹੀ ਆਪਣੀ ਇੱਕ ਪਲੈਨਿੰਗ ਕਰਦਾ ਵੀ ਜੋ ਸਭ ਤੋਂ ਖਤਰਨਾਕ ਜੁਰਮ ਨੇ ਉਹਨਾਂ ਦੇ ਹੋਣ ਨਾਲ ਵਿਕਟਮਸ ਦੇ ਉੱਤੇ ਕੀ ਪ੍ਰਭਾਵ ਪੈਣੇ ਹੈ, ਤਾਂ ਉਹ ਮੇਰੀ ਪਲੈਨਿੰਗ ਦੇ ਵਿੱਚ ਨੇ, ਯੋਜਨਾ ਦੇ ਵਿੱਚ ਨੇ, ਤਾਂ ਫਿਰ ਮੇਰੇ ਪਾਤਰ ਮੈਨੂੰ ਕਿਵੇਂ ਮੋੜ ਲੈਣਗੇ। ਇਹ ਮੈਂ ਸਮਝਦਾ ਉਹਨਾਂ ਹੀ ਲੇਖਕਾਂ ਦਾ ਇੱਕ ਬਹਾਨਾ ਹੈ, ਜਿਹੜੇ ਬਿਨਾਂ ਪਲੈਨ ਤੋਂ ਬਿਨਾਂ ਕਿਸੇ ਵਧੀਆ ਉਦੇਸ਼ ਤੋਂ ਲਿਖਦੇ ਨੇ, ਉਹ ਫਿਰ ਕੋਈ ਮੈਂ ਨਹੀਂ ਸਮਝਦਾ ਵੀ ਕਿਵੇਂ ਲਿਖਦੇ ਨੇ ਜਾਂ ਕਿਵੇਂ ਪ੍ਰਭਾਵ ਪਾਉਂਦੇ ਨੇ। ਜੋ ਜ਼ਿਆਦਾ ਫਿਰ ਰੱਬੀ ਉਹਨਾਂ ਕੋਲ ਕੋਈ ਬਹੁਤ ਵੱਡੀ ਕਲਾ, ਜਾਂ ਫਿਰ ਉਹ ਮੇਰਾ ਖਿਆਲ ਹੈ ਵੀ ਆਪਣੇ ਮਾਹਰ ਨਹੀਂ ਹਨ ਆਪਣੀ ਕਲਾ ਜਾਂ ਆਪਣੇ ਦੇਸ਼ ਨੂੰ ਪ੍ਰਗਟਾਉਣ ਦੇ ਵਿੱਚ। ਨਾਵਲ ਲਿਖਣ ਤੋਂ ਪਹਿਲਾਂ ਕਿਹਨੂੰ ਦਿਖਾਉਂਦੇ? ਨਾਵਲ ਲਿਖਣ ਤੋਂ ਪਹਿਲਾਂ ਤਾਂ ਮੈਂ ਖੁਦ ਹੀ ਲਿਖਦਾ। ਨਾਵਲ ਲਿਖਣ ਤੋਂ ਬਾਅਦ ਮਾਫ ਕਰਨਾ, ਨਾਵਲ ਲਿਖਣ ਤੋਂ ਬਾਅਦ ਮੇਰੇ ਜਿਹੜੇ ਉਸਤਾਦ ਸੀਗੇ, ਇਹ ਸਭ ਤੋਂ ਵੱਡੇ ਉਸਤਾਦ ਮੈਂ ਸੁਰਜੀਤ ਗਿੱਲ ਹੋਰਾਂ ਨੂੰ ਮੰਨਦਾ, ਉਹਨਾਂ ਨੇ ਮੈਨੂੰ ਬਹੁਤ ਉਂਗਲ ਫੜ ਕੇ ਦੱਸਿਆ, ਗਹਿਰਾਈਆਂ ਨੂੰ ਸਮਝਾਇਆ। ਤਫਤੀਸ਼ ਤੋਂ ਪਹਿਲਾਂ ਹੀ ਉਹ ਮੇਰੇ ਸੰਪਰਕ 'ਚ ਆ ਗਏ ਸੀ ਔਰ ਮੈਂ ਉਹਨਾਂ ਤੋਂ ਹੀ ਜਿਹੜਾ ਸੀਗਾ ਉਹਨਾਂ ਨੂੰ ਰਾਏ ਮਸ਼ਵਰਾ ਲੈਂਦਾ ਰਿਹਾ। ਉਹਨਾਂ ਨੇ ਫਿਰ TR ਵਿਨੋਦ ਸੰਪਰਕ 'ਚ ਆਏ, ਫਿਰ ਅਮਰਜੀਤ ਸੂਫੀ ਆਏ,
ਇਹਨਾਂ ਨਾਲ ਮੈਂ ਸੰਪਰਕ ਕੀਤਾ ਔਰ ਬੜੀਆਂ ਥੋੜ੍ਹੀਆਂ ਥੋੜ੍ਹੀਆਂ ਜਿਹੜੇ ਸੁਝਾਅ ਸੀ ਇਹਨਾਂ ਨੇ ਮੈਨੂੰ ਦਿੱਤੇ, ਬਹੁਤੇ ਵੱਡੇ ਸੁਝਾਅ ਨਹੀਂ ਸੀ ਦਿੱਤੇ, ਪਰ ਇਹਨਾਂ ਨੇ ਜਦੋਂ ਪਾਸ ਕਰ ਦਿੰਦੇ ਸੀ ਬਿਲਕੁਲ ਠੀਕ ਹੈ ਗੱਲ, ਫਿਰ ਹੀ ਅਸੀਂ ਜਿਹੜੇ ਮੈਂ ਇਹ ਛਾਪੇ ਆ ਇਹਨਾਂ ਦੀ ਰਾਏ ਮਸ਼ਵਰਾ ਹੀ ਮੈਂ ਲਿਆ। ਨਾਵਲ ਬਾਰੇ ਦੋ ਤਰ੍ਹਾਂ ਦੇ ਵਿਚਾਰ ਨੇ, ਨਾਵਲ ਦੇ ਵਿੱਚ ਇੱਕ ਤਾਂ ਵੀ ਮਨੋਰੰਜਨ ਪ੍ਰਧਾਨ ਹੋਵੇ ਇੱਕ ਵਿਚਾਰ, ਤੁਸੀਂ ਕਿਹੜੇ ਪੱਖ ਨਾਲ ਖੜ੍ਹੇ ਹੋ? ਮੈਂ ਆਪਣੇ ਜਿਹੜੇ ਇੱਕ ਮਾਡਲ ਪੇਸ਼ ਦੱਸਦਾ ਹੁੰਦਾ ਵੀ ਅਮਿਤਾਭ ਬੱਚਨ ਹੈ ਜਿਹੜਾ ਉਹ ਮੇਰਾ ਇੱਕ ਮਾਡਲ ਹੈ ਕਲਾਕਾਰ ਦੇ ਤੌਰ 'ਤੇ। ਅਮਿਤਾਭ ਬੱਚਨ ਨੂੰ ਅਸੀਂ ਪਿਛਲੀ ਸਦੀ ਦਾ ਸਭ ਤੋਂ ਵੱਡਾ ਕਲਾਕਾਰ ਵੀ ਮੰਨਿਆ, ਖਿਤਾਬ ਦਿੱਤਾ ਹੋਇਆ। ਔਰ ਦੂਜੇ ਪਾਸੇ ਉਹਦੀ ਕਲਾ ਦੇ ਜੌਹਰ ਇਹ ਨੇ ਵੀ ਇੱਕ 70 ਸਾਲ ਦੀ ਉਮਰ 'ਚ ਵੀ ਅੱਜ ਵੀ ਓਡਾ ਹੀ ਵੱਡਾ ਕਲਾਕਾਰ ਹੈ। ਦੂਸਰਾ ਸਭ ਤੋਂ ਵੱਡਾ ਵੀ ਜੇ ਮੋਚੀ ਦੀ ਦੁਕਾਨ 'ਤੇ ਖੜ੍ਹ ਜਾਈਏ ਉਹਦੇ ਵੀ ਪੋਸਟਰ ਲੱਗਿਆ ਹੋਇਆ ਅਮਿਤਾਭ ਬੱਚਨ ਦਾ, ਜੇ ਰਿਕਸ਼ੇ ਵਾਲੇ ਕੋਲ ਚੱਲੀਏ ਉਹਦੇ ਵੀ ਕਿਤੇ ਲੱਗਿਆ ਹੋਊ, ਕਿਤੇ ਨਾਈ ਦੀ ਦੁਕਾਨ 'ਤੇ ਜਾਂਦੇ ਹਾਂ, ਮੇਰਾ ਮਤਲਬ ਹੈ ਜਿਹੜੇ ਛੋਟੇ ਲੈਵਲ ਦੇ ਕੰਮ ਕਾਰ ਕਰਨ ਵਾਲੇ ਬੰਦੇ ਹੈ ਉਹਦੇ ਡਾਇਲੋਗ ਬੋਲਦੇ ਆ, ਉਹਦੇ ਪੋਸਟਰ ਲਾਏ ਹੋਏ ਆ, ਉਹਦੀ ਪੂਜਾ ਕਰਦੇ ਆ। ਇੱਕ ਪਾਸੇ ਉਹ ਸਧਾਰਨ ਲੋਕਾਂ ਦੀ ਸਮਝ ਦੇ ਵਿੱਚ ਆਉਣ ਵਾਲਾ ਕਲਾਕਾਰ ਹੈ, ਦੂਜੇ ਪਾਸੇ ਜਿਹੜੇ ਆਲੋਚਕ ਹੈ ਕ੍ਰਿਟਿਕ ਨੇ ਵਰਲਡ ਲੈਵਲ ਦੇ ਉਹਨੂੰ ਸਦੀ ਦਾ ਮਹਾਨ ਨਾਇਕ ਕਹਿੰਦੇ। ਤਾਂ ਮੈਂ ਇਹ ਦੇਖਦਾ ਕਿ ਵੱਡੀ ਰਚਨਾ ਵੱਡੀ ਕਲਾ ਉਹੀ ਹੈ ਜੋ ਇੱਕ ਸਧਾਰਨ ਬੰਦੇ ਤੋਂ ਲੈ ਕੇ ਇੱਕ ਵੱਡੇ ਵੱਡੇ ਕ੍ਰਿਟਿਕ ਦੇ ਸਮਝ ਦੇ ਵਿੱਚ ਆਉਣ ਵਾਲੀ ਹੋਵੇ। ਉਸੇ ਉਦੇਸ਼ ਨੂੰ ਲੈ ਕੇ, ਉਸੇ ਇੱਕ ਮਾਡਲ ਨੂੰ ਲੈ ਕੇ ਮੈਂ ਜਿਹੜੇ ਨਾਵਲ ਨੇ ਉਹ ਇੱਦਾਂ ਦੇ ਰਚਨਾ ਵੀ ਉਹ ਇੱਕ ਨਾਵਲ ਜਿਹੜਾ ਹੈਗਾ ਪਾਠਕ ਨੂੰ ਸਧਾਰਨ ਨੂੰ ਵੀ ਸਮਝ ਆਵੇ ਔਰ ਉਹਦੇ ਵਿੱਚ ਵੱਡੇ ਜਿਹੜੇ ਵਿਸਥਾਰ ਨੇ ਉਹ ਵੀ ਨਿਕਲ ਔਰ ਮੈਂ ਕਾਮਯਾਬ ਹਾਂ। ਮੈਂ ਜਿਵੇਂ ਦੱਸਿਆ ਵੀ ਤਫਤੀਸ਼ ਦੀ ਘੱਟੋ ਘੱਟ 1 ਲੱਖ ਹੀ ਕਾਪੀ ਛਪ ਗਈ, ਅੱਜ ਤੱਕ ਤਾਂ ਲੋਕਾਂ 'ਚ ਉਵੇਂ ਹੀ ਪ੍ਰਚਲਿਤ ਹੈ ਜਿਵੇਂ ਹੁਣੇ ਛਪਿਆ ਹੋਵੇ। ਆਮ ਪਾਠਕ ਵੀ ਇਹਨੂੰ ਪੜ੍ਹਦਾ ਹੈ ਔਰ ਆਲੋਚਕਾਂ ਨੇ ਹਿੰਦੀ ਤੱਕਦਿਆਂ ਨੇ ਜੋ ਇਹਨੂੰ ਮਾਨਤਾ ਦਿੱਤੀ ਹੈ ਉਹ ਆਪਾਂ ਨੂੰ ਪਤਾ ਹੀ ਹੈ। ਤਾਂ ਮੈਂ ਸਮਝਦਾ ਵੀ ਜਿਹੜੇ ਹੈਗੇ ਉਹ ਕਲਾ ਜਿਹੜੀ ਹੈ ਉਸ ਇਸ ਤਰ੍ਹਾਂ ਦੀ ਹੋਵੇ ਵੀ ਉਹ ਵੱਡੇ ਲੋਕ ਲੇਖਕਾਂ ਨੂੰ ਆਲੋਚਕਾਂ ਨੂੰ ਵੀ ਪ੍ਰਭਾਵਿਤ ਕਰੇ, ਕੋਈ ਜੋ ਨਵੀਆਂ ਦਿਸ਼ਾਵਾਂ ਵੀ ਨਿਕਲ ਔਰ ਸਧਾਰਨ ਪਾਠਕ ਨੂੰ ਵੀ ਕੁਝ ਨਾ ਕੁਝ ਉਹ ਦੇਣ ਯੋਗ ਹੋਵੇ। ਤੁਹਾਡੇ ਸਮਕਾਲੀਆਂ ਦਾ ਹੁੰਗਾਰਾ, ਸਮਕਾਲੀ ਨਾਵਲਕਾਰਾਂ ਦੀ ਗੱਲ ਕਰਦੇ ਹੋ? ਬਿਲਕੁਲ, ਨਾਵਲਕਾਰ ਸਮਕਾਲੀ ਨਾਵਲਕਾਰਾਂ ਨੇ ਵੀ ਵਧੀਆ ਪੜ੍ਹੇ ਹੋਏ ਨੇ ਸਭ ਦੇ, ਬਾਕੀ ਦਾ ਇੱਕ ਕੁਦਰਤੀ ਜਿਹਾ ਹੁੰਦਾ ਹੁੰਗਾਰਾ ਵੀ ਲੱਗਦਾ ਹੀ ਹੁੰਦਾ, ਮੈਨੂੰ ਵੀ ਸ਼ਾਇਦ ਲੱਗਦਾ ਹੋਵੇ ਵੀ ਇਹ ਅੱਗੇ ਲੰਘ ਗਿਆ ਤਾਂ ਸਾਡਾ ਵੀ ਅਸੀਂ ਪਿੱਛੇ ਰਹਿ ਜਾਂਗੇ। ਪਰ ਮੈਂ ਤਾਂ ਕਦੇ ਪਰਮੇਸ਼ਰ ਮੈਨੂੰ ਯਾਦ ਹੈ ਵੀ ਜਦੋਂ ਤੁਹਾਡਾ ਨਾਵਲ ਭਾਸ਼ਾ ਭਾਗ ਵਿੱਚ ਗਿਆ ਸੀ ਉਦੋਂ ਸਿਰਫ ਇੱਕ ਨਾਵਲਕਾਰ ਨੇ ਤੁਹਾਨੂੰ ਨੰਬਰ ਦਿੱਤੇ ਸੀ, ਕਈਆਂ ਇੱਕ ਨੇ ਤਾਂ 0 ਹੀ ਲਗਾ ਦਿੱਤੇ। ਹਾਂ, ਉਹੀ ਤਾਂ ਮੈਂ ਕਿਹਾ ਨਾ ਵੀ ਜੋ ਟਰੈਵਲਰ ਹੁੰਦੇ ਆ ਉਦੋਂ ਲੱਗਦਾ ਹੁੰਦਾ ਵੀ ਇਹ ਅੱਗੇ ਲੰਘ ਜੂਗਾ। ਦੋ ਨਾਵਲਕਾਰ ਸੀਗੇ, ਮੈਂ ਨਾਂ ਵੀ ਲੈ ਦੇਣਾ ਕਿਉਂਕਿ ਮੈਂ ਵਕਾਲਤ ਦਾ ਪੇਸ਼ੇ ਦਾ ਬੰਦਾ, ਉੱਥੇ ਸਬੂਤਾਂ ਦੇ ਆਧਾਰ 'ਤੇ ਜਿਹੜੀ ਗੱਲ ਹੈ ਉਹਦੀ ਵਜਨਦਾਰ ਹੁੰਦੀ ਹੈ, ਬਿਨਾਂ ਸਬੂਤਾਂ ਤੋਂ ਕੋਰਟ ਕੁਛ ਨਹੀਂ ਮੰਨਦੀ, ਨਾ ਉਹਦੇ ਕੋਈ ਤਰਕ ਹੁੰਦਾ ਨਾ ਵਜਨ ਹੁੰਦਾ। 3 ਆਲੋਚਕ ਨੇ ਮੇਰਾ ਸੁਧਾਰ ਘਰ ਨਾਵਲ ਸੀ ਜਿਹੜਾ ਉਹਦੀ ਕੀਤੀ ਸੀ ਸਮੀਖਿਆ, ਇੱਕ ਸੀਗੇ ਨਿਰੰਜਨ ਤਸਲੀਮ, ਇੱਕ ਦਲੀਪ ਕੌਰ ਟਵਾਣਾ ਔਰ ਇੱਕ ਓਮ ਪ੍ਰਕਾਸ਼ ਦਾਸ ਹੋਈ। ਔਰ ਜਿਹੜੇ ਤੁਸੀਂ ਕਹਿੰਦੇ ਹੋ ਤਸਲੀਮ ਸਾਹਿਬ ਨੇ ਉਹਨੂੰ ਵਧੀਆ ਨੰਬਰ ਦਿੱਤੇ ਸੀ, ਟਵਾਣਾ ਮੈਡਮ ਨੇ ਔਰ ਗਾਸੋ ਸਾਹਿਬ ਨੇ ਇਹਨਾਂ ਨੂੰ ਪਾਸ ਮਾਰਕਸ ਨਹੀਂ ਸੀ ਦਿੱਤੇ। ਕਾਰਨ ਇੱਕੋ ਹੀ ਹੈ, ਮੈਂ ਗਾਸੋ ਸਾਹਿਬ ਨੂੰ ਪੁੱਛਿਆ ਜਦੋਂ ਮੈਨੂੰ ਮੈਂ ਆਰ ਟੀ ਆਈ 'ਚ ਲਏ ਫਾਰਮ, ਮੈਂ ਵੈਸੇ ਹੀ ਪੁੱਛਿਆ ਮੈਂ ਕਦੋਂ ਪੜ੍ਹ ਲਿਆ, ਉਹ ਪੜ੍ਹ ਲਾਂਗੇ ਪੁੱਤਰਾ। ਮੈਂ ਪੁੱਛਿਆ ਮੈਂ ਤੁਸੀਂ ਪੜ੍ਹਿਆ ਤਾਂ ਹੈ ਨਹੀਂ, ਨੰਬਰ ਤਾਂ ਲਾ ਤੇ, ਕਾਹਦੇ 'ਤੇ ਨੰਬਰ ਲਾ ਤੇ? ਮੈਂ ਉਹਨਾਂ ਨੂੰ ਮਤਲਬ ਪਤਾ ਹੀ ਨਹੀਂ ਸੀ ਵੀ ਮੈਂ ਨੰਬਰ ਕੋਈ ਫਾਰਮ ਭਰਿਆ ਔਰ ਉਹ ਫਾਰਮ ਦੇ ਵਿੱਚ ਮੈਂ ਕਿੰਨੇ ਨੰਬਰ ਲਾਇਆ। ਇਹ ਸਾਡੀ ਅਸੈਸਮੈਂਟ ਦਾ ਇੱਕ ਸਟੈਂਡਰਡ ਹੈ, ਬਿਨਾਂ ਪੜ੍ਹੇ ਨਾਵਲ ਦੇ ਨੰਬਰ ਲਾ ਕੇ। ਦੂਸਰਾ ਕਿਉਂਕਿ ਟਵਾਣਾ ਜੀ ਨੂੰ ਵੀ ਲੱਗਣਾ ਸੀ ਵੀ ਇੱਕ ਨਵਾਂ ਨਾਵਲਕਾਰ ਉੱਭਰ ਰਿਹਾ, ਮੀਤ ਗਾਸੋ ਸਾਹਿਬ ਨੂੰ ਵੀ ਲੱਗਣਾ ਸੀ ਵੀ ਮੇਰੀਆਂ ਹੱਥਾਂ 'ਚ ਖੇਲਿਆ ਹੋਇਆ ਸਾਥੋਂ ਥੱਪੜ ਖਾ ਕੇ ਪੜ੍ਹਦਾ ਹੋਇਆ ਨਾਵਲਕਾਰ ਕਿਤੇ ਵੱਡਾ ਨਾਵਲਕਾਰ ਨਾ ਬਣ ਜਾਵੇ। ਇਸ ਕਰਕੇ ਇੱਕ ਤਰੱਕੀ ਨੂੰ ਰੋਕਣ ਲਈ ਇਹਨਾਂ ਨੇ ਨੰਬਰ ਦਿੱਤੇ। ਔਰ ਦੁਖਾਂਤ ਦੇਖੋ ਉਹਨਾਂ ਨਾਵਲਕਾਰਾਂ ਦਾ ਜਾਂ ਪੰਜਾਬੀ ਸਾਹਿਤ ਦਾ ਵੀ ਉਸੇ ਸਾਲ ਹੀ ਉਸੇ ਹੀ ਨਾਵਲ ਨੂੰ ਸੁਧਾਰ ਕਰਨ ਨੂੰ ਸਾਹਿਤ ਅਕੈਡਮੀ ਦਾ ਪੁਰਸਕਾਰ ਮਿਲਿਆ। ਦੋ ਨਾਵਲਕਾਰ ਕਹਿੰਦੇ ਇਹ ਪਾਸ ਮਾਰਕ ਦੇ ਯੋਗ ਵੀ ਨਹੀਂ, ਇੱਕ 5000 ਦੇ ਇਨਾਮ ਲਈ ਅਤੇ ਸਾਹਿਤ ਅਕੈਡਮੀ ਨੇ ਉਸ ਨੂੰ ਵੱਡਾ ਇਨਾਮ ਦਿੱਤਾ। ਇਸ ਤਰ੍ਹਾਂ ਦਾ ਜਿਹੜਾ ਹੈਗਾ ਉਹ ਰੈਗੂਲਰੀ ਆ ਜਾਂਦੀ ਹੈ ਅਤੇ ਕੁਦਰਤੀ ਹੈ, ਕੋਈ ਗੱਲ ਨਹੀਂ, ਚੱਲਦਾ ਹੀ ਰਹਿੰਦਾ। ਇਹੀ ਵਿਚਾਰਧਾਰਾ ਉਹਨਾਂ ਦੀ ਹੁਣ ਮੇਰੇ ਬਾਰੇ ਇਹੀ ਜਿਹੀ ਹੋਈ ਹੈ। ਪਰਿਵਾਰ ਵਕੀਲੀ ਸਾਹਿਤਕਾਰੀ, ਮੈਂ ਸ਼ੁਰੂ ਤੋਂ ਹੀ ਰਿਹਾ, ਇਹੀ ਕਾਮਯਾਬੀ ਵੀ ਰਹੀ ਕਿ ਸਭ ਤੋਂ ਪਹਿਲਾਂ ਮੈਂ ਪਰਿਵਾਰ ਨੂੰ ਤਰਜੀਹ ਦਿੱਤੀ, ਫਿਰ ਮੈਂ ਆਪਣੇ ਪ੍ਰੋਫੈਸ਼ਨ ਨੂੰ, ਫਿਰ ਮੈਂ ਸਾਹਿਤ ਨੂੰ, ਕਿਉਂਕਿ ਮੈਂ ਇਹ ਵੰਡਿਆ ਹੋਇਆ ਆਪਣਾ ਸਮਾਂ। ਕਿਉਂਕਿ ਮੈਂ ਇੱਕ ਮੈਂ ਪਹਿਲਾਂ ਵੀ ਦੱਸਿਆ ਜਿਵੇਂ ਖੀਰ ਵਾਂਗੂ, ਮੈਂ ਕਹਿੰਦਾ ਵੀ ਹਰ ਕੰਮ ਹੈ ਜਿਹੜਾ ਉਹ
ਪੂਰੀ ਤਰ੍ਹਾਂ ਨਾਲ ਨਿਰਖ ਪਰਖ ਕੇ ਕਰੋ, ਮਿਹਨਤ ਨਾਲ ਕਰੋ ਤਾਂ ਕਾਮਯਾਬੀ ਮਿਲ ਜਾਂਦੀ ਹੈ। ਤੁਹਾਨੂੰ ਪਤਾ ਹੀ ਹੈ ਵੀ ਪ੍ਰੋਫੈਸ਼ਨਲ ਤੌਰ ਦੇ ਉੱਤੇ ਵੀ ਮੈਨੂੰ ਜਿਹੜਾ ਕੇਂਦਰ ਸਰਕਾਰ ਦਾ ਸਭ ਤੋਂ ਵੱਡਾ ਪੁਰਸਕਾਰ ਹੈ, ਪੁਲਿਸ ਦੇ ਬਿਊਰੋ ਆਫ ਰਿਸਰਚ ਐਂਡ ਡਿਵੈਲਪਮੈਂਟ, ਪੁਲਿਸ ਡਿਪਾਰਟਮੈਂਟ ਦਾ ਵਿਭਾਗ ਹੈ ਜਿਹੜਾ ਸਦਾ ਹੀ ਖੋਜ ਦੇ ਵਿੱਚ ਹੀ ਲੱਗਿਆ ਰਹਿੰਦਾ। ਔਰ ਪੰਜਾਬ ਦਾ ਮੈਂ ਪਹਿਲਾ ਵਕੀਲ ਹੀ ਕਹਿ ਲਓ, ਸਰਕਾਰੀ ਵਕੀਲ ਕਹਿ ਲਓ, ਹਾਂ, ਜਿਨ੍ਹਾਂ ਨੂੰ ਉਹਨਾਂ ਨੇ ਗੋਬਿੰਦ ਬਿੱਲਮ ਪੰਥ ਅਵਾਰਡ 2008 ਦੇ ਵਿੱਚ ਮੈਨੂੰ ਫੌਜਦਾਰੀ ਸਿਸਟਮ ਦੇ ਵਿੱਚ, ਕ੍ਰਿਮੀਨਲ ਜਸਟਿਸ ਸਿਸਟਮ ਦੀ ਖੋਜ ਦੇ ਵਿੱਚ ਦਿੱਤਾ ਅਵਾਰਡ। ਇਹ ਅਵਾਰਡ ਵੀ ਸਾਹਿਤ ਅਕੈਡਮੀ ਦੇ ਬਰਾਬਰ ਦਾ ਅਵਾਰਡ ਹੈ, 2008 ਦੇ ਵਿੱਚ ਮੈਨੂੰ ਮਿਲਿਆ। ਔਰ ਮੇਰੀਆਂ ਕਿਤਾਬਾਂ ਪੰਜਾਬ ਸਰਕਾਰ ਨੇ ਲਾ ਦੀਆਂ ਵੀ, ਔਰ ਨੈਸ਼ਨਲ ਪੁਲਿਸ ਅਕੈਡਮੀ ਹੈਦਰਾਬਾਦ ਜਿੱਥੇ IPS ਦੀ ਟ੍ਰੇਨਿੰਗ ਹੁੰਦੀ ਹੈ ਉਹਨਾਂ ਨੇ ਛਾਪਣ ਦਾ ਮਾਣ ਦਿੱਤਾ। ਮੈਂ ਪ੍ਰੋਫੈਸ਼ਨਲੀ ਵੀ ਉਨੇ ਹੀ ਪ੍ਰਾਪਤੀਆਂ ਕੀਤੀਆਂ ਨੇ ਜਿੰਨੀਆਂ ਮੇਰੀਆਂ ਸਾਹਿਤਕ ਪ੍ਰਾਪਤੀਆਂ ਨੇ। ਔਰ ਮੈਂ ਇੱਧਰ ਵੀ ਫਖਰ ਨਾਲ ਕਹਿ ਸਕਦਾ ਵੀ ਪਰਿਵਾਰਕ ਤੌਰ ਦੇ ਉੱਤੇ ਵੀ ਮੈਨੂੰ ਕੋਈ ਦਿੱਕਤ ਨਹੀਂ, ਮੈਂ ਇੱਕ ਬੜੀ ਵਧੀਆ ਖੁਸ਼ੀ ਭਰੀ ਜ਼ਿੰਦਗੀ ਜਿਹੜੀ ਹੈ ਪਰਿਵਾਰਕ ਤੌਰ 'ਤੇ ਜੀ ਰਿਹਾ। ਜੋ ਪਰਿਵਾਰਕ ਜ਼ਿੰਮੇਵਾਰੀਆਂ ਸੀ ਕਦੇ ਵੀ ਮੈਂ ਕੋਈ ਕਿਤਾਹੀ ਨਹੀਂ ਕੀਤੀ, ਨਾ ਕਦੇ ਮੇਰੇ ਪਰਿਵਾਰ ਨੇ ਮੈਨੂੰ ਕਦੇ ਕੋਈ ਲਾਂਭਾ ਦਿੱਤਾ ਵੀ ਤੁਸੀਂ ਇੱਧਰ ਲੱਗੇ ਰਹੇ ਉੱਧਰ ਲੱਗੇ ਰਹੇ, ਮੈਂ ਵੰਡ ਕੇ ਸਮਾਂ ਦਿੱਤਾ ਇਸ ਤਰ੍ਹਾਂ ਦੀ ਤਰਜੀਹ ਨਾਲ ਦਿੱਤਾ, ਜਿੱਥੇ ਲੋੜ ਹੈ ਉੱਥੇ ਦਿਓ, ਜਿੱਥੇ ਨੂੰ ਹੀ ਲੋੜ ਉੱਥੇ ਅਵਾਇਡ ਕਰ। ਪਰਿਵਾਰ ਵਿੱਚ ਕੌਣ ਕੌਣ? ਪਰਿਵਾਰ ਦੇ ਵਿੱਚ ਇੱਕ ਲੜਕਾ ਹੈ, ਇੱਕ ਲੜਕੀ ਹੈ, ਵੱਡੀ ਬੇਟੀ ਹੈ, ਉਹ MSc IT ਹੈ, ਧੂਰੀ ਮੈਰਿਡ ਹੈ, ਦੋ ਲੜਕੀਆਂ ਉਹਦੇ, ਇੱਕ ਲੜਕਾ, ਦਿਮਾਗ ਮੇਰਾ ਆਰਕੀਟੈਕਟ ਹੈ, ਬੇਟਾ ਵੈਸੇ BTECH ਹੈ, ਉਹ ਬੜੀ ਸੋਹਣੀ ਉਹਦੀ ਇੱਥੇ ਇੰਡਸਟਰੀ ਹੈ, ਪ੍ਰੋਡਕਸ਼ਨ ਹੈ, ਔਰ ਨੂੰ BMA ਹੈ, ਵਾਈਫ ਤਾਂ MSc BEd ਹੈ ਪੁਰਾਣੇ ਜ਼ਮਾਨਿਆਂ ਦੀ, ਅਤੇ PhD ਵੀ ਸ਼ੁਰੂ ਕੀਤੀ ਸੀ ਉਹਨੇ MSc 'ਚ ਉਹਨਾਂ ਦਿਨਾਂ 'ਚ, ਪਰ ਫਿਰ ਹਾਲਾਤ ਕਰਕੇ ਡਰੋਪ ਹੋ ਗਏ। ਤਾਂ ਸਾਡਾ ਮੇਰਾ ਖਿਆਲ ਹੈ ਇੱਕੋ ਇੱਕ ਪਰਿਵਾਰ ਹੋਊਗਾ ਜਿਹਦੇ 4 ਮੈਂਬਰ, ਮੈਂ, ਮੇਰੀ ਵਾਈਫ, ਮੇਰਾ ਬੇਟਾ ਔਰ ਮੇਰੀ ਬੇਟੀ, ਅਸੀਂ ਚਾਰੇ ਐਜੂਕੇਸ਼ਨ ਦੇ ਵਿੱਚ ਨੈਸ਼ਨਲ ਸਕੋਲਰਸ਼ਿਪ ਹੋਲਡਰ। ਮਿਸ ਸਾਹਿਬ, ਪਿੱਛੇ ਜਾ ਤੁਸੀਂ ਮੈਨੂੰ ਦੱਸਿਆ ਸੀ ਕਿ ਤੁਸੀਂ ਇੱਕ ਅਦਾਲਤਾਂ ਕਚਹਿਰੀਆਂ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਜਿਹੜਾ ਲਾਗੂ ਕਰਾਉਣ ਦੇ ਲਈ ਯਤਨ ਕੀਤਾ, ਉਹ ਕੀ ਹੈ ਮਤਲਬ? ਉਹਦੇ 'ਚ ਇਹ ਹੈ ਵੀ ਜੋ ਪੰਜਾਬ ਰਾਜ ਭਾਸ਼ਾ ਸਾਡਾ ਬਣਿਆ ਉਹਦੇ ਵਿੱਚ ਇਹ ਵਿਵਸਥਾ ਹੈ ਵੀ ਜਿਹੜੀਆਂ ਅਦਾਲਤਾਂ ਨੇ ਉਹਦਾ ਕੰਮਕਾਰ ਹੈ ਜ਼ਿਲ੍ਹਾ ਪੱਧਰ ਦੀਆਂ ਉਹ ਪੰਜਾਬੀ ਦੇ ਵਿੱਚ ਹੋਊਗਾ। ਜਿੱਥੇ ਤੱਕ ਦਾ ਹਾਈ ਕੋਰਟ ਔਰ ਸੁਪਰੀਮ ਕੋਰਟ ਹੈ ਇਹਦੇ ਵਿੱਚ ਭਾਸ਼ਾ ਜਿਹੜੀ ਹੈਗੀ ਹੈ ਉਹਦੀ ਵਿਵਸਥਾ ਕੰਸਟੀਟਿਊਸ਼ਨ ਦੇ ਅੰਡਰ ਹੈ। ਸੁਪਰੀਮ ਕੋਰਟ ਦੇ ਵਿੱਚ ਤਾਂ ਇੰਗਲਿਸ਼ 'ਚ ਹੀ ਹੋ ਸਕਦੀ ਹੈ, ਹਾਈ ਕੋਰਟ ਦੇ ਵਿੱਚ ਰੀਜਨਲ ਲੈਂਗੁਏਜ ਹੈ ਜਿਹੜੀ ਉਹਦੇ ਨਾਲ ਇੰਗਲਿਸ਼ ਦੇ ਦੋਨੋਂ ਹੋ ਸਕਦੀਆਂ, ਪਰ ਜ਼ਿਲ੍ਹਾ ਪੱਧਰ ਦੇ ਉੱਤੇ ਇਕੱਲੀ ਰੀਜਨਲ ਜਿਹੜੀ ਲੈਂਗੁਏਜ ਹੈ ਸਟੇਟ ਭਾਸ਼ਾ ਹੈ ਉਹਦੇ ਵਿੱਚ ਕੰਮ ਹੋ ਸਕਦਾ, ਕਾਨੂੰਨ ਇਜਾਜ਼ਤ ਦਿੰਦਾ। ਪੰਜਾਬ ਗੌਰਮੈਂਟ ਨੇ ਜੋ 1967 ਦਾ ਐਕਟ ਬਣਾਇਆ ਉਹਦੇ ਵਿੱਚ ਇਹ ਧਾਰਾ ਪਾਈ ਵੀ 6 ਮਹੀਨਿਆਂ ਬਾਅਦ, ਉਹ ਜਦੋਂ ਕਾਨੂੰਨ ਬਣਿਆ 1967 ਉਦੋਂ 6 ਮਹੀਨਿਆਂ ਬਾਅਦ ਪੰਜਾਬ ਦੇ ਜ਼ਿਲ੍ਹਾ ਪੱਧਰ ਦੀਆਂ ਅਦਾਲਤਾਂ ਦੇ ਵਿੱਚ ਸਾਰਾ ਕੰਮਕਾਰ ਹੈ ਉਹ ਪੰਜਾਬੀ ਦੇ ਵਿੱਚ ਹੋ ਜੂਗਾ। ਪਰ 67 ਦੇ ਲਾ ਲਓ ਹੁਣ ਇੰਨੇ ਸਾਲਾਂ ਦੇ ਬਾਵਜੂਦ ਇਹ ਜਿਹੜੀ ਧਾਰਾ ਸੀ ਉਹ ਪ੍ਰੋਵੀਜ਼ਨ ਲਾਗੂ ਨਹੀਂ ਕੀਤਾ। ਈਵਨ ਹਾਈ ਕੋਰਟ ਨੇ ਵੀ ਇੱਕ ਜਿਹੜੀ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਅਦਾਲਤਾਂ ਨੂੰ ਕੰਮ ਕਰਨ ਦੀ, ਉਹ ਪੁਰਾਣੇ ਐਕਟ ਦੇ ਵਿੱਚ ਜਿਹੜਾ 1964 ਦਾ ਹੈ ਉਹਦੇ ਮੁਤਾਬਕ ਕੀਤੀ ਹੈ ਜਿਹੜੀ ਗੈਰ ਕਾਨੂੰਨੀ ਹੈ। ਤਾਂ ਅਸੀਂ, ਮੈਂ ਕੇਂਦਰੀ ਸਭਾ ਨੂੰ ਵੀ ਕਿਹਾ, ਹੋਰ ਵੀ ਸੰਸਥਾਵਾਂ ਨੂੰ, ਅਕੈਡਮੀ ਨੂੰ ਬੇਨਤੀ ਕੀਤੀ ਵੀ ਕੋਈ ਮਸਲਾ ਉਠਾਓ, ਪਰ ਉਹ ਬਿਨਾਂ ਕਿਸੇ ਤਿਆਰੀ ਦੇ ਹੋਰ ਹੀ ਗੱਲਾਂ 'ਤੇ ਜਾਂਦੇ ਨੇ, ਗੱਲ ਕਰਕੇ ਆ ਜਾਂਦੇ ਨੇ, 2-4 ਲੱਖ ਰੁਪਏ ਦਾ ਵਾਅਦਾ ਹੀ ਇਕੱਲਾ, ਪੈਸੇ ਨਹੀਂ ਲੈ ਕੇ ਮੁੜੇ ਆਉਂਦੇ ਨੇ, ਖੁਸ਼ ਹੁੰਦੇ ਨੇ, ਫੋਟੋਆਂ ਛੁਪਾ ਲੈਂਦੇ ਆ। ਅਤੇ ਅਖੀਰ ਦੇ ਵਿੱਚ ਜਦੋਂ ਮੈਂ ਦੇਖਿਆ ਵੀ ਇਹ ਨਹੀਂ ਹੋ ਰਿਹਾ ਤਾਂ ਮੈਂ HC ਰੋੜਾ, ਜਿਹੜੇ PII ਦੇ ਐਕਸਪਰਟ ਨੇ ਔਰ ਬਹੁਤ ਕੰਮ ਹੈ ਉਹਨਾਂ ਦਾ ਪਬਲਿਕ ਇੰਟਰਸਟ ਦੇ ਜਿਹੜੇ ਇਸ਼ੂਜ ਨੇ ਠਾਉਣ ਦਾ, ਉਹਨਾਂ ਦੀ ਰਾਏ ਨਾਲ ਅਸੀਂ ਇਹ ਜਿਹੜਾ ਲਾਗੂ ਕਰਾਉਣ ਲਈ ਪੰਜਾਬ ਦੀਆਂ ਅਦਾਲਤਾਂ ਦੇ ਵਿੱਚ ਜ਼ਿਲ੍ਹਾ ਪੱਧਰ ਦੇ ਵਿੱਚ ਪੰਜਾਬੀ ਲਾਗੂ ਕਰਾਉਣ ਲਈ ਕ੍ਰਿਟ ਫਾਈਲ ਕੀਤੀ ਹੈ ਪਿੱਛੇ ਜੇ, ਔਰ ਉਹਦੇ ਵਿੱਚ ਈਵਨ ਹਾਈ ਕੋਰਟ ਇਟ ਸੈਲਫ ਪਾਰਟੀ ਹੈ। ਕਦੇ ਕਦੇ ਹੁੰਦਾ ਜਦੋਂ ਹਾਈ ਕੋਰਟ ਆਪਣੇ ਆਪ ਨੂੰ ਨੋਟਿਸ ਜਾਰੀ ਕਰਦੀ ਹੈ, ਔਰ ਹਾਈ ਕੋਰਟ ਨੇ ਆਪਣੇ ਆਪ ਨੂੰ ਵੀ ਨੋਟਿਸ ਜਾਰੀ ਕੀਤਾ, ਸਰਕਾਰ ਨੂੰ ਵੀ ਕੀਤਾ ਵੀ ਦੱਸੋ ਪੰਜਾਬੀ ਲਾਗੂ ਕਿਉਂ ਨਾ ਹੋਵੇ, ਉਹ ਰਿਟ ਹੈ। ਜਦੋਂ ਸਾਰੇ ਫਰੰਟ ਪੰਜਾਬੀ ਦੇ ਸਾਰੀਆਂ ਸੰਸਥਾਵਾਂ ਨੇ ਮੈਨੂੰ ਕੋਪਰੇਟ ਨਹੀਂ ਕੀਤਾ ਪੰਜਾਬੀ ਲਾਗੂ ਕਰਾਉਣ ਲਈ, ਤਾਂ ਮੈਂ ਨਿੱਜੀ ਤੌਰ ਦੇ ਉੱਤੇ ਇੱਕ ਯਤਨ ਕੀਤਾ ਅਰੋੜਾ ਸਾਹਿਬ ਦੀ ਮਦਦ ਨਾਲ ਵੀ ਅਸੀਂ ਕੋਰਟ ਰਾਹੀਂ ਪੰਜਾਬੀ ਲਾਗੂ ਕਰਾਈਏ। ਇਸ ਤਰ੍ਹਾਂ ਦੇ ਯਤਨ ਹੈ ਜਿਹੜੇ ਜਾਰੀ ਨੇ, ਨਿੱਜੀ ਤੌਰ 'ਤੇ ਜਾਰੀ ਨੇ, ਕੰਮ ਇਹ ਸੰਸਥਾਵਾਂ ਦੇ ਨੇ ਪਰ ਕਰਨੇ ਪੈ ਰਹੇ ਨੇ। ਇੱਕ ਦੋ ਸਵਾਲ, ਬੜਾ ਛੇਤੀ ਜਵਾਬ। ਮਿੱਤਰ ਸੈਨ ਮੀਤ
ਆਪਣੀ ਰਚਨਾ ਦੇ ਵਰਗੇ ਕਿੰਨੇ ਕੁ ਨੇ? 10%, 50%, 90%? ਆਪਣੀ ਰਚਨਾ ਵਰਗੇ ਕਿਵੇਂ ਕੀ ਦੁਆਰਾ ਸਪਸ਼ਟ? ਜੋ ਮਤਲਬ ਵਿਚਾਰ ਤੁਹਾਡੇ ਨਾਵਲਾਂ ਵਿੱਚ ਦਿਖਦੇ ਨੇ, ਹਕੀਕੀ ਜ਼ਿੰਦਗੀ ਦੇ ਵਿੱਚ ਕਿੰਨੇ ਕੁ ਉਹਦੇ 'ਚ ਹੈਗੇ ਹੋ ਤੁਸੀਂ? ਹਾਂ, ਮੈਂ 90% ਜਿਹੜਾ ਹੈਗਾ ਉਸ ਨੂੰ ਲਾਗੂ ਕਰਦਾ ਜੋ ਵਿਚਾਰਧਾਰਾ ਹੈਗੀ ਹੈ। 10% ਤਾਂ ਕਮਜ਼ੋਰੀਆਂ ਰਹੀ ਜਾਂਦੀਆਂ ਨੇ, ਚਾਹੇ ਕੋਈ ਰੱਬ ਵੀ ਹੋਵੇ, ਉਹ ਵੀ ਆਪਾਂ ਕਹਿੰਦੇ ਵੀ ਆਰਤੀ ਕਰਦੇ ਉਹਨੂੰ ਵੱਡਾ ਚੜ੍ਹਾਵਾ ਚੜ੍ਹਾ ਦੇ ਤਾਂ ਉਹ ਮੰਨ ਜਾਂਦਾ ਅਤੇ ਉਸ ਸਥਿਤੀ 'ਚ ਵੀ ਆ ਜਾਂਦਾ। ਅਸੀਂ ਤਾਂ ਸਧਾਰਨ ਮਨੁੱਖ ਹਾਂ। ਮੈਂ 90%, 80% ਇਹ ਯਤਨ ਕਰਦਾ ਵੀ ਜੋ ਲਿਖਦਾ ਉਹਦੇ ਉੱਤੇ ਪੂਰਾ ਉਤਰਾਂ ਪ੍ਰੈਕਟੀਕਲੀ। ਵਕੀਲਾਂ ਵਾਲੇ ਕਿੰਨੇ ਫੀਸਦੀ ਬੋਲਦੇ? ਵਕੀਲ ਤਾਂ ਮੈਂ ਇਸੇ ਲਈ, ਕਿਉਂਕਿ ਠੱਗੀ ਠੋਰੀ ਵਾਲਾ ਮਹਿਕਮਾ ਮੈਂ ਬਿਨਾਂ ਕਰਪਸ਼ਨ ਤੋਂ ਚੱਲਦਾ ਨਹੀਂ, ਇਸੇ ਲਈ ਮੈਂ ਰਿਟਾਇਰਮੈਂਟ ਤੋਂ ਬਾਅਦ 1-20 ਦਿਨ ਪਹਿਲਾਂ ਹੀ ਫੈਸਲਾ ਸੀ ਵਕਾਲਤ ਨਹੀਂ ਕਰਨੀ, ਪਰ ਨਹੀਂ ਕੀਤੀ। ਲੱਖਾਂ ਰੁਪਏ ਤੱਕ ਦੇ ਲੋਕਾਂ ਦੀ ਔਫਰ ਆਈਆਂ ਵੀ ਤੁਸੀਂ ਸਾਡਾ ਕੇਸ ਕਰ ਦਿਓ, ਮੈਂ ਨਹੀਂ ਗਿਆ ਅਦਾਲਤ 'ਚ, 1 ਵੀ ਕੇਸ ਨਹੀਂ ਲਿਆ। ਹਾਂ, ਪਰ ਵਿਕਟਮ, ਕਿਉਂਕਿ ਮੈਂ ਪ੍ਰੋ ਵਿਕਟਮ ਹੈ, ਕੰਮ ਹੈ ਮੇਰਾ ਪੀੜਿਤ ਧਿਰ ਦੇ ਲਈ ਹੈ, ਮੈਂ ਉਹਨਾਂ ਨੂੰ ਰਾਏ ਮਸ਼ਵਰਾ ਦਿੰਦਾ ਔਰ ਤਕਰੀਬਨ ਫ੍ਰੀ ਹੋ ਦਿੰਦਾ ਇਸੇ ਕੰਮ ਨੂੰ, ਆਪਣੀ ਨੌਲੇਜ ਨੂੰ, ਜਿਹਦੇ ਲੋਕ ਲੱਖਾਂ ਰੁਪਈਆ 1000 ਰੁਪਈਆ ਰਾਏ ਮਸ਼ਵਰਾ ਦੇਣ ਲਈ ਦਿੰਦੇ ਨੇ, ਉਸ ਨੂੰ ਸਾਰੇ ਨੂੰ ਬੁੱਕ ਫਾਰਮ ਦੇ ਵਿੱਚ ਪਹਿਲਾਂ ਟ੍ਰਾਇਲ ਮੈਨੇਜਮੈਂਟ ਇੰਗਲਿਸ਼ ਦਿੱਤਾ, ਜਿਹਦੇ ਲਗਭਗ 400 ਬਹੁਤ ਹੀ ਮਹੱਤਵਪੂਰਨ ਕੇਸ ਹੈ ਉਹ 'ਚ ਮੈਂ ਦਿੱਤੇ ਹੈ। ਫਿਰ ਉਸੇ ਕਾਨੂੰਨ ਨੂੰ ਪੰਜਾਬੀ 'ਚ ਲਾਗੂ ਕੀਤਾ, ਲਿਖਿਆ, ਔਰ ਹੁਣ ਵੈਬਸਾਈਟ ਹੈ ਜਿਹੜੀ ਮਿੱਤਰ ਸੈਨ ਮੀਟ .in ਉਹ ਸ਼ੁਰੂ ਕੀਤੀ ਹੈ, ਉਹਦੇ ਵਿੱਚ ਮੈਂ ਉਹੀ ਪ੍ਰੋ ਵਿਕਟਮ ਜਿਹੜਾ ਕਾਨੂੰਨ ਹੈ ਉਹਨੂੰ ਸੌਖੀ ਪੰਜਾਬੀ ਭਾਸ਼ਾ ਦੇ ਵਿੱਚ ਲਿਖ ਲਿਖ ਕੇ ਵੈਬਸਾਈਟ ਰਾਹੀਂ ਔਰ ਅਖਬਾਰਾਂ ਰਾਹੀਂ ਭੇਜ ਰਿਹਾ, ਲੋਕਾਂ ਕੋਲ ਛਪਵਾ ਰਿਹਾ, ਤਾਂ ਜੋ ਜਿਹੜਾ ਹੈਗਾ ਲੋਕ ਨੇ ਇਹ ਕਾਨੂੰਨ ਬਾਰੇ ਜਾਣੂ ਹੋ ਸਕਣ। ਤਾਂ ਮੈਂ ਇਹ ਜਿਹੜਾ ਗਿਆਨ ਹੈ ਕਾਨੂੰਨ ਦਾ ਲੋਕਾਂ ਲਈ ਵੰਡ ਰਿਹਾ, ਪੈਸੇ ਲਈ ਨਹੀਂ ਵੰਡ ਰਿਹਾ। ਅਖੀਰ ਦੇ ਵਿੱਚ ਸੂਹੀ ਸਵੇਰ ਅਤੇ ਸੋਨਮ ਦੇਖਣ ਪੜ੍ਹਨ ਵਾਲਿਆਂ ਨੂੰ ਕੁਛ ਨਹੀਂ? ਬਿਲਕੁਲ, ਬਹੁਤ ਅੱਛਾ ਇੱਕ ਯਤਨ ਹੈ, ਔਰ ਜਿਹੜਾ ਬਾਗੀ ਧੜ ਹੈ ਭੀੜ ਦਾ ਹਿੱਸਾ ਤਾਂ ਸਾਰੀ ਬਣੀ ਜਾਂਦੇ ਹਾਂ ਅਸੀਂ, ਭੀੜ 'ਚੋਂ ਹਟ ਕੇ ਕੰਮ ਕਰਨਾ ਜਿਹੜਾ ਹੈਗਾ ਇਹੀ ਅਸਲੀ ਕੰਮ ਹੁੰਦਾ, ਔਰ ਇਹੀ ਮੇਰੇ ਵਰਗਾ ਬੰਦਾ ਜਿਹੜਾ ਕਰਦਾ, ਔਰ ਉਸ ਨੂੰ ਕੋਸ਼ਿਸ਼ ਇਹ ਹੁੰਦੀ ਹੈ ਕਿ ਉਹ ਭੀੜ 'ਚੋਂ ਉਹਨੂੰ ਬਿਲਕੁਲ ਧੱਕਾ ਦੇ ਕੇ ਜਿਹੜਾ ਹੈਗਾ ਨਾ ਉਹ ਬਾਹਰ ਹੀ ਕਰ ਦਿਓ, ਤਾਂ ਜੋ ਭੀੜ ਨੂੰ ਨਜ਼ਰ ਵੀ ਨਾ ਆਵੇ। ਪਰ ਇਹ ਜਿਹੜੀ ਸੂਹੀ ਸਵੇਰ ਹੈ ਇਹ ਇੱਕ ਯਤਨ ਕਰ ਰਹੀ ਹੈ ਵੀ ਜੋ ਭੀੜ ਦੇ ਉਲਟ ਹੋ ਕੇ ਕੰਮ ਕਰਦੇ ਨੇ ਜਾਂ ਇੱਕ ਧਾਰਾ ਦੇ ਉਲਟ ਚੱਲ ਕੇ ਕੰਮ ਕਰ ਰਹੇ ਨੇ ਪਰ ਹੈ ਲੋਕ ਪੱਖੀ, ਉਸ ਤਰ੍ਹਾਂ ਦੇ ਕੰਮ ਨੂੰ ਮਾਨਤਾ ਦੇਣ ਵਾਲੀ ਇਹ ਇੱਕ ਜਿਹੜੀ ਹੈਗੀ ਹੈ ਸੰਸਥਾ ਹੈ, ਔਰ ਮੈਂ ਹਮੇਸ਼ਾ ਇਹਨੂੰ ਦੇਖਦਾ, ਔਰ ਇਹਦੇ ਵਿੱਚ ਮੇਰੇ ਜਿਹੜੇ ਮੇਰੇ ਮੁੱਦੇ ਆ ਉਠਾਏ ਵੀ ਹੈ ਤੁਸੀਂ, ਹੁਣ ਵੀ ਜਿਹੜਾ ਯਤਨ ਹੈ ਇਹ ਆਪਣਾ ਗਾਲਾਂ ਦੀ ਆਪਾਂ ਨੂੰ ਕੋਈ ਪ੍ਰਵਾਹ ਨਹੀਂ, ਜਦੋਂ ਪਤਾ ਹੁੰਦਾ ਨਾ ਵੀ ਗਾਲਾਂ ਪੈਣੀਆਂ ਨੇ, ਝਾੜ ਕੇ ਆਪਾਂ ਜਦੋਂ ਮਖਿਆਲ ਨੂੰ ਛੇੜਦੇ ਹਾਂ ਉਦੋਂ ਮਖਿਆਲ ਦੇ ਜਿਹੜੀ ਬੱਖੀ ਦਾ ਡੰਗ ਦਾ ਸੰਭਾਵਨਾ ਹੁੰਦੀ ਹੈ, ਖਤਰਾ ਉਹ ਵੀ ਹੁੰਦਾ ਜਦੋਂ ਅਚਾਨਕ ਪੈ ਜਾਓ, ਆਪਾਂ ਤਾਂ ਜਾਣ ਕੇ ਛੇੜਦੇ ਹਾਂ ਮਖਿਆਲ, ਔਰ ਵੱਡੇ ਵੱਡੇ ਮਖਿਆਲ ਛੇੜੇ ਆ, ਤੁਸੀਂ ਵੀ ਵੱਡੇ ਮਖਿਆਲ ਛੇੜੇ ਆ, ਮੈਂ ਵੀ ਇਹ ਰੱਖਿਆ ਵੀ ਵੱਡੀਆਂ ਵੱਡੀਆਂ ਸੰਸਥਾਵਾਂ ਨੂੰ ਔਰ ਵੱਡੇ ਵੱਡੇ ਉਹਨਾਂ ਦੇ ਜਿਹੜੇ ਕਾਰਜਕਾਰ ਬੰਦੇ ਆ ਉਹਨਾਂ ਨੂੰ ਹੱਥ ਪਾਇਆ ਜਾਵੇ, ਛੋਟੀਆਂ ਲੜਾਈਆਂ ਕੀ ਲੜਨੀ ਆ, ਛੋਟੀ ਸਭਾ ਨਾਲ ਅਸੀਂ ਕੀ ਲੜਨਾ, ਅਸੀਂ ਸਾਹਿਤ ਅਕੈਡਮੀ ਦਿੱਲੀ, ਨੈਸ਼ਨਲ ਬੁੱਕ ਟਰੱਸਟ, ਪੰਜਾਬੀ ਅਕੈਡਮੀ, ਇਹਦੀਆਂ ਸੰਸਥਾਵਾਂ ਨਾਲ ਟਕਰਾਉਣੇ ਆ, ਛੋਟੀਆਂ ਤੁਸੀਂ ਵੀ ਉਹੀ ਕੰਮ ਕਰਦੇ ਹੋ, ਮੇਰਾ ਖਿਆਲ ਹੈ ਵੀ ਆਪਣਾ ਇੱਕੋ ਹੀ ਵਿਚਾਰਧਾਰਾ ਵੀ ਇੱਕੋ ਹੀ ਉਦੇਸ਼ ਦੀ ਪ੍ਰਾਪਤੀ ਲਈ ਲੱਗੀ ਸੰਸਥਾ ਬਹੁਤ ਵਧੀਆ ਕੰਮ ਕਰਦੀ ਹੈ, ਔਰ ਮੈਂ ਤਾਂ ਕਹਿੰਦਾ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤਾਂ ਜੋ ਲੋਕਾਂ ਦੇ ਵਿੱਚ ਜੋ ਲੋੜ ਹੈ ਇੱਕ ਜਾਗਰਤੀ ਦੀ ਉਹ ਲੋੜ ਪੂਰੀ ਹੋਵੇ। ਵੀ ਸਰ ਖੂਬਸੂਰਤ ਵਧੀਆ ਕੰਮ ਦੀਆਂ ਗੱਲਾਂ ਕਰਨ ਲਈ ਬਹੁਤ ਬਹੁਤ ਧੰਨਵਾਦ। ਇਹ ਜਿਹੜਾ ਕੰਮ ਕਰਾਇਆ ਤੁਸੀਂ ਹੀ ਆਪਣੀ ਖੂਬਸੂਰਤੀ ਦੇ ਸਿਰ 'ਤੇ ਕਰਵਾਇਆ, ਮੈਂ ਇਹਦਾ ਜਵਾਬ ਹੀ ਦਿੱਤੇ ਆ, ਸਵਾਲ ਨਾਲ ਖੂਬਸੂਰਤੀ ਸੀ। ਧੰਨਵਾਦ।